किसान चौपाल में मैं स्मिता सिंह आप सभी किसानों का, हमारे अतिथियों का, कृषि विभाग से आए हमारे तमाम खास मेहमानों का, एक्सपर्ट्स का, ब्लॉक ऑफिसर्स का, केवीके से आए एक्सपर्ट्स का, सभी का बहुत बहुत स्वागत करती हूँ। आज की किसान चौपाल ग्रीन टीवी इंडिया लगा रहा है पंजाब के गुरदासपुर जिले के श्री हरगोबिंदपुर साहिब की दाना मंडी में। ये किसान चौपाल ग्रीन टीवी इंडिया पंजाब एग्रीकल्चर डिपार्टमेंट, आडिया फाउंडेशन, धानुका एग्रीटेक लिमिटेड और न्यू हेलेन एग्रीकल्चर के सहयोग से आज गुरदासपुर में लगा रहा है। आज के किसान चौपाल में हम विशेष चर्चा करेंगे गन्ना फसल प्रबंधन पर और तमाम बातें आप सभी किसान ध्यानपूर्वक सुनेंगे, ऐसी मैं उम्मीद करती हूँ, आशा करती हूँ। तो एक बार फिर से आप सभी किसानों का बहुत बहुत स्वागत है आज के किसान चौपाल में और स्वागत करती हूँ हमारे उन खास मेहमानों का जो समय निकालकर आपको खेती से संबंधित जानकारी देने के लिए आज के किसान चौपाल में आए हैं। तो सबसे पहले स्वागत करना चाहूंगी डॉक्टर सुरेंद्र पाल सिंह सर, चीफ एग्रीकल्चर ऑफिसर गुरदासपुर। सर बहुत बहुत स्वागत है आपका कार्यक्रम में। मैं स्वागत करना चाहूंगी डॉक्टर सरबजीत सिंह औलख सर का, एसोसिएट डायरेक्टर केवी के गुरदासपुर। सर आपका बहुत बहुत स्वागत है कार्यक्रम में। मैं स्वागत करना चाहूंगी डॉक्टर अमरजीत सिंह सर, असिस्टेंट केन डेवलपमेंट ऑफिसर एग्रीकल्चर एंड फार्मर वेलफेयर। सर बहुत बहुत स्वागत है आपका कार्यक्रम में। मैं स्वागत करना चाहूंगी डॉक्टर हरप्रीत सिंह, एसोसिएट प्रोफेसर केवी के गुरदासपुर। सर आपका भी बहुत बहुत स्वागत है कार्यक्रम में। लगे कि हम पंजाब में किसान चौपाल लगा रहे हैं तो तालियां जोरदार हो जाएं एक बार। मैं स्वागत करना चाहूंगी डॉक्टर आर एस टीना सर का, प्रोफेसर एग्रीकल्चर इंजीनियरिंग केवी के गुरदासपुर। सर आपका भी बहुत बहुत स्वागत है कार्यक्रम में। मैं स्वागत करना चाहूंगी डॉक्टर परमवीर सिंह कानो सर का, ब्लॉक एग्रीकल्चर ऑफिसर है। सर बहुत बहुत स्वागत है आपका। मैं स्वागत करना चाहूंगी डॉक्टर बलविंदर कौर, एग्रीकल्चर एक्सटेंशन ऑफिसर सर कर कुमार। मैम बहुत बहुत स्वागत है आपका आज के कार्यक्रम में। मैं स्वागत करना चाहूंगी दीपक कुमार जी, सीनियर सेल्स एग्जीक्यूटिव पंजाब धानुका एग्रीटेक लिमिटेड से। सर बहुत बहुत स्वागत है आपका कार्यक्रम में। मैं स्वागत करना चाहूंगी शिवम वर्मा सर, बिजनेस डेवलपमेंट ऑफिसर धानुका से। सर आपका भी बहुत बहुत स्वागत है कार्यक्रम में। मैं स्वागत करना चाहूंगी सुखना सर, स्टेट हेड क्रॉप सॉल्यूशन न्यू हॉलैंड एग्रीकल्चर से। सर आपका भी बहुत बहुत स्वागत है कार्यक्रम में। मैं स्वागत करना चाहूंगी अमनप्रीत सिंह सर का, स्टेट हेड ट्रैक्टर पंजाब से। सर आपका भी बहुत बहुत स्वागत है कार्यक्रम में। पवित्र पुनीत सिंह सर, एरिया मैनेजर पंजाब। सर आपका भी बहुत बहुत स्वागत है कार्यक्रम में। डॉक्टर हरपिंदर सर, सर आपका भी बहुत बहुत स्वागत है आज के किसान चौपाल में। तालियां एक बार जोरदार हो जाएं ताकि टेक्निकल सेशन जोरदार शुरू हो सके। इसके अलावा हमारे तमाम अतिथि जो इस वक्त मंच पर बैठे हैं सभी का बहुत बहुत स्वागत है कार्यक्रम में। और बिना देरी किए कार्यक्रम की शुरुआत करते हैं। और जैसा कि मैंने कहा कि आज की हमारी चर्चा होगी गन्ना फसल प्रबंधन पर, गन्ने की खेती को लेकर विस्तार से चर्चा आज के किसान चौपाल में हम करेंगे। और मैं मंच पर आमंत्रित करना चाहूंगी डॉक्टर हरप्रीत सिंह सर को, एसोसिएट प्रोफेसर केवी के गुरदासपुर। सर प्लीज आप स्टेज पर आए और हमारे किसानों को बताएं कि एग्रोनॉमी प्रैक्टिसेस गन्ने के लिए किस तरीके से करें, गन्ने की खेती के लिए क्या कुछ कृषि कार्य या गतिविधियां जरूरी हैं। और एक और चीज सर के बोलने से पहले मैं आपको बताना चाहूंगी कि सर अपने इस स्पीच में 15 मिनट 10 मिनट जो भी बातें आपको बताएंगे आप ध्यान से उनको सुनिएगा, क्योंकि सर की स्पीच से संबंधित तमाम बातों में से एक क्वेश्चन, एक सवाल आपसे किया जाएगा इस स्पीच के बाद। और उस सवाल का जो आप सही जवाब देंगे आप में से जो किसान, उनको एक उपहार, एक गिफ्ट ग्रीन टीवी की तरफ से दिया जाएगा। और जिनको भी जवाब मालूम हो वो सिर्फ हाथ उठाएंगे, माइक आप तक आएगा, उसी में आपको अपना और अपने ब्लॉग का नाम बताना है और फिर सवाल
मंच ते सुशोभित डॉक्टर सुरेंद्र पाल सिंह जी चीफ एग्रीकल्चर अफसर गुरदासपुर, डॉक्टर परमजीत सिंह एओ, डॉक्टर रविंदर रणधीर सिंह, डॉक्टर अमरजीत सिंह ते होर अफसर साहिबान ते नाल वख-वख पिंडां ते ब्लॉक चो आए किसान वीरो, आओ गज-वज के फतेह प्रवान करिए। वाहेगुरु जी का खालसा, वाहेगुरु जी की फतेह। ते गन्ना जिद्दां कि तुसीं आप जानते हो, जे आपां गल करिए जनरल ते गन्ना पंजाब च जिहड़ा वा 90,000 हेक्टेयर जिहड़ा गन्ना तकरीबन जिहड़ा लगता जी। ਇਸ ਤੋਂ ਇਲਾਵਾ ਜੇ ਔਸਤਨ ਝਾੜ ਦੀ ਗੱਲ ਕਰੀਏ ਪੰਜਾਬ ਦੀ, ਤੇ 330 ਕੁਇੰਟਲ ਪਰ ਏਕੜ ਜਿਹੜੀ ਹੈ ਉਹਦੀ ਝਾੜ ਗੰਨੇ ਦੀ ਨਿਕਲਦੀ ਹੈ, ਤੇ ਲਗਭਗ 9.5% ਜਿਹੜੀ ਸ਼ੂਗਰ ਰਿਕਵਰੀ ਹੈ ਉਹ ਗੰਨੇ 'ਚ ਆਪਣੇ ਪੰਜਾਬ ਏਰੀਏ 'ਚੋਂ ਮਿਲਦੀ ਹੈ। ਗੰਨਾ ਜਿੱਦਾਂ ਕਿ ਤੁਸੀਂ ਆਪ ਸਾਰੇ ਜਾਣਦੇ ਹੋ, ਗੰਨੇ ਲਈ ਜ਼ਮੀਨ ਅਤੇ ਜਲਵਾਯੂ, ਜਿਹੜੀ ਜਲਵਾਯੂ ਜਿਹੜੀ ਇੱਕ ਗਰਮ ਰੁੱਤ ਦੀ ਫਸਲ ਹੈ, ਅਤੇ ਇਹਦੇ ਲਈ ਗਰਮ ਥੋੜ੍ਹੀ ਅਤੇ ਨਮੀ ਵਾਲੀ ਜਿਹੜੀ ਜਲਵਾਯੂ ਆ ਉਹਦੀ ਬਹੁਤ ਜ਼ਰੂਰਤ ਹੈ। ਔਰ ਉਸ ਏਰੀਏ 'ਚ ਗੰਨਾ ਬਹੁਤ ਵਧੀਆ ਹੁੰਦਾ ਜਿੱਥੇ ਨਮੀ ਵੀ ਹੋਏ ਨਾਲ ਗਰਮ, ਥੋੜ੍ਹਾ ਜਿਹਾ ਗਰਮ ਏਰੀਆ ਵੀ ਹੋਏ। ਜਨਰਲੀ ਗੰਨੇ ਦੀ ਜਿਹੜੀ 80% ਗਰੋਥ ਹੈ ਉਹ ਮੌਨਸੂਨ ਸੀਜ਼ਨ ਜਦੋਂ ਨਮੀ ਬਹੁਤ ਹੁੰਦੀ ਹੈ ਉਸ ਦੌਰਾਨ ਨਿਕਲ ਆਉਂਦੀ ਹੈ। ਜਿਹੜਾ ਸਮਾਂ ਜੁਲਾਈ ਤੋਂ ਲੈ ਕੇ ਸਤੰਬਰ ਤੱਕ ਦੇ ਸਮੇਂ 'ਚ ਲਗਭਗ 80% ਜਿਹੜੀ ਗੰਨੇ ਦੀ ਗਰੋਥ ਹੈ ਉਹ ਕੰਪਲੀਟ ਹੋ ਜਾਂਦੀ ਹੈ, ਪੂਰੀ ਹੋ ਜਾਂਦੀ ਹੈ। ਕਿਸਾਨ ਵੀਰੋ, ਜੇ ਆਪਾਂ ਗੰਨੇ ਦੀ ਜ਼ਮੀਨ ਬਾਰੇ ਗੱਲ ਕਰੀਏ ਤੇ ਇਹ ਭਲ ਵਾਲੀ ਜ਼ਮੀਨ ਇਹਦੇ ਲਈ ਬਹੁਤ ਵਧੀਆ ਹੈ। ਹਲਕੀ ਜ਼ਮੀਨ ਜਿਹੜੀ ਹੈ ਉਹ ਇਹਦੇ ਲਈ ਢੁੱਕਵੀਂ ਨਹੀਂ, ਕਿਉਂਕਿ ਉਹਦੇ 'ਚ ਲੋਹੇ ਦੀ ਘਾਟ ਵਗੈਰਾ ਪਾਈ ਜਾਂਦੀ ਹੈ ਅਤੇ ਜਿਹੜੀ ਉਹਦੀ ਝਾੜ ਨੂੰ ਵੀ ਫਰਕ ਪਾਉਂਦੀ ਹੈ। ਇਸ ਤੋਂ ਇਲਾਵਾ ਕਿਸਾਨ ਵੀਰੋ, ਜੇ ਆਪਾਂ ਗੱਲ ਕਰੀਏ ਵਧੀਆ ਨਿਕਾਸ ਵਾਲੀ ਜ਼ਮੀਨ ਅਤੇ ਭਲ ਵਾਲੀ ਜ਼ਮੀਨ ਗੰਨੇ ਲਈ ਬਹੁਤ ਢੁੱਕਵੀਂ ਹੈ। ਕਿਸਾਨ ਵੀਰੋ, ਸਭ ਤੋਂ ਇਸ ਤੋਂ ਇਲਾਵਾ ਜੇ ਆਪਾਂ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੈ ਗੰਨੇ ਦੀ ਕਿਸਮ ਜਿਹੜੀ ਹੈ ਆਪਾਂ ਚੋਣ ਕਿਸ ਹਿਸਾਬ ਦੀ ਕਰਦੀ ਹੈ ਉਹਦੇ 'ਤੇ ਝਾੜ ਦਾ ਵੀ ਬਹੁਤ ਜ਼ਿਆਦਾ, ਮਤਲਬ ਝਾੜ ਜਿਹੜੀ ਕਿਸਮ ਹੈ ਉਹਦੇ ਅਕੋਰਡਿੰਗਲੀ ਝਾੜ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਗੰਨੇ ਦੀ ਕਿਸਮਾਂ ਦੋ ਹਿੱਸਿਆਂ ਡਿਵਾਈਡ ਨੇ, ਪਹਿਲੀ ਅਗੇਤੀ ਕਿਸਮਾਂ, ਦੂਸਰੀ ਦਰਮਿਆਨੀ ਪਛੇਤੀ ਕਿਸਮਾਂ। ਕਿਸਾਨ ਵੀਰੋ, ਜਿਹੜੀ ਆਪਾਂ ਕਿਸਮਾਂ ਜਨਰਲੀ ਲਾਉਂਦੇ ਹਾਂ ਉਹ ਤੋਂ ਇਲਾਵਾ ਜਿਹੜੀ ਪੁਰਾਣੀਆਂ ਕਿਸਮਾਂ ਸੀ ਕੁਛ PAU ਤੋਂ ਨਵੀਆਂ ਕਿਸਮਾਂ ਆਪਾਂ ਰਿਕਮੈਂਡ ਕਰਦੇ ਹਾਂ, ਜਿਹਦੇ 'ਚ ਅਗੇਤੀ ਕਿਸਮਾਂ 'ਚ 95 COPB, COPB 96, 15-023 ਇਹ ਕੁਛ ਅਗੇਤੀ ਕਿਸਮਾਂ ਜਿਹੜੀਆਂ ਨੇ PA ਤੋਂ ਪ੍ਰਮਾਣਿਤ ਕੀਤੀਆਂ ਹੋਈਆਂ ਕਿਸਮਾਂ ਨੇ। ਜਿਹੜਾ COPB 95 ਦਾ ਔਸਤਨ ਝਾੜ ਜਿਹੜਾ ਵਾ ਉਹ 430 ਕੁਇੰਟਲ ਦੇ ਲਗਭਗ ਪਰ ਏਕੜ ਤੋਂ ਮਿਲ ਆਪਾਂ ਲੈ ਸਕਦੇ ਹਾਂ, ਅਤੇ ਉਹ ਤੋਂ ਇਲਾਵਾ ਜਿਹੜੀ 96 ਆ ਉਹਦਾ 380 ਕੁਇੰਟਲ ਪਰ ਏਕੜ ਦੇ ਹਿਸਾਬ ਨਾਲ ਝਾੜ ਜਿਹੜਾ ਆਪਾਂ ਲੈ ਸਕਦੇ ਹਾਂ, ਅਤੇ 15-023 ਜਿਹੜੀ ਆ ਉਹਦਾ ਲਗਭਗ 340 ਏਕੜ ਕੁਇੰਟਲ ਪਰ ਏਕੜ ਦੇ ਹਿਸਾਬ ਨਾਲ ਆਪਾਂ ਉਹਦੀ ਲੈ ਸਕਦੇ। ਬਾਕੀ ਆ ਖੇਤੀ ਕਿਸਮਾਂ ਜਿਹੜੀਆਂ ਨੇ ਪ੍ਰਮਾਣਿਤ ਉਹ ਤੁਸੀਂ ਆਪ ਸਾਰੇ ਜਾਣਦੇ ਨੇ 118 ਉਹਦੀ ਰਿਕਵਰੀ ਜਿਹੜੀ ਕੰਪੈਰੇਟਿਵਲੀ ਘੱਟ ਆ ਤੇ ਮਿੱਲਾਂ ਨੂੰ ਮਨਾ ਕਰਦੀਆਂ ਨੇ ਕਿ ਆਪਾਂ ਨਾ ਲਈਏ, ਪਰ ਜਨਰਲੀ ਤੁਸੀਂ ਫਿਰ ਵੀ ਮਤਲਬ ਜੇ ਲਾਈ ਹੋਈ ਹੈ ਪਰ ਉਹ ਆਪਣੇ ਏਰੀਆ 'ਚ ਰਿਕਮੈਂਡ ਹੈ। ਇਸ ਤੋਂ ਇਲਾਵਾ ਜੇ ਦਰਮਿਆਨੀ ਕਿਸਮਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਜਿਹੜੀ ਨਵੀਂ ਕਿਸਮ ਹੈ ਉਹ ਹੈ COPB 98, ਇਹਦਾ ਔਸਤਨ ਝਾੜ 400 ਕੁਇੰਟਲ ਪਰ ਏਕੜ ਆਪਾਂ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀ ਪੁਰਾਣੀ ਵਰਾਇਟੀਆਂ ਨੇ ਉਹ ਵਧੀਆ ਨੇ।
ਦਾ 88 ਆਪਾਂ ਤੁਸੀਂ 238 ਹਜੇ ਤੱਕ ਰਿਕਮੈਂਡ ਹੈ ਅਤੇ ਉਹ ਤੁਸੀਂ ਲਾ ਸਕਦੇ ਹੋ। ਜੇ 238 ਦਾ ਬੀਜ ਤੁਹਾਡੇ ਕੋਲ ਸਾਫ ਆ, ਰੱਤਾ ਰੋਗ ਨਹੀਂ ਆਇਆ ਹੋਇਆ, ਤਾਂ ਹੀ ਆਪਾਂ ਉਹਨੂੰ ਲਾਉਣਾ ਵਾ, ਨਹੀਂ ਤਾਂ ਨਹੀਂ ਉਹਨੂੰ ਡਿਸਕਾਰਡ ਕਰੋ ਅਤੇ ਨਵੀਂ ਕਿਸਮਾਂ ਵਲਾਓ ਅਤੇ ਉਹ ਝਾੜ ਤੁਸੀਂ ਵਧੀਆ ਲਓ। ਇਸ ਤੋਂ ਇਲਾਵਾ ਕਿਸਾਨ ਵੀਰੋ, ਜੇ ਹੁਣ ਆਪਾਂ ਸਭ ਤੋਂ ਬਾਅਦ ਗੱਲ ਕਰੀਏ, ਸਭ ਤੋਂ ਪਹਿਲੀ ਚੀਜ਼ ਜਿਹੜੀ ਇਹਦੀ ਗੰਨੇ ਦੀ ਕਾਸ਼ਤ ਲਈ ਬਹੁਤ ਜ਼ਰੂਰੀ ਹੈ, ਉਹ ਡੂੰਘੀ ਵਾਈ। ਡੂੰਘੀ ਵਾਈ ਆਪਾਂ ਕਿਸਾਨ ਵੀਰੋ ਸਭ ਸੋਇਲਰ ਨਾਲ, ਟਰੈਕਟਰ ਨਾਲ ਚੱਲਣ ਵਾਲਾ ਸਭ ਸੋਇਲਰ ਉਹਦੇ ਨਾਲ ਕਰ ਸਕਦੇ ਹਾਂ। ਡੂੰਘੀ ਵਾਈ ਕਰਨ ਨਾਲ ਆਪਾਂ ਨੂੰ ਤਿੰਨ ਫਾਇਦੇ ਮੋਟੇ ਮੋਟੇ ਜਿਹੜੇ ਨੇ ਵਧੀਆ ਹੁੰਦੇ। ਇੱਕ ਤਾਂ ਜ਼ਮੀਨ ਦੀ ਜਿਹੜੀ ਤਹਿ ਬਣਦੀ ਹੈ ਥੱਲੇ ਨੂੰ, ਉਹ ਜਿਹੜੀ ਆ ਉਹ ਟੁੱਟਦੀ ਹੈ। ਦੂਸਰਾ ਪਾਰੀ ਜ਼ਮੀਨ ਦੀ ਪਾਰੀ ਜੀਰਨ ਦੀ ਸ਼ਕਤੀ ਜਿਹੜੀ ਆ ਉਹ ਵਧੀਆ ਹੁੰਦੀ ਆ, ਵਧੀਆ ਜੀਰਿਆ ਜਾਂਦਾ ਪਾਣੀ। ਅਤੇ ਤੀਸਰਾ ਜਿਹੜੀ ਜੜ੍ਹਾਂ ਨੇ ਗੰਨੇ ਦੀਆਂ ਉਹ ਥੱਲੇ ਤੱਕ ਜਾਂਦੀਆਂ ਨੇ ਅਤੇ ਗੰਨਾ ਜਿਹੜਾ ਡਿੱਗਦਾ ਘੱਟ ਆ। ਜੇ ਗੰਨਾ ਡਿੱਗਦਾ ਵਾ ਤਾਂ ਤੁਹਾਡੀ ਆਟੋਮੈਟਿਕਲੀ ਯੀਲਡ ਵੀ ਘੱਟ ਹੋਏਗੀ ਅਤੇ ਨਾਲ ਦੀ ਨਾਲ ਰਿਕਵਰੀ 'ਚ ਵੀ ਫਰਕ ਪਏਗਾ। ਇਸ ਤੋਂ ਇਲਾਵਾ ਸਭ ਸੋਇਲਿੰਗ ਕਰਨ ਤੋਂ ਬਾਅਦ ਜੇ ਆਪਾਂ ਉਸ ਤੋਂ ਬਾਅਦ ਜਿਹੜਾ ਬੀਜ ਹੈ, ਬੀਜ ਦੀ ਚੋਣ, ਬੀਜ ਦੀ ਮਾਤਰਾ ਅਤੇ ਬੀਜ ਦੇ ਲਾਉਣ ਦਾ ਸਮਾਂ, ਇਹ ਬਹੁਤ ਜ਼ਰੂਰੀ ਹੈ। ਅੱਜ ਹੀ ਜਿੱਦਾਂ ਸਾਰੇ ਜਾਣਦੇ ਨੇ ਕਿ ਹੁਣ ਜਿਹੜੀ ਇਸ ਰੁੱਤ ਬਸੰਤ ਰੁੱਤ ਦਾ ਜਿਹੜਾ ਸਮਾਂ ਹੈ ਉਹ 15 ਫਰਵਰੀ ਤੋਂ ਲੈ ਕੇ 31 ਮਾਰਚ ਤੱਕ ਢੁੱਕਵਾਂ ਸਮਾਂ ਹੈ। ਇਹਦੇ ਵਿੱਚ ਵਿੱਚ ਤੁਸੀਂ ਜਿਹੜੀ ਹੈ ਆਪਾਂ ਸੋਇੰਗ ਕੰਪਲੀਟ ਕਰਨੀ ਹੈ, ਗੰਨੇ ਨੂੰ ਫਸਲ ਨੂੰ ਲਾਉਣਾ ਹੈ। ਉਸ ਤੋਂ ਇਲਾਵਾ ਬੀਜ ਜਿਹੜਾ ਬਿਮਾਰੀ ਰਹਿਤ ਹੋਏ, ਹੋਰ ਬਿਮੀ ਜਿਹੜਾ ਬੀਜ ਹੈ ਉਹਨੂੰ ਸੌਂਕੜਾ ਲੱਗਾ ਹੋਏ, ਬਿਮਾਰੀ ਰਹਿਤ ਹੋਏ, ਨਰੋਆ ਬੀਜ ਜਿਹੜਾ ਆਪਾਂ ਚੂਜ਼ ਕਰਨਾ ਹੈ ਅਤੇ ਲਾਉਣਾ ਹੈ। ਇਸ ਤੋਂ ਬਾਅਦ ਗੰਨੇ ਦੀ ਬੀਜ ਦੀ ਮਾਤਰਾ ਜਿਹੜੀ ਹੈ, ਕਿਸਾਨ ਵੀਰੋ ਮੋਟੀ ਗੱਲ ਇਹ ਹੈ ਕਿ 60,000 ਜਿਹੜੀ ਅੱਕ ਹੈ ਆਪਾਂ 1 ਕਿੱਲੇ 'ਚ ਲਾਉਣੀ ਹੈ, ਉਹ ਹੁਣ ਤੁਸੀਂ ਜੇ 3 ਲੱਖਾਂ ਲਾਉਣੀਆਂ ਨੇ ਤਾਂ 20,000 ਜਿਹੜੇ ਨੇ ਉਹ ਲੱਗਣਗੀਆਂ, ਜੇ 4 ਲਾਉਣੀਆਂ ਨੇ 15,000, ਜੇ 4 ਅੱਖਾਂ ਵਾਲਾ ਇੱਦਾਂ ਕਰਕੇ ਤੁਸੀਂ ਟੋਟਲ ਜਿਹੜੀ ਹੈ 60,000 ਅੱਕ ਲੱਗਣੀ ਹੈ। ਤਕਰੀਬਨ 30 ਤੋਂ 35 ਕੁਇੰਟਲ ਜਿਹੜਾ ਬੀਜ ਹੈ ਤੁਹਾਡਾ 1 ਕਿੱਲੇ 'ਚ ਲੱਗਣਾ। ਕਿਸਾਨ ਵੀਰੋ ਜਿਹੜੀ ਕੁਛ ਵਰਾਇਟੀ ਆ 2 118 ਜਾਂ ਉਹ ਤੋਂ ਇਲਾਵਾ ਜਿਹੜੀ ਵਰਾਇਟੀ ਹੈ ਉਹ 100 ਉਹਦਾ ਜਾਂ 85 ਜਿਹੜੀ ਆ, ਇਹਦੇ 10% ਬੀਜ ਜਿਹੜਾ ਤੁਸੀਂ ਵਾਧੂ ਲਾਉਣਾ, ਕਿਉਂਕਿ ਉਹ ਗੰਨੇ 10% ਬੀਜ ਐਕਸਟਰਾ ਲੱਗਦਾ ਉਹਦੇ ਵੇਟ ਦੇ ਹਿਸਾਬ ਨਾਲ। ਕਿਸਾਨ ਵੀਰੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬੀਜ ਨੂੰ ਸੋਧਣ ਦੀ ਗੱਲ ਕਰਦੀ ਕਿ ਬੀਜ ਨੂੰ ਕਿੱਦਾਂ ਸੋਧਣਾ, ਕਿਸਾਨ ਵੀਰੋ ਯੂਨੀਵਰਸਿਟੀ ਦੁਆਰਾ ਆਪਾਂ ਇਥਰੇਲ ਸਲਿਊਸ਼ਨ ਜਿਹੜਾ ਵਾ ਉਹਦੀ ਰਿਕਮੈਂਡੇਸ਼ਨ ਕਰਦੇ ਹਾਂ ਬੀਜ ਸੋਧਣ ਦੀ। ਉਹ ਇਸ ਸਲਿਊਸ਼ਨ 'ਚ ਤੁਸੀਂ 24 ਘੰਟੇ ਗਰੋਟਿਆਂ ਨੂੰ ਬੀਜ ਨੂੰ ਰੱਖਣਾ ਹੈ ਅਤੇ 24 ਘੰਟੇ ਬਾਅਦ ਬੀਜ ਨੂੰ ਖੇਤ 'ਚ ਲਾਉਣਾ ਹੈ। ਉਹਦੇ ਲਈ 25 ml ਜਿਹੜਾ ਸਲਿਊਸ਼ਨ ਤੁਸੀਂ 100 ਲੀਟਰ ਪਾਣੀ ਪਾ ਕੇ ਤੁਸੀਂ ਲਾਉਣਾ। ਮੇਰੇ ਕਹਿਣ ਦਾ ਮਤਲਬ, ਕਿਸਾਨ ਵੀ ਕਈ ਵਾਰੀ ਇਹ ਕੁਸ਼ਚਨ ਪੁੱਛਦੇ ਆ ਜੀ ਕਿ 100 ਲੀਟਰ 'ਚ ਤਾਂ ਗੰਨਾ ਆਉਣਾ ਹੀ ਨਹੀਂ ਇੰਨਾ ਆਪਾਂ 1 ਕਿੱਲੇ ਦਾ, ਤੁਸੀਂ 25 ml ਦਾ ਮਤਲਬ ਹੈ ਕਿ ਜੇ ਤੁਸੀਂ ਪਾਣੀ ਦੀ ਕੁਆਂਟਿਟੀ ਵਧਾ ਰਹੇ ਜੇ, ਜੇ ਤੁਸੀਂ 400 ਲੱਗ ਰਿਹਾ ਅਤੇ 25 ਨੂੰ ਇਹਦਾ ਮਤਲਬ 100 ml ਪੈਣੀ ਹੈ 400 ਲੀਟਰ ਪਾਣੀ 'ਚ, ਪਾਣੀ ਦੇ ਹਿਸਾਬ ਨਾਲ। ਪਰ ਤੁਸੀਂ ਕਹਿਣ ਦਾ ਮਤਲਬ 100 ਲੀਟਰ ਪਾਣੀ 'ਚ 25 ml ਕੁਆਂਟਿਟੀ ਤੁਸੀਂ ਰੱਖਣੀ ਹੈ। ਪਾਣੀ ਜਿੰਨਾ ਵਧਿਆ ਜਾਏਗਾ ਦਵਾਈ ਵੀ ਉਹਨੇ ਤੁਸੀਂ ਵਧਾਉਣੀ ਹੈ ਉਹਦੇ ਵਿੱਚ। ਕਿਸਾਨ ਵੀਰੋ ਇਸ ਤੋਂ ਇਲਾਵਾ ਜਿਹੜੀ ਆਪਾਂ ਸੋਇੰਗ ਦਾ ਤਰੀਕਾ, ਆਪ ਸਾਰੇ ਜਾਣਦੇ ਹੋ ਕਿ ਬਸੰਤ ਰੁੱਤ 'ਚ ਪਹਿਲਾਂ ਤਾਂ ਸਿੱਧੀ ਜਿਹੜੀ ਖਾਲਿਆਂ ਵਿੱਚ ਬਿਜਾਈ ਕਰੀਦੀ ਆ ਉਹ 75 cm ਯਾਨੀ 2.5 ਫੁੱਟ ਦੀ ਦੂਰੀ 'ਤੇ ਰੱਖ ਕੇ ਆਪਾਂ ਬੀਜਣਾ, ਜਿਹੜਾ ਗੰਨਾ ਬੀਜ ਬੀਜਣਾ ਉਹਦੇ ਵਿੱਚ ਤੁਸੀਂ ਖਾਲਿਆਂ ਦੇ ਵਿੱਚ ਜਿਹੜੀ ਆ ਨਾਲ ਦਾਲ ਮਿੱਟੀ ਵੀ ਚੜ੍ਹਾ ਲੈਣੀ ਆ। ਉਸ ਤੋਂ ਬਾਅਦ ਇੱਕ ਚੀਜ਼ ਆ, ਜੇ ਕਈ ਵਾਰੀ ਬੱਤਰ ਨਹੀਂ ਹੁੰਦਾ ਆਪਣੇ ਖੇਤ 'ਚ ਅਤੇ ਬੱਤਰ ਤੋਂ ਬਿਨਾਂ ਆਪਾਂ ਜੇ ਲਾ ਦਿੰਦੇ ਹਾਂ, ਤੁਸੀਂ ਕੀ ਕਰਨਾ, ਬੀਜਣ ਤੋਂ ਬਾਅਦ ਹਲਕੀ ਮਿੱਟੀ ਚੜ੍ਹਾਉਣ ਤੋਂ ਬਾਅਦ ਪਾਣੀ ਲਾ ਲੈਣਾ ਜੀ। ਪਾਣੀ ਲਾਉਣ ਤੋਂ ਬਾਅਦ 4-5 ਦਿਨਾਂ ਬਾਅਦ ਇੱਕ ਵਾਰੀ ਪਾਣੀ ਫੇਰ ਤੋਂ ਲਾਉਣਾ ਉਸ ਖੇਤ 'ਚ। ਕਿਸਾਨ ਵੀਰੋ ਇਸ ਤੋਂ ਇਲਾਵਾ 2 ਕਟਾਰੀ
ਦੋ ਕਤਾਰ ਦੀ ਆਪਾਂ ਬੀਜਣ ਦੀ ਵੀ ਤਰੀਕਾ ਹੈ। ਇਹਦੇ 'ਚ ਆਪਾਂ ਟ੍ਰੈਂਚ ਪਲਾਂਟਰ ਵੀ ਯੂਜ ਕਰਦੇ ਹਾਂ ਜਿਹਦੀ ਵਕਫਾ 90 ਤੋਂ 30 ਸੈਂਟੀਮੀਟਰ, ਕਹਿਣ ਦਾ ਮਤਲਬ ਦੋ ਲਾਈਨਾਂ 'ਚ ਦੋ ਕਤਾਰਾਂ 'ਚ 30 ਸੈਂਟੀਮੀਟਰ ਦਾ ਫਰਕ ਅਤੇ ਪੇੜ ਨਾਲ ਜੋੜੇ ਦੇ ਨਾਲ ਵਿੱਚ 90 ਸੈਂਟੀਮੀਟਰ ਦਾ ਫਰਕ ਹੋਣਾ ਚਾਹੀਦਾ ਹੈ, ਜਾਂ ਮੈਨੂੰ ਤੁਸੀਂ 120-30 'ਤੇ ਵੀ ਲਾ ਸਕਦੇ ਜੀ। ਅਤੇ ਕਿਸਾਨ ਵੀਰੋ, ਇਹਦੇ ਲਈ ਕੀ ਹੈ, ਆਪਣਾ ਸ਼ੁਗਰਕੇਨ ਟ੍ਰੈਂਚ ਪਲਾਂਟਰ ਮਸ਼ੀਨ ਵੀ ਹੈ। ਇਹ ਮਸ਼ੀਨ ਕੀ ਕਰਦੀ ਹੈ ਜੀ, ਗੰਨਾ ਆਪਾਂ ਸਿੱਧਾ ਰੱਖਦੇ ਹਾਂ, ਆਪ ਹੀ ਗੰਨੇ ਨੂੰ ਵੱਢਦੀ ਹੈ, ਵਿੱਚ ਖਾਦ ਵੀ ਆਪ ਹੁੰਦੀ ਹੈ ਅਤੇ ਮਿੱਟੀ ਵੀ ਚੜਾਉਂਦੀ ਹੈ। ਇਸ ਦਾ ਕੀ ਪੇੜ ਰੋ, ਯਾਨੀ ਕਤਾ ਦੋ ਕਤਾਰੀ ਲਾਉਣ ਦਾ ਕੀ ਫਾਇਦਾ, ਇੱਕ ਤਾਂ ਪਾਣੀ ਦੀ ਬੱਚਤ ਹੁੰਦੀ ਹੈ, ਦੂਸਰਾ ਬਹੁਤ ਵਧੀਆ ਝਾੜ ਮਿਲਦਾ ਜਿਹੜਾ ਆਪਾਂ ਨੂੰ ਕੰਪੈਰੇਟਿਵਲੀ, ਅਤੇ ਤੀਸਰਾ ਬਨਨ ਜਦੋਂ ਆਪਾਂ ਬੰਨਦੇ ਹਾਂ ਗੰਨੇ ਨੂੰ ਉਦੋਂ ਵੀ ਬੜੀ ਮਤਲਬ ਵਧੀਆ ਤਰੀਕੇ ਨਾਲ, ਸੌਖੇ ਤਰੀਕੇ ਨਾਲ ਬੰਨਿਆ ਜਾਂਦਾ ਗੰਨਾ, ਅਤੇ ਝਾੜ ਦਾ ਵੀ ਤੁਸੀਂ ਫਰਕ ਜਿਹੜਾ ਵਾ ਤੁਹਾਨੂੰ ਮਿਲੂਗਾ, ਝਾੜ ਵੀ ਇਹ 'ਚ ਜ਼ਿਆਦਾ ਮਿਲਦਾ ਆਪਾਂ ਨੂੰ। ਇਸ ਤੋਂ ਇਲਾਵਾ ਜਦੋਂ ਆਪਾਂ ਗੱਲ ਕਰਦੇ ਹਾਂ, ਜਦੋਂ 120 ਜਾਂ 90 3 ਫੁੱਟ ਦਾ 4 ਫੁੱਟ 'ਤੇ ਆਪਾਂ ਬੀਜਦੇ ਹਾਂ, ਅਤੇ ਕਿਸਾਨ ਵੀਰੋ ਕੋਸ਼ਿਸ਼ ਕਰੋ ਤੁਸੀਂ ਉਹਦੇ ਵਿੱਚ ਅੰਤਰ ਫਸਲਾਂ ਲੈਣ ਦੀ, ਜਿਹੜੀ ਬਸੰਤ ਵਿੱਚ ਆਪਾਂ ਮੂੰਗੀ ਮਾਂ ਲੈ ਸਕਦੇ ਹਾਂ, ਜਾਂ ਕਈ ਜਗ੍ਹਾ 'ਤੇ ਮੈਂਥਾ, ਜਿਹਨੂੰ ਮੈਂਥਾ ਵੀ ਲੈਂਦੇ ਜੇ ਕਿਸਾਨ, ਅਤੇ ਉਹ ਤੋਂ ਇਲਾਵਾ ਜੇ ਸਬਜ਼ੀ 'ਚ ਭਿੰਡੀ ਵਗੈਰਾ ਵੀ ਲਾ ਸਕਦੇ ਹਾਂ। ਜੇ ਆਪਾਂ ਮੂੰਗੀ ਮਾਂ ਲਾਉਣੀ ਆ, ਇਹਦਾ 4 ਕਿਲੋ ਬੀਜ ਤੁਹਾਨੂੰ 1 ਕਿੱਲੇ 'ਚ ਲੱਗੂਗਾ, ਅਤੇ 1-1 ਲਾਈਨ ਤੁਸੀਂ ਉਹਦੇ ਵਿੱਚ ਲਾਉਣੀ ਆ, ਮਤਲਬ ਪੇੜ ਰੋਹ ਦੇ ਵਿੱਚ 1-1 ਲਾਈਨ ਲੱਗੂਗੀ। ਉਹ ਤੋਂ ਇਲਾਵਾ ਤੁਸੀਂ 2 ਕੁਇੰਟਲ ਤੱਕ ਇਹਦਾ ਝਾੜ ਜਿਹੜਾ ਤੁਹਾਨੂੰ ਮਿਲ ਜੂਗਾ, ਅਤੇ ਦੂਸਰਾ ਦੇਖੋ ਇਹਦੇ ਲਾਉਣ ਨਾਲ ਇੱਕ ਤਾਂ ਤੁਹਾਨੂੰ ਐਡੀਸ਼ਨਲ ਝਾੜ ਮਿਲੂਗਾ ਨਾ ਫਸਲ ਦਾ, ਦੂਸਰਾ ਜਿਹੜੀਆਂ ਮਾਂ ਦੀ ਮੂੰਗੀ ਲਾਉਣ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਹੈ ਉਹ ਵੱਧਦੀ ਹੈ, ਅਤੇ ਗੰਨੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਉਹ ਤੋਂ ਬਾਅਦ ਜੇ ਮੈਂਥਾ ਲਾਉਣਾ, ਮੈਂਥੇ ਦਾ ਲਗਭਗ 1 ਕੁਇੰਟਲ ਜਿਹੜਾ ਆਪਾਂ ਨੂੰ ਜਿਹੜੀ ਜੜ੍ਹਾਂ ਨੇ ਉਹ ਲੱਗਦੀਆਂ ਨੇ 1 ਕਿੱਲੇ 'ਚ, ਅਤੇ ਇਹਦੇ ਲਈ ਤਾਂ ਤੁਸੀਂ ਇਹ ਖਿਆਲ ਰੱਖਣਾ ਕਿ ਇਹਦੀ ਵੀ ਇੱਕ ਕਤਾਰ ਲੱਗਦੀ ਆ। ਜੇ ਤੁਸੀਂ ਆਪਣਾ ਭਿੰਡੀ ਬੀਜਣੀ ਆ, ਉਹਦੇ ਲਈ ਤੁਸੀਂ ਜਿਹੜੀ ਹੈ 2 ਰੋ ਲੱਗਦੀਆਂ ਨੇ ਜੀ, ਭਿੰਡੀ 9 ਕਿਲੋ ਲਗਭਗ, 2 ਤੋਂ 10 ਕਿਲੋ ਦਾ ਲਗਭਗ ਬੀਜ ਲਾ ਜਾਂਦਾ, ਉਹਦੇ ਵਿੱਚ 2 ਰੋਆਂ ਦੇ ਵਿੱਚ ਤੁਸੀਂ ਲਾਉਣਾ, ਅਤੇ ਇਹਦਾ ਤੁਹਾਨੂੰ ਜੀ ਵਧੀਆ ਤੁਸੀਂ ਝਾੜ ਲੈ ਸਕਦੇ ਹੋ। ਪਰ ਕਿਸਾਨ ਵੀਰੇ ਜੋ ਭਿੰਡੀ ਲਾਈ, ਤੁਸੀਂ ਖਿਆਲ ਰੱਖਣਾ ਕਿ ਜੂਨ 15 ਤੋਂ ਪਹਿਲਾਂ ਤੁਸੀਂ ਜਿਹੜੀ ਹੈ ਭਿੰਡੀ ਫਸਲ ਲੈ ਕੇ ਅਤੇ ਖਤਮ ਕਰ ਦਈਏ ਖੇਤ 'ਚੋਂ, ਉਹਦੇ ਬਾਅਦ ਗੰਨੇ ਦਾ ਆਪਣਾ ਜੋ ਉਸ ਹਿਸਾਬ ਨਾਲ ਜਿਹੜਾ ਸਾਡੇ ਕੰਮ ਨੇ ਇੰਟਰਕਲਚਰ ਉਹ ਕਰਦੇ ਹਾਂ, ਕਾਸ਼ਤਕਾਰੀ ਦੇ ਜਿਹੜੇ ਕੰਮ ਹੋਣਗੇ, 15 ਜੂਨ ਤੋਂ ਪਹਿਲਾਂ ਆਪਾਂ ਜਿਹੜੀ ਫਸਲ ਨੇ ਉਹ ਖਤਮ ਕਰ ਦਈਏ। ਕਿਸਾਨ ਵੀਰੋ, ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਖਾਦਾਂ ਦੀ ਗੱਲ 'ਤੇ ਆਉਂਦੇ ਹਾਂ, ਖਾਦ ਆਪਾਂ ਕਿਸਾਨ ਵੀਰੋ 2 ਟਨ ਜ਼ਿਆਦਾ ਜੈਵਿਕ ਖਾਦ ਵੱਲ ਤੁਸੀਂ ਪਾ ਸਕਦੇ ਜੇ, ਜਾਂ ਦੋਨੋਂ ਮਿਕਸ ਕਰਕੇ ਤੁਸੀਂ ਕਰ ਸਕਦੇ ਹੋ ਅਤੇ ਵਧੀਆ ਝਾੜ ਲੈ ਸਕਦੇ ਜੇ, ਜਾਂ ਫਿਰ ਤੁਸੀਂ ਜਿਹੜੇ ਆਪਣੇ ਯੂਰੀਆ ਵਗੈਰਾ ਦੇ। ਜੇ ਜੈਵਿਕ ਖਾਦ ਦੀ ਗੱਲ ਕਰੀਏ ਕਿਸਾਨ ਵੀਰੋ, ਲਗਭਗ 8 ਟਨ ਪਰ ਏਕੜ ਜਿਹੜਾ ਵਾ, ਜਿਹੜਾ ਰੂੜੀ ਗਲੀ ਹੋਈ ਸੜੀ ਹੋਈ ਰੂੜੀ ਜਾਂ ਪ੍ਰੈਸਮੈਂਟ ਤੁਸੀਂ 1 ਕਿੱਲੇ 'ਚ ਯੂਜ ਕਰ ਸਕਦੇ ਹੋ। ਉਹ ਤੋਂ ਇਲਾਵਾ ਜੇ ਕੰਸੋਰਸ਼ੀਅਮ ਹੁੰਦਾ ਜੀ ਜ਼ਿਲਟਰੋਵੈਕਟਰ ਦਾ, ਜਿਹੜਾ 4 ਕਿਲੋ 1 ਕਿੱਲੇ 'ਚ ਪੈਂਦਾ ਜੀ, ਇਹ ਤੁਸੀਂ ਯੂਜ ਕਰ ਸਕਦੇ ਹੋ। ਕਿਸਾਨ ਵੀਰੋ, ਇੱਕ ਤਾਰਾਂ ਦੇ ਵਿੱਚ ਤੁਸੀਂ ਪਾਉਣਾ ਵਾ, ਪਾ ਕੇ ਉਸ ਤੋਂ ਬਾਅਦ ਮਿੱਟੀ ਨਾਲ ਇਹਨੂੰ ਕਸੋਲੇ ਨਾਲ ਮਿੱਟੀ ਚੜ੍ਹਾ ਕੇ ਵਿੱਚ ਰਲਾ ਦੇਣਾ ਵਾ, ਅਤੇ ਇਹਦਾ ਤੁਸੀਂ ਐਡੀਸ਼ਨਲ ਬੈਨੀਫਿਟ ਆਲਮੋਸਟ ਤੁਸੀਂ 10% ਤੋਂ 15% ਵੱਧ ਝਾੜ ਤੁਹਾਨੂੰ ਮਿਲੂਗਾ, ਜਿਹੜੇ ਜੇ ਤੁਸੀਂ ਇਹਦਾ ਵਰਤੋਂ ਕਰੋ। ਕਿਸਾਨ ਵੀਰੋ, ਜੇ ਤੁਸੀਂ ਯੂਰੀਆ ਦੇ ਨਾਲ ਜੇ ਜੈਵਿਕ ਖਾਦਾਂ ਦੀ ਵਰਤੋਂ ਯੂਜ ਕਰਦੇ ਹੋ, ਤਾਂ ਕਿਸਾਨ ਵੀਰੋ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਕਿ ਜਿਹੜਾ ਆਪਣਾ ਯੂਰੀਆ ਉਹ 90 ਕਿਲੋ ਪਰ ਏਕੜ ਦੇ ਹਿਸਾਬ ਨਾਲ ਤੁਸੀਂ ਪਾਉਣਾ, ਵਰਨਾ ਜਿਹੜੀ ਜਨਰਲੀ ਉਹਦੀ ਜਿਹੜੀ ਰਿਕਮੈਂਡੇਸ਼ਨ ਆ ਉਹਨਾਂ ਤੁਹਾਨੂੰ ਬਾਅਦ 'ਚ ਇਸ ਤੋਂ ਬਾਅਦ ਆਪਾਂ ਉਹਦੀ ਗੱਲ ਕਰਦੇ ਹਾਂ।
ਜੇ ਆਪਾਂ ਕੈਮੀਕਲ ਦੀ ਯੂਰੀਆ ਐਸ ਐਸ ਪੀ ਐਮ ਓ ਪੀ ਦੀ ਗੱਲ ਕਰੀਏ ਕਿਸਾਨ ਮਿੱਤਰ, ਸਭ ਤੋਂ ਪਹਿਲਾਂ ਮਿੱਟੀ ਮਿੱਟੀ ਦੀ ਜਿਹੜੀ ਆ ਉਹ ਪਰਖ ਕਰਾਉਣੀ ਆ। ਮਿੱਟੀ ਪਰਖ ਤੁਸੀਂ ਸਾਡੇ ਸੈਂਟਰ ਖੇਤੀ ਖੋਜ ਕੇਂਦਰ ਗੁਰਦਾਸਪੁਰ ਵਿਖੇ ਹੁੰਦੀ ਹੈ, ਤੁਸੀਂ ਸੈਂਪਲ ਲੈ ਕੇ ਉੱਥੇ ਵੀ ਆ ਸਕਦੇ ਜੇ, ਜਾਂ ਮੈਨੂੰ ਲੱਗਦਾ ਆਪਣੇ ਐਗਰੀਕਲਚਰ ਮਹਿਕਮੇ ਦੇ ਵੀ ਅੱਡ ਸੈਂਟਰ ਹੋਣਗੇ, ਤੁਸੀਂ ਉੱਥੇ ਲੈ ਕੇ ਆ ਸਕਦੇ ਹੋ। ਉੱਥੋਂ ਤੁਸੀਂ ਪਹਿਲਾਂ ਮਿੱਟੀ ਪਰਖ ਕਰਾਉਣੀ ਹੈ। ਮਿੱਟੀ ਪਰਖ ਦੇ ਆਧਾਰ 'ਤੇ ਕਿਸਾਨ ਵੀਰੋ ਆਪਾਂ ਜਿਹੜੀ ਹੈ ਉਹ ਖਾਦ ਪਾਉਣੀ ਹੈ। ਖਾਦਾਂ ਵਾਲੀ ਜੇ ਗੱਲ ਕਰੀਏ, ਜੇ ਤਾਂ ਐਸ ਸਾਨੂੰ ਫਾਸਫੋਰਸ ਤੱਤ ਦੀ ਘਾਟ ਹੁੰਦੀ ਹੈ ਅਤੇ ਅਸੀਂ 75 ਕਿਲੋ ਐਸ ਐਸ ਪੀ ਪਾਉਣੀ ਹੈ ਇੱਕ ਏਕੜ ਦੇ ਵਿੱਚ, ਇੱਕ ਕਿੱਲੇ 'ਚ। ਜੇ ਤੁਸੀਂ ਨਾਈਟ੍ਰੋਜਨ ਦੀ ਗੱਲ ਕਰੋ ਉਹ ਪੈਂਦੀ ਜੇ ਜਿਹੜੀ ਇਸ ਬੀਜਣ ਫਸਲ ਵਿੱਚ, ਬੀਜਣ ਫਸਲ ਵਿੱਚ ਲਗਭਗ 135 ਕਿਲੋ ਪਰ ਏਕੜ ਦੇ ਹਿਸਾਬ ਨਾਲ। ਅਤੇ ਆਪਣੇ ਪੰਜਾਬ 'ਚ ਜਨਰਲੀ ਜਿਹੜੀ ਹੈ ਪੋਟਾਸ਼ ਦੀ ਘਾਟ ਹੈ ਨਹੀਂ, ਪੋਟਾਸ਼ ਦੀ ਜਿਹੜੀ ਤੱਤ ਹੈ ਉਹ ਆਪਣੀ ਜ਼ਮੀਨ 'ਚ ਹੀ ਬਹੁਤ ਜ਼ਿਆਦਾ, ਪਰ ਫਿਰ ਵੀ ਜੇ ਹੁੰਦੀ ਹੈ ਤਾਂ ਉਹ ਤੁਸੀਂ ਉਸ ਹਿਸਾਬ ਨਾਲ 40 ਕਿਲੋ ਦੇ ਹਿਸਾਬ ਨਾਲ ਪਾਉਣੀ ਹੈ, ਪਰ ਉਹਦੀ ਵੈਸੇ ਆਉਂਦੀ ਨਹੀਂ ਆਪਣੇ ਇੱਥੇ। ਪਰ ਇਸ ਤੋਂ ਇਲਾਵਾ ਜਿਹੜਾ ਵਾ ਹੋਰ ਤੁਸੀਂ ਚੀਜ਼ਾਂ ਦੇਖ ਕੇ ਉਹਦੇ ਅਕੋਰਡਿੰਗਲੀ ਫਿਰ ਖਾਦ ਦੀ ਵਰਤੋਂ ਕਰਨੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ 135 ਕਿਲੋ ਯੂਰੀਆ ਜਿੱਦਾਂ ਪੈਂਦਾ ਉਹਨੂੰ ਕਿਸਾਨ ਵੀਰੋ ਆਪਾਂ ਜਿਹੜੀ ਬਸੰਤ ਰੁੱਤ ਦੀ ਫਸਲ ਆ ਜੀ, ਅਤੇ ਉਹਨੂੰ ਆਪਾਂ ਜਿਹੜੀ ਆ ਆਪਾਂ ਛੇਤੀ ਉਹਨੂੰ ਕਰ ਸਕਦੇ, ਦੋ ਹਿੱਸਿਆਂ ਡਿਵਾਈਡ ਕਰਕੇ ਪਾਉਣੀ ਆ। ਦੋ ਹਿੱਸਿਆਂ ਪਹਿਲੇ ਪਾਣੀ ਤੋਂ ਬਾਅਦ, ਪਹਿਲੇ ਹਿੱਸੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਆਪਾਂ ਪਾਉਣੀ ਆ ਕਿਸਾਨ ਵੀਰੋ। ਉਸ ਤੋਂ ਬਾਅਦ ਜੇ ਨਦੀਨ ਨਾਸ਼ਕਾਂ ਦੀ ਗੱਲ ਕਰੀਏ ਤਾਂ ਨਦੀਨ ਨਾਸ਼ਕ ਵੀ ਦੋ ਤਰੀਕੇ ਨਾਲ ਆਪਾਂ ਜਿਹੜੇ ਕੰਟਰੋਲ ਕਰ ਸਕਦੇ ਹਾਂ। ਇੱਕ ਤਾਂ ਕਾਸ਼ਤਕਾਰੀ ਢੰਗ ਨਾਲ, ਦੂਸਰਾ ਆਪਣੇ ਜਿਹੜੇ ਕੈਮੀਕਲ ਵਗੈਰਾ ਆਉਂਦੇ ਨੇ। ਜੇ ਕਾਸ਼ਤਕਾਰੀ ਢੰਗ ਦੀ ਗੱਲ ਕਰੀਏ ਤਾਂ 2 ਤੋਂ 3 ਗੋਡੀਆਂ ਜਿਹੜੀਆਂ ਨੇ ਤਰਫਾਲੀ ਨਾਲ ਇਹਦੇ 'ਚ ਆਪਾਂ ਕਰ ਸਕਦੇ ਹਾਂ, ਅਤੇ ਉਹਦੇ ਨਾਲ ਵੀ ਨਦੀਨ ਨਾਸ਼ਕ ਜਿਹੜੇ ਨੇ ਘੱਟ ਹੋਣਗੇ। ਪਰ ਆਪਾਂ ਜੇ ਕੈਮੀਕਲ ਨਾਲ ਯੂਜ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਪ੍ਰੀ ਐਮਰਜੈਂਸ ਆ ਜਿਹੜਾ ਆਪਾਂ ਬੀਜਣ ਤੋਂ ਬਾਅਦ ਜੇ ਸਪਰੇਅ ਕਰੀਏ ਕਿਸਾਨ ਵੀਰੋ, ਪੁਰਾਣੇ ਵਾਲੇ ਕੈਮੀਕਲ ਤਾਂ ਤੁਹਾਨੂੰ ਪਤਾ, ਮੈਂ ਨਵੇਂ ਕੈਮੀਕਲ ਦੀ ਗੱਲ ਕਰਦਾ। ਕਲੋਮਾਜ਼ੋਨ ਪਲੱਸ ਸਲਫੈਂਟਰਾਜ਼ੋਨ ਅਥਾਰਿਟੀ ਨੈਕਸਟ ਕਰਕੇ ਜਿਹੜਾ 1 ਕਿਲੋ ਆਪਾਂ 200 ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰਦੀ ਹੈ ਉਹਦੀ 'ਚ। ਉਹ ਤੋਂ ਇਲਾਵਾ ਜਿਹੜੇ ਪੁਰਾਣੇ ਕੈਮੀਕਲ ਨੇ ਪੋਸਟ ਐਮਰਜੈਂਸ ਜਿਹੜੇ ਉੱਗਣ ਤੋਂ ਬਾਅਦ, ਫਸਲ ਦੇ ਉੱਗਣ ਤੋਂ ਬਾਅਦ ਆਪਾਂ ਪਾਉਣੇ ਆ, ਜਾਂ ਨਦੀਨ ਜਦੋਂ 3 ਤੋਂ 5 ਲੀਫ ਦੀ ਸਟੇਜ 'ਤੇ ਹੋਣ, 3 ਤੋਂ 5 ਪੱਤੀਆਂ ਦੀ ਸਟੇਜ 'ਤੇ ਹੋਣ, ਅਤੇ ਉਹਦੇ ਲਈ ਜਿਹੜਾ ਵਾ 240 ਸੋਡੀਅਮ ਸਾਲਟ ਜਾਂ 800 ਐਮ ਐਲ ਜਾਂ 240 ਅਮਾਈਨ ਸਾਲਟ 400 ਐਮ ਐਲ 200 ਲੀਟਰ ਪਾਣੀ 'ਚ ਪਾ ਕੇ ਧਰਨਾ। ਇਹਦੇ ਲਈ ਨਾਲ ਬੋਤਾ ਡੀਲਾ ਅਤੇ ਚੋੜੀ ਪੱਤੀ ਵਾਲੇ ਨਦੀਨ ਜਿਹੜੇ ਨਾਸ਼ਕ ਨੇ ਉਹਨਾਂ ਦੀ ਵਧੀਆ ਰੋਕਥਾਮ ਹੁੰਦੀ ਹੈ। ਇਸ ਤੋਂ ਇਲਾਵਾ ਕਿਸਾਨ ਵੀਰੋ ਜਿਹੜੀ ਘਾਹ ਫੂ ਆ ਉਹਦੇ ਨਾਲ ਵੀ ਆਪਾਂ ਜਿਹੜੀ ਹੈ ਇਹਨੂੰ ਕਵਰ ਕਰਨਾ, ਉਹਦੇ ਨਾਲ ਆਪਣੇ ਉਹਦੇ ਲਈ ਆਪਾਂ 20 ਤੋਂ 25 ਕੁਇੰਟਲ ਜਾਂ ਤਾਂ ਗੰਨੇ ਦੀ ਖੁਰੀ ਜਾਂ ਪਰਾਲੀ ਨਾਲ ਜਿਹੜੀ ਉਹ ਯੂਜ ਕਰ ਸਕਦੇ ਹਾਂ। ਜਿਹੜੀ ਆਪਣੇ ਖਾੜਿਆਂ ਉਹ ਜਗ੍ਹਾ, ਖਾਲੀ ਜਗ੍ਹਾ ਉਹਨੂੰ ਕਵਰ ਕਰ ਦਿਓ, ਉਹਦੇ ਨਾਲ ਨਮੀ ਦੀ ਸੰਭਾਲ ਹੋਏਗੀ। ਦੂਸਰਾ ਜਿਹੜੀ ਤੁਹਾਡਾ ਨਦੀਨ ਨਾਸ਼ਕ ਨੇ ਉਹ ਘੱਟ ਉੱਗਣਗੇ। ਤੀਸਰਾ ਤੁਹਾਡੀ ਜਿਹੜੀ ਜ਼ਮੀਨ ਆ ਉਹ ਠੰਡੀ ਰਹੂਗੀ, ਜਿਹੜਾ ਅਪ੍ਰੈਲ ਤੋਂ ਬਾਅਦ ਮੌਸਮ ਜਿਹੜਾ ਗਰਮ ਹੁੰਦਾ ਉਹ ਜ਼ਮੀਨ ਨੂੰ ਠੰਡਾ ਰੱਖੇਗਾ ਅਤੇ ਫਸਲ ਲਈ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਜੇ ਲਾਸਟ ਸਿੰਚਾਈ ਦੀ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ, ਸਿੰਚਾਈ ਜਿਹੜੀ ਹੈ ਬਸੰਤ ਰੁੱਤ 'ਚ ਅਪ੍ਰੈਲ ਤੋਂ ਬਾਅਦ ਸਿਉਂ ਇਹਨੂੰ ਸੋਕਾਣੀ ਲੱਗਣ ਦੇਣਾ ਗੰਨੇ ਦਾ, ਨਹੀਂ ਤਾਂ ਤੁਹਾਡਾ ਗੰਨਾ ਜਿਹੜਾ ਤੁਸੀਂ ਅੱਗੇ ਬੀਜ ਯੂਜ਼ ਕਰੋਗੇ ਮਾੜਾ ਹੁੰਦਾ। ਇਹਦੇ ਲਈ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਜਿਹੜਾ ਪਾਣੀ ਹੈ ਉਹ ਤੁਸੀਂ 7 ਤੋਂ 10 ਦਿਨ ਦੇ ਵਿੱਚ ਵਿੱਚ ਪਾਣੀ ਜਿਹੜਾ ਫਸਲ ਦੇ ਅਕੋਰਡਿੰਗ, ਮੌਸਮ ਦੇ ਅਕੋਰਡਿੰਗ ਲਾਉਣਾ ਹੀ ਲਾਉਣਾ। ਇਹਨਾਂ ਗੱਲਾਂ ਨਾਲ ਆਪ ਜੀ ਸਾਰਿਆਂ ਤੋਂ ਮੈਂ ਕੋਈ ਭੁੱਲ ਘੁੱਟ ਮਾਫ਼ੀ ਕਰਦੀ, ਤੇ ਆਪ ਜੀ ਸਾਰਿਆਂ ਤੋਂ ਇੱਕ ਵਾਰ ਫਿਰ ਤੋਂ ਗੱਜ ਬੱਜ ਕੇ ਮਾਉ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਮਿਆਨੀ ਪਛੇਤੀ ਕਿਸਮ ਨਵੀਂ ਕਿਹੜੀ ਹੈ ਪੀਏ ਤੋਂ ਪ੍ਰਮਾਣਿਤ, ਉਹ ਨਾਂ ਦੱਸ ਦਿਓ। ਨਾਮ ਹੈ ਜੀ ਬੀਰਪਾਲ ਸਿੰਘ, ਬਲੌਕ ਕਰਦੀਆਂ।
ਜਿਹੜੀ ਇਹਨਾਂ ਇਸ ਵਰਾਇਟੀ ਦਾ ਨਾਮ ਲਿਆ ਵਾ ਉਹ 98 ਹਨਵੇ। ਇੱਕ ਵਾਰ ਜ਼ੋਰਦਾਰ ਤਾਲੀਆਂ ਵਜਾ ਦੀਜੀ ਸਰ ਕੇ ਲਈ। ਮੈਂ ਮੰਚ ਪਰ ਆਮੰਤ੍ਰਿਤ ਕਰਨਾ ਚਾਹੂੰਗੀ ਸੁਖਮਨ ਸਰ ਕੋ, ਸਟੇਟ ਹੈਡ ਕ੍ਰੋਪ ਸੋਲਿਊਸ਼ਨ ਨਿਊ ਹਾਲੈਂਡ ਐਗਰੀਕਲਚਰ ਸੇ। ਸਰ ਆਪ ਸਟੇਜ ਪਰ ਆਏ ਔਰ ਹਮਾਰੇ ਕਿਸਾਨੋ ਕੋ ਬਤਾਏ ਕਿ ਨਿਊ ਹਾਲੈਂਡ ਕੇ ਸਪੈਸ਼ਲ ਐਡੀਸ਼ਨ ਮੈਂ ਗੰਨਾ ਕਿਸਾਨੋ ਕੇ ਲਈ ਕਿਆ ਕੁਛ ਸਪੈਸ਼ਲ ਹੈ। ਪਹਿਲਾਂ ਤਾਂ ਜੀ ਸਾਰੇ ਵਿਸ਼ੇਸ਼ ਤੌਰ ਤੇ ਆਏ ਹੋਏ ਕਿਸਾਨ ਵੀਰਾਂ ਨੂੰ ਮੈਂ ਨਿਊ ਹਾਲੈਂਡ ਵੱਲੋਂ ਬਹੁਤ ਹੀ ਜੀ ਆਇਆਂ ਨੂੰ ਆਖਦਾ ਕਿ ਤੁਸੀਂ ਆਪੋ ਆਪਣੇ ਰਝੇਵਿਆਂ ਚੋਂ ਬਹੁਤ ਹੀ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਛੋਟੇ ਜਿਹੇ ਪਰਾਲੇ ਦੇ ਵਿੱਚ ਸ਼ਿਰਕਤ ਕੀਤੀ ਹੈ। ਮੈਂ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ ਅਤੇ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਵੀ ਆਖਦਾ। ਇਸ ਤੋਂ ਇਲਾਵਾ ਮਹਿਕਮੇ ਵੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ, ਡਾਇਰੈਕਟਰ KVK ਅਤੇ ਬਲਾਕ ਦੇ ਬਾਕੀ ਸਾਰੇ ਮੈਂਬਰ ਸਾਹਿਬਾਨਾਂ ਦਾ, ਮੇਰੇ ਇੱਥੇ ਵੱਡੇ ਵੀਰ ਡਾਕਟਰ ਹਰਮਨਜੀਤ ਸਿੰਘ ਘੁੰਮਣ ਸਾਹਿਬ ਵੀ, ਉਹ ਵੀ ਉਹਨਾਂ ਨੇ ਇੱਥੇ ਵਿਸ਼ੇਸ਼ ਤੌਰ 'ਤੇ ਸੇਵਾਵਾਂ ਦਿੱਤੀਆਂ ਨੇ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰਿਆਂ ਨੂੰ ਜੀ ਆਇਆਂ ਆਖਦਾ ਸਾਡੇ ਛੋਟੇ ਜਿਹੇ ਪਰਾਲੇ ਦੇ ਵਿੱਚ। ਅੱਜ ਦਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣਾ ਮੇਨ ਮਕਸਦ ਗੰਨੇ ਦੀ ਖੇਤੀ ਨੂੰ ਲੈ ਕੇ ਹੈ। ਸੋ ਨਿਊ ਹਾਲੈਂਡ ਕੀ ਰੋਲ ਪਲੇ ਕਰਦੀ ਹੈ ਗੰਨੇ ਦੀ ਖੇਤੀ ਦੇ ਵਿੱਚ, ਸੋ ਉਹਦੇ ਉੱਤੇ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਪਾਵਾਂਗੇ ਵੀ ਅਸੀਂ ਕੀ ਕੀ ਕਰਦੇ ਹਾਂ ਅਤੇ ਕਿੱਦਾਂ ਕਿੱਦਾਂ ਕਰਦੇ ਹਾਂ। ਜਿਵੇਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਅਸੀਂ ਇਹ ਗੰਨੇ ਦੀ ਬੀਜੀ ਬਿਜਾਈ ਕਿਵੇਂ ਕਰਨੀ ਹੈ, ਕਿੱਦਾਂ ਖੇਤ ਤਿਆਰ ਕਰਨਾ, ਕੀ ਕਰਨਾ, ਉਹ ਸਾਰੀਆਂ ਚੀਜ਼ਾਂ ਕਰਨ ਲਈ ਅਸੀਂ ਟੈਕਨੋਲੋਜੀ ਪ੍ਰੋਵਾਈਡ ਕਰਦੇ ਹਾਂ ਕਿਸਾਨਾਂ ਨੂੰ। ਭਾਵੇਂ ਉਹ ਖੇਤ ਤਿਆਰ ਕਰਨ ਲਈ ਹੋਵੇ, ਮੁੜ ਕੇ ਗੰਨਾ ਵੱਢਣ ਲਈ ਹੋਵੇ, ਮੁੜ ਕੇ ਟਰਾਂਸਪੋਰਟੇਸ਼ਨ ਲਈ ਹੋਵੇ, ਸੋ ਉਹਨਾਂ ਸਾਰੀਆਂ ਚੀਜ਼ਾਂ 'ਤੇ ਆਪਾਂ ਕੀ ਕਰ ਸਕਦੇ ਹਾਂ ਨਿਊ ਹਾਲੈਂਡ ਦੀ ਸਹਾਇਤਾ ਦੇ ਨਾਲ, ਉਹਨਾਂ ਸਾਰੀਆਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਮੈਂ ਚਾਨਣਾ ਪਾਊਂਗਾ। ਸੋ ਪਹਿਲਾਂ ਮੈਂ ਥੋੜ੍ਹਾ ਜਿਹਾ ਕੰਪਨੀ ਬਾਰੇ ਦੱਸਦਾ। ਅਸੀਂ ਆਲ ਓਵਰ ਦੁਨੀਆ 'ਚ 180 ਮੁਲਕਾਂ 'ਚ ਕੰਮ ਕਰਦੇ ਹਾਂ, ਜਿਨ੍ਹਾਂ 'ਚੋਂ ਹਿੰਦੁਸਤਾਨ ਇੱਕ ਸਾਡਾ ਮੁਲਕ ਹੈ ਜਿੱਥੇ ਅਸੀਂ ਕੰਮ ਕਰਦੇ ਹਾਂ। 1998 ਦੇ ਵਿੱਚ ਅਸੀਂ ਇੱਥੇ ਇਹ ਪਹਿਲਾ ਟਰੈਕਟਰ ਪਲਾਂਟ ਆਪਣਾ ਲਗਾਇਆ ਸੀ। ਉਸ ਤੋਂ ਪਹਿਲਾਂ ਅਸੀਂ ਐਸਕੌਟ ਕੰਪਨੀ ਦੇ ਨਾਲ ਮਿਲ ਕੇ ਟਰੈਕਟਰ ਬਣਾ ਕੇ ਇੰਡੀਆ 'ਚ ਦਿੰਦੇ ਸੀ ਅਤੇ ਅੱਜ ਦੀ ਡੇਟ ਦੇ ਵਿੱਚ ਅਸੀਂ ਇਹ ਇੰਡੀਆ ਦੇ ਵਿੱਚ ਗੰਨੇ ਦੀ ਸ਼ੂਗਰ ਕੇਨ ਦੀ ਮੈਕਨਾਈਜੇਸ਼ਨ ਦੇ ਵਿੱਚ ਅਤੇ ਬਾਇਓਮਾਸ ਜਿਹਨੂੰ ਆਪਾਂ ਬੇਲਰ ਕਹਿ ਦਿੰਦੇ ਹਾਂ ਜਾਂ ਫਸਲ ਦੀ ਰਹਿੰਦ ਖੂੰਹਦ ਨੂੰ ਇਕੱਠਾ ਕਰਨ ਵਾਸਤੇ ਅਸੀਂ ਪਾਈਨਰ ਹਾਂ ਅਤੇ ਸਭ ਤੋਂ ਹਾਈਟੈਕ ਸੋਲਿਊਸ਼ਨਸ ਹਿੰਦੁਸਤਾਨ 'ਚ ਦਿੰਦੇ ਹਾਂ। ਭਾਵੇਂ ਫਿਰ ਉਹ ਗੰਨਾ ਵੱਢਣ ਵਾਲੀ ਮਸ਼ੀਨ ਨੂੰ ਹੋਵੇ ਅਤੇ ਭਾਵੇਂ ਪਰਾਲੀ ਇਕੱਠੀ ਕਰਨ ਵਾਲੀਆਂ ਵੱਖਰੀਆਂ ਵੱਖਰੀਆਂ ਮਸ਼ੀਨਾਂ ਹੋਣ। ਸੋ ਹਿੰਦੁਸਤਾਨ 'ਚ ਅਸੀਂ 3 ਥਾਵਾਂ 'ਤੇ ਅਵੇਲੇਬਲ ਹਾਂ। ਪਹਿਲਾ ਜੀ ਗ੍ਰੇਟਰ ਨੋਇਡਾ ਦਾ ਸਾਡਾ ਦਿੱਲੀ ਦੇ ਲਾਗੇ ਪਲਾਂਟ ਹੈ, ਇੱਥੇ ਅਸੀਂ ਟਰੈਕਟਰ ਬਣਾਉਂਦੇ ਹਾਂ। ਦੂਜਾ ਸਾਡਾ ਮੱਧ ਪ੍ਰਦੇਸ਼ 'ਚ ਪੀਤਮਪੁਰ ਦੇ ਵਿੱਚ ਪਲਾਂਟ ਹੈ, ਇੱਥੇ ਅਸੀਂ ਬੈਕੋ ਲੋਡਰ ਵਗੈਰਾ ਬਣਾਉਂਦੇ ਹਾਂ। ਤੀਸਰਾ ਸਾਡਾ ਪਲਾਂਟ ਹੈ ਜੀ ਪੂਨੇ ਦੇ ਵਿੱਚ, ਜਿੱਥੇ ਆਪਾਂ ਬੇਲਰ, ਕ੍ਰੋਪ ਸੋਲਿਊਸ਼ਨ ਦੀ ਕੰਬਾਈਨ, ਕਣਕ ਅਤੇ ਝੋਨੇ ਵਾਲੀ ਅਤੇ ਗੰਨਾ ਵੱਢਣ ਵਾਲੀ ਮਸ਼ੀਨ ਬਣਾਉਂਦੇ ਹਾਂ। ਇਸ ਤੋਂ ਬਾਅਦ ਅਸੀਂ ਫਾਰਮਰਸ ਨੂੰ ਕੰਪਲੀਟ ਸੋਲਿਊਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਖੇਤ ਦੀ ਪ੍ਰੈਪਰੇਸ਼ਨ ਤੋਂ ਲੈ ਕੇ ਭਾਵੇਂ ਮੁੜ ਕੇ ਉਹਦੇ ਵਿੱਚ ਤਹਿ ਤੋੜ ਹੱਲ ਹੋਣ, ਪਾਵਰ ਹੈਰੋ ਹੋਵੇ, ਮੁੜ ਕੇ ਕਲਟੀਵੇਟਰਸ ਹੋਣ, ਉਸ ਤੋਂ ਬਾਅਦ ਉਹਨਾਂ ਦੇ ਨਾਲ ਚੱਲਣ ਵਾਲੇ ਟਰੈਕਟਰ 25 ਹਾਰਸ ਪਾਵਰ ਤੋਂ ਲੈ ਕੇ 110 ਹਾਰਸ ਪਾਵਰ ਤੱਕ, ਫਿਰ ਉਹਨਾਂ ਫਸਲਾਂ ਦੀ ਕ੍ਰੋਪ ਕੇਅਰ ਦੇ ਵਿੱਚ ਬੂਮ ਸਪਰੇਅਰ ਆ ਗਏ ਜਾਂ ਉਹਨਾਂ ਦੀ ਸਾਂਭ ਸੰਭਾਲ ਲਈ, ਅਤੇ ਉਸ ਤੋਂ ਬਾਅਦ ਹਾਰਵੈਸਟਿੰਗ ਲਈ ਭਾਵੇਂ ਗੰਨਾ ਵੱਢਣ ਵਾਲੀ ਮਸ਼ੀਨ ਹੋਵੇ ਭਾਵੇਂ ਕੰਬਾਈਨ ਹੋਵੇ, ਅਤੇ ਉਹ ਰੇਂਜ ਦਿੰਦੇ ਹਾਂ। ਅਤੇ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਤੋਂ ਬਾਅਦ ਜਿਹੜੀ ਰਹਿੰਦ ਖੂੰਹਦ ਬਚਦੀ ਹੈ ਜਿਹਨੂੰ ਆਪਾਂ ਪੋਸਟ ਹਾਰਵੈਸਟਿੰਗ ਕਹਿੰਦੇ ਹਾਂ, ਉਹਦੇ ਵਿੱਚ ਰਾਊਂਡ ਵੇਲਰ, ਸਮਾਲ ਸਕੇਅਰ ਵੇਲਰ ਜਿਹਦੇ ਨਾਲ ਦਾ ਇੱਕ ਪਿੱਛੇ ਆਪਣੇ ਲੱਗਿਆ ਵੀ ਹੋਇਆ, ਇਸ ਤੋਂ ਬਾਅਦ ਵੱਡੇ 4 ਕੁਇੰਟਲ ਦੀ ਗੱਠ ਬਣਾਉਣ ਵਾਲੇ ਬਿਗ ਵੇਲਰ, ਉਹ ਸਾਰੇ ਪ੍ਰੋਡਕਟਸ ਅਸੀਂ ਇੰਡੀਆ 'ਚ ਦਿੰਦੇ ਹਾਂ ਅਤੇ ਉਹ ਸਾਰਿਆਂ ਪ੍ਰੋਡਕਟਸ ਦਾ ਵੇਰਵਾ ਤੁਹਾਡੇ ਸਾਹਮਣੇ ਸਕਰੀਨ 'ਤੇ ਹੈਗਾ।
ਇਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਮੇਨ ਵਿਸ਼ਾ ਵਾ ਗੰਨੇ ਦੀ ਸ਼ੂਗਰ ਕੇਨ ਹਾਰਵੈਸਟਿੰਗ ਦੀ ਮੈਕਨਾਈਜੇਸ਼ਨ, ਆਪਾਂ ਉਹਦੇ 'ਤੇ ਆਈਏ। ਅਸੀਂ ਹਿੰਦੁਸਤਾਨ ਦੇ ਵਿੱਚ ਪਹਿਲਾ ਗੰਨਾ ਦੀ ਵਾਢੀ ਕਰਨ ਵਾਲੀ ਮਸ਼ੀਨ 2001 ਦੇ ਵਿੱਚ ਦਿੱਤੀ ਸੀ। ਅੱਜ ਸਾਨੂੰ ਤਕਰੀਬਨ 25 ਸਾਲ ਹੋ ਚੁੱਕੇ ਨੇ ਹਿੰਦੁਸਤਾਨ ਦੇ ਵਿੱਚ ਗੰਨੇ ਦੀ ਵਾਢੀਆਂ ਵਾਲੀਆਂ ਮਸ਼ੀਨਾਂ ਦਿੰਦੇ ਹੋਏ। ਪੰਜਾਬ ਦੇ ਵਿੱਚ ਤਕਰੀਬਨ ਸਾਡੀਆਂ 7 ਮਸ਼ੀਨਾਂ ਚੱਲ ਰਹੀਆਂ ਨੇ, ਕੁਛ ਕੁ ਤੁਹਾਡੇ ਇੱਥੇ ਲੋਕਲ ਰਾਣਾ ਸ਼ੂਗਰ ਬੁੱਟਰੀ ਕੋਲ ਚੱਲ ਰਹੀਆਂ ਨੇ 2 ਮਸ਼ੀਨਾਂ, ਅਤੇ ਬਾਕੀ ABB ਸ਼ੂਗਰ ਮਿਲ ਦਸੂਆ ਦੇ ਨਾਲ ਵੀ ਚੱਲ ਰਹੀਆਂ ਨੇ 5 ਮਸ਼ੀਨਾਂ, ਜਿਨ੍ਹਾਂ 'ਚੋਂ 4 ਮਸ਼ੀਨਾਂ ਅਸੀਂ ਐਤਕੀ ਇਸ ਸੀਜ਼ਨ ਦਿੱਤੀਆਂ ਨੇ। ਉਹਦੇ 'ਤੇ ਅਸੀਂ ਥੋੜ੍ਹਾ ਜਿਹਾ ਵੇਰਵਾ ਪਾਵਾਂਗੇ ਤੁਹਾਡੇ ਨਾਲ ਵੀ, ਤੁਸੀਂ ਗੰਨੇ ਦੀ ਮੈਕਨਾਈਜੇਸ਼ਨ 'ਚ ਕਿਵੇਂ ਸਾਡਾ ਸਹਿਯੋਗ ਲੈ ਸਕਦੇ ਹੋ, ਅਤੇ ਜਿਵੇਂ ਐਤਕੀ ਲੇਬਰ ਦੀ ਬਹੁਤ ਜ਼ਿਆਦਾ ਸ਼ੋਰਟੇਜ ਰਹੀ ਹੈ ਪਹਿਲੀਆਂ ਦਿਨਾਂ ਦੇ ਵਿੱਚ, ਮਗਰੋਂ ਲੇਬਰ ਥੋੜ੍ਹੀ ਜਿਹੀ ਸੌਖੀ ਹੋਈ ਹੈ, ਉਦੋਂ ਮਸ਼ੀਨਾਂ ਨੇ ਬਹੁਤ ਜ਼ਿਆਦਾ ਸੋਹਣਾ ਰੋਲ ਨਿਭਾਇਆ ਵਾ, ਅਤੇ ਉਦੋਂ ਬਹੁਤ ਜ਼ਿਆਦਾ ਖਿੱਚ ਵੀ ਸੀ, ਅਤੇ ਉਹਦੇ 'ਤੇ ਆਪਾਂ ਥੋੜ੍ਹਾ ਜਿਹਾ ਚਾਨਣਾ ਪਾਵਾਂਗੇ। 1942 ਦੇ ਵਿੱਚ ਦੁਨੀਆ ਦਾ ਪਹਿਲਾ ਸ਼ੂਗਰ ਕੇਨ ਹਾਰਵੈਸਟਰ ਅਸੀਂ ਬਣਾਇਆ ਸੀ, ਟੌਫਟ ਬ੍ਰਦਰ ਸੀ, ਅੱਜ ਵੀ ਇਹਨਾਂ ਦੇ ਨਾਮ ਤੋਂ ਹੀ ਸਾਡਾ ਗੰਨਾ ਵੱਢਣ ਵਾਲਾ ਸ਼ੂਗਰ ਕੇਨ ਹਾਰਵੈਸਟਰ ਆਉਂਦਾ ਔਸਟੌਫਟ ਦੇ ਮਾਡਲ ਤੋਂ। ਅਤੇ 2001 ਦੇ ਵਿੱਚ ਅਸੀਂ ਹਿੰਦੁਸਤਾਨ ਦੇ ਵਿੱਚ ਪਹਿਲਾ ਸ਼ੂਗਰ ਕੇਨ ਹਾਰਵੈਸਟਰ ਦਿੱਤਾ ਸੀ ਮੇਡ ਇਨ ਬ੍ਰਾਜ਼ੀਲ ਦਾ, ਪਹਿਲਾਂ ਬ੍ਰਾਜ਼ੀਲ ਤੋਂ ਅਸੀਂ ਬਣਵਾ ਕੇ ਸ਼ੂਗਰ ਕੇਨ ਹਾਰਵੈਸਟਰ ਹਿੰਦੁਸਤਾਨ 'ਚ ਆਉਂਦੇ ਸੀ 2008 ਦੇ ਵਿੱਚ, ਫਿਰ 2009 'ਚ, ਅਤੇ 2014 ਤੋਂ ਅਸੀਂ ਫਿਰ ਆਪਣਾ ਹਿੰਦੁਸਤਾਨ ਦੇ ਵਿੱਚ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਇਹ ਹੈ ਜੀ ਸਾਡੀ ਇੰਡੀਆ ਦੀ ਜਰਨੀ। ਸਭ ਤੋਂ ਪਹਿਲਾਂ 2009 'ਚ ਅਸੀਂ ਮਹਾਰਾਸ਼ਟਰ ਸ਼ੁਰੂ ਕੀਤਾ ਸੀ, ਫਿਰ 2010 ਦੇ ਵਿੱਚ ਅਸੀਂ 46 ਕਰਨਾਟਕਾ ਦੀ ਇੱਕ ਕੋਆਪਰੇਟਿਵ ਸ਼ੂਗਰ ਮਿਲ ਸੀ ਉਹਨਾਂ ਨੂੰ 46 ਮਸ਼ੀਨਾਂ ਦਿੱਤੀਆਂ ਸੀ, ਅਤੇ ਤਮਿਲਨਾਡੂ ਦੀ TAS ਗੰਨਾ ਮਿਲ ਸੀ ਉਹਨੂੰ 27 ਮਸ਼ੀਨਾਂ ਦਿੱਤੀਆਂ ਸੀ। ਉੱਥੋਂ ਚੱਲਦੇ ਹੋਏ ਅੱਜ 2024 'ਚ ਪਹੁੰਚ ਚੁੱਕੇ ਹਾਂ, ਅਤੇ ਅੱਜ ਅਸੀਂ ਇਕਲੌਤੀ ਕੰਪਨੀ ਹਾਂ ਜਿਹੜੀ ਖੇਤੀਬਾੜੀ ਦੇ ਵਿੱਚ BS5 ਇੰਜਨਾਂ ਦੇ ਨਾਲ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਦਿੰਦੇ ਹਾਂ। ਸੋ ਪੰਜਾਬ 'ਚ 6-7 ਮਸ਼ੀਨਾਂ ਚੱਲ ਰਹੀਆਂ ਨੇ, ਜੇ ਤੁਸੀਂ ਕਿਸੇ ਨੇ ਵੀ ਆ ਮਸ਼ੀਨਾਂ ਚੱਲਦੀਆਂ ਦੇਖਣੀਆਂ ਹੋਣ ਤਾਂ ਸਾਨੂੰ ਸੰਪਰਕ ਕਰ ਸਕਦਾ। ਹੁਣ ਮਸ਼ੀਨਾਂ ਚਲਾਉਣ ਲਈ ਤੁਹਾਨੂੰ ਕਰਨਾ ਕੀ ਪੈਣਾ ਉਹਦੇ 'ਤੇ ਆਪਾਂ ਅੱਗੇ ਆਉਂਦੇ ਹਾਂ। ਇਹ ਸਾਡਾ ਪੂਨੇ ਵਾਲਾ ਪਲਾਂਟ ਹੈ ਜੀ, ਇੱਥੇ ਜਿੱਥੇ ਮਸ਼ੀਨਾਂ ਬਣਦੀਆਂ ਨੇ, 600 ਕਰੋੜ ਰੁਪਈਆ ਲਾ ਕੇ ਕੰਪਨੀ ਨੇ ਇਹ ਪਲਾਂਟ ਬਣਾਇਆ, ਅਤੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਪਲਾਂਟ ਹੈ ਅਤੇ ਲਾਰਜੈਸਟ ਹਾਰਵੈਸਟਿੰਗ ਇਕੁਇਪਮੈਂਟ ਬਣਾਉਣ ਵਾਲਾ ਪਲਾਂਟ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਤਕਰੀਬਨ 950 ਤੋਂ ਵੱਧ ਸ਼ੂਗਰ ਕੇਨ ਹਾਰਵੈਸਟਰ ਅੱਜ ਦੀ ਤਰੀਕ 'ਚ ਚੱਲਦੇ ਨੇ, ਜਿਹ 'ਚ ਅਸੀਂ 80% ਤੋਂ ਵੱਧ ਸਾਡੇ ਚੱਲ ਰਹੇ ਨੇ ਜਿੰਨੇ ਵੀ ਹਿੰਦੁਸਤਾਨ 'ਚ ਵਿਕੇ ਨੇ। ਮਹਾਰਾਸ਼ਟਰ ਦੇ ਵਿੱਚ ਕੁਛ ਕੁ ਸ਼ੂਗਰ ਮਿੱਲਾਂ ਇੱਦਾਂ ਦੀਆਂ ਵੀ ਨੇ ਜਿੱਥੇ 95% ਤੱਕ ਅਸੀਂ ਵਾਢੀ ਗੰਨੇ ਵੱਢਣ ਵਾਲੀਆਂ ਮਸ਼ੀਨਾਂ 'ਤੇ ਲਏ ਹਾਂ। ਸਿਰਫ 5% ਵਾਢੀ ਹੈ ਜਿਹੜੀ ਆਊਟ ਆਫ 100%, ਉਹ ਸਿਰਫ ਲੇਬਰ ਦੇ ਨਾਲ ਹੁੰਦੀ ਹੈ। ਸੋ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਅਪਰੋਕਸੀਮੇਟਲੀ ਅਸੀਂ 1% ਜਾਂ 2% 'ਤੇ ਹੀ ਹਾਂ, ਉਹ ਵੀ ਖਾਸ ਕਰਕੇ ABB ਸ਼ੂਗਰ ਮਿੱਲ ਦਸੂਆ ਦੇ ਨਾਲ ਜਾਂ ਰਾਣਾ ਸ਼ੂਗਰ ਮਿੱਲ ਬੁੱਟਰ ਦੇ ਨਾਲ। ਉਸ ਤੋਂ ਬਾਅਦ ਬਾਕੀ ਸਾਰੀ ਥਾਵਾਂ 'ਤੇ ਆਪਾਂ ਲੇਬਰ ਦੇ ਨਾਲ ਹੀ ਗੰਨਾ ਦੇ ਰਹੇ ਹਾਂ। ਸੋ ਸਾਡੀ ਕੋਸ਼ਿਸ਼ ਹੈ ਵੀ ਆਉਣ ਵਾਲੇ ਸਮੇਂ 'ਚ ਆਪਾਂ ਇੱਥੇ ਵੀ ਥੋੜ੍ਹਾ ਜਿਹਾ ਇਹਦੇ 'ਤੇ ਰੁਝੇਵਾਂ ਵਧਾਵਾਂਗੇ ਕਿਸਾਨਾਂ 'ਚ। ਇਸ ਤੋਂ ਬਾਅਦ ਤੁਹਾਨੂੰ ਗੰਨਾ ਵੱਢਣ ਵਾਲੀ ਮਸ਼ੀਨ ਵਰਤਣ ਦੇ ਫਾਇਦੇ ਕੀ ਨੇ ਅਤੇ ਤੁਸੀਂ ਕਿਵੇਂ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਬਿਹਤਰ ਕਰ ਸਕਦੇ ਹੋ। ਪਹਿਲਾਂ ਤਾਂ ਜੀ ਜਿਹੜਾ ਆਪਾਂ ਗੰਨਾ ਵੱਢਦੀ ਹੈ ਲੇਬਰ, ਉਹ ਥੱਲੜੇ ਪਾਸੇ ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਜੜ ਕਹਿ ਦਿੰਦੇ ਹਾਂ, ਅੰਗਰੇਜ਼ੀ 'ਚ ਆਪਾਂ ਨੋਡ ਕਹਿ ਦਿੰਦੇ ਹਾਂ, ਨੋਡ ਤੋਂ ਉੱਤੇ ਵੱਢਦੀ ਹੈ। ਸੋ ਜਿਹੜੀ ਗੰਨਾ ਵੱਢਣ ਵਾਲੀ ਮਸ਼ੀਨ ਹੈ ਇਹ ਜਮ੍ਹਾਂ ਜੜ ਤੋਂ ਤੁਹਾਡਾ ਗੰਨਾ ਵੱਢਦੀ ਹੈ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੈਕਸੀਮਮ ਗੰਨੇ ਦਾ ਵੇਟ ਹੁੰਦਾ ਹੈ, ਅਤੇ ਉਹਦੇ ਨਾਲ ਨਾਲ ਸਭ ਤੋਂ ਵੱਧ ਜੇ ਆਪਾਂ ਗੱਲ ਕਰੀਏ ਰਿਕਵਰੀ 'ਤੇ ਉੱਥੇ ਹੁੰਦੀ ਹੈ। ਸੋ ਤਾਂ ਕਰਕੇ
ਇਹ ਬੋਟਮ ਰੋਡ ਤੋਂ ਹਾਰਵੈਸਟਿੰਗ ਕਰਦੀ ਹੈ, ਜਿਹਦੇ ਕਰਕੇ ਤੁਹਾਡਾ ਝਾੜ ਵੀ ਵਧੂਗਾ ਜਿਹੜਾ ਲੇਬਰ ਛੱਡ ਦਿੰਦੀ ਹੈ। ਸੋ ਦੂਸਰੀ ਗੱਲ ਜਿਹੜਾ ਸਭ ਤੋਂ ਵੱਧ ਤੁਹਾਡਾ ਬੈਨੀਫਿਟ ਆ ਇਹ ਹੈ ਵੀ ਲੈਸ ਜਿਹੜਾ ਘੱਟ ਤੁਹਾਡਾ ਸਮਾਂ ਯੂਜ਼ ਹੁੰਦਾ ਹੈ ਕਿੱਲਾ ਵੱਢਣ ਵਾਸਤੇ। ਕਿੱਥੇ ਤੁਸੀਂ ਦਿਹਾੜੀ ਦੇ ਵਿੱਚ ਇੱਕ ਕਿੱਲਾ ਹਾਰਵੈਸਟ ਕਰਦੇ ਹੋ ਲੇਬਰ ਦੇ ਨਾਲ 8 ਤੋਂ 10 ਬੰਦਿਆਂ ਦੇ ਨਾਲ, ਇਹਦੇ ਨਾਲ ਤੁਸੀਂ 4 ਤੋਂ 5 ਕਿੱਲਿਆਂ ਦੀ ਤੁਹਾਡੀ ਔਸਤ ਆਉਂਦੀ ਹੈ ਕੀ ਨਾ ਗੰਨਾ ਹਾਰਵੈਸਟ ਕਰਨ ਦੀ। ਤੀਸਰਾ ਜਿਹੜਾ ਤੁਹਾਡਾ ਸਭ ਤੋਂ ਵੱਧ ਬੈਨੀਫਿਟ ਆ ਕਿ ਤੁਸੀਂ ਪਰਚੀ ਦੀ ਉਡੀਕ ਕਰਦੇ ਹੋ ਜਦੋਂ ਤੁਸੀਂ ਗੰਨੇ ਦੀ ਖੇਤੀ ਕਰਦੇ ਹੋ, ਜਦੋਂ ਤੁਹਾਡੀ ਪਰਚੀ ਨਿਕਲਦੀ ਹੈ ਉਸ ਤੋਂ ਬਾਅਦ ਤੁਸੀਂ ਗੰਨਾ ਵੱਢ ਕੇ ਅਤੇ ਮਿਲ 'ਚ ਲੈ ਕੇ ਜਾਂਦੇ ਹੋ। ਜੇ ਤੁਸੀਂ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਵਰਤਦੇ ਹੋ ਤਾਂ ਅਸੀਂ ਤੁਹਾਡਾ ਸ਼ੂਗਰ ਮਿਲ ਦੇ ਨਾਲ ਟਾਈਅਪ ਕਰਵਾਉਂਦੇ ਹਾਂ ਕਿ ਜਿਹੜੇ ਖੇਤ ਦੇ ਵਿੱਚ ਮਸ਼ੀਨ ਚੱਲੂਗੀ ਉਸੇ ਖੇਤ ਦੀ ਡਾਇਰੈਕਟ ਅਸੀਂ ਪਰਚੀ ਮਿਲ ਤੁਹਾਨੂੰ ਕੱਢ ਕੇ ਦਿੰਦੀ ਹੈ, ਕਿਉਂਕਿ 24 ਘੰਟਿਆਂ ਦੇ ਵਿੱਚ ਇਹ ਗੁੱਲੀਆਂ ਕੱਟਦੀ ਹੈ। ਸੋ 24 ਘੰਟਿਆਂ ਦੇ ਅੰਦਰ ਤੁਹਾਡਾ ਗੰਨਾ ਕਰੱਸ਼ ਹੋ ਸਕੇ। ਸੋ ਇਹਦੇ ਲਈ ਤੁਹਾਨੂੰ ਇੱਕ ਡਾਇਰੈਕਟ ਲਾਈਨ ਮਿਲਦੀ ਹੈ ਅਤੇ ਤੁਹਾਡੇ ਲਈ ਇੱਕ ਸਪੈਸ਼ਲ ਪਰਚੀ ਸਿਸਟਮ ਬਣਾਇਆ ਜਾਂਦਾ ਮਿਲ ਦੇ ਨਾਲ ਕਿ ਤੁਸੀਂ ਸਿੱਧੀ ਜਿਹੜਾ ਤੁਹਾਡੀ 1.5 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਪਰਚੀ ਨਿਕਲੂਗੀ ਉਹ ਤੁਹਾਡੀ ਅਸੀਂ ਪਹਿਲਾਂ ਐਡਵਾਂਸ ਦੇ ਵਿੱਚ ਇਹਦੇ ਵਿੱਚ ਨਿਕਲ ਸਕਦੀ ਹੈ। ਬਟ ਉਹ ਸਾਰਾ ਚਾਰਟ ਬਣੂਗਾ ਕਿੱਲਿਆਂ ਦਾ ਮਿਲ ਦੇ ਨਾਲ ਪਹਿਲਾਂ ਤੁਹਾਡਾ ਬੈਠ ਕੇ, ਉਸ ਤੋਂ ਬਾਅਦ ਮਿਲ ਨੂੰ ਅਤੇ ਤੁਹਾਨੂੰ ਕੀ ਫਾਇਦਾ ਹੈ। ਜਿਵੇਂ ਫੈਸਟੀਵਲ ਸੀਜ਼ਨ ਦੇ ਵਿੱਚ ਲੇਬਰ ਹੌਲੀਆਂ 'ਤੇ ਬਹੁਤ ਜ਼ਿਆਦਾ ਚਲੀ ਜਾਂਦੀ ਹੈ ਅਤੇ ਆਪਣੇ ਕੋਲ ਬਹੁਤ ਜ਼ਿਆਦਾ ਘਾਟ ਪੈ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਤੁਹਾਨੂੰ ਉਹ ਜਿਹੜੀ ਲੇਬਰ ਦੀ ਘਾਟ ਕਰਕੇ ਆਪਣਾ ਗੰਨਾ ਖੜਿਆ ਰਹਿ ਜਾਂਦਾ ਜਾਂ ਮਿਲ ਦੀ ਪੂਰੀ ਸਪਲਾਈ ਅਸੀਂ ਨਹੀਂ ਦੇ ਪਾਉਂਦੇ। ਸੋ ਉਹ ਸਪਲਾਈ ਦੇ ਵਿੱਚ ਗੈਪ ਨਹੀਂ ਆਉਂਦਾ। ਇਸ ਤੋਂ ਬਾਅਦ ਜਿਹੜਾ ਆਪਾਂ ਛੇਤੀ ਤੋਂ ਛੇਤੀ ਕਿਸਾਨ ਨੂੰ ਕੀ ਸੁਵਿਧਾ ਦੇ ਸਕਦੇ ਹਾਂ ਕਿ ਛੇਤੀ ਤੋਂ ਛੇਤੀ ਉਹਦਾ ਖੇਤ ਵਿਹਲਾ ਕਰ ਦਈਏ ਅਤੇ ਉਹ ਕਿਸੇ ਹੋਰ ਕੰਮ ਲਈ ਆਪਣਾ ਖੇਤ ਵਰਤ ਸਕੇ। ਸੋ ਉਹ ਵੀ ਇੱਕ ਬਹੁਤ ਵੱਡਾ ਲਾਭਦਾਇਕ ਆ। ਸ਼ੂਗਰ ਮਿੱਲਾਂ ਨੂੰ ਇਹਦਾ ਇਹ ਫਾਇਦਾ ਵਾ ਕਿ ਉਹਨਾਂ ਨੂੰ ਵੱਧ ਰਿਕਵਰੀ ਵਾਲਾ ਗੰਨਾ ਮਿਲ ਜਾਂਦਾ ਜੀ। ਸੋ ਬਿਕੋਜ਼ ਤੁਹਾਡਾ ਇਹਦੇ ਲਈ ਡਾਇਰੈਕਟ ਲਾਈਨ ਲੱਗੀ ਹੁੰਦੀ ਹੈ, ਵਿਦਨ 4 ਤੋਂ 5 ਘੰਟਿਆਂ ਦੇ ਅੰਦਰ ਅੰਦਰ ਗੰਨਾ ਪਹੁੰਚ ਜਾਂਦਾ ਸ਼ੂਗਰ ਮਿਲਸ ਦੇ ਵਿੱਚ ਅਤੇ ਰਿਕਵਰੀ ਦੇ ਵਿੱਚ ਵੀ ਬਹੁਤ ਫਰਕ ਪੈਂਦਾ। ਇਸ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਤੁਹਾਨੂੰ ਹੁਣੇ ਦੱਸ ਕੇ ਗਏ ਸੀ ਵੀ ਹੋਰ ਵਾਧੇ ਲਈ ਆਪਾਂ ਕੀ ਕਰ ਸਕਦੇ ਹਾਂ, ਉਹਦੇ ਵਿੱਚ ਐਗਰੋਨੋਮੀ ਆ ਜਾਂਦੀ ਆ ਕਿ ਆਪਾਂ ਗੰਨਾ ਬੀਜਣਾ ਕਿਵੇਂ ਹੈ ਜਿਹੜਾ ਸਭ ਤੋਂ ਮੇਨ ਚੀਜ਼ ਆ। ਸੋ ਉਹਦੇ ਵਿੱਚ ਪਹਿਲਾਂ ਤਾਂ ਤੁਸੀਂ ਜਿਹੜਾ ਗੰਨਾ ਖੇਤ ਆਈਡੈਂਟੀਫਾਈ ਕਰਨੇ ਨੇ ਉਹ 15 ਤੋਂ 20 ਕਿਲੋਮੀਟਰ ਦੇ ਘੇਰੇ ਦੇ ਅੰਦਰ ਅੰਦਰ ਹੋਣ। ਦੂਸਰੀ ਗੱਲ ਜਿਹੜੀ ਤੁਹਾਡੀ ਮਿੱਟੀ ਦੀ ਕਿਸਮ ਹੈ ਉਹਦੇ ਅਕੋਰਡਿੰਗਲੀ ਤੁਸੀਂ PAU ਦੇ ਨਾਲ ਸੰਪਰਕ ਕਰਕੇ ਜਾਂ KVK ਜਾਂ ਲੋਕਲ ਆਪਣੇ ਬਲਾਕ ਅਫਸਰ ਸਾਹਿਬ ਦੇ ਨਾਲ ਸੰਪਰਕ ਕਰਕੇ ਉਹਦੇ ਅਕੋਰਡਿੰਗਲੀ ਆਪਣਾ ਬੀਜ ਤਿਆਰ ਕਰੋ। ਫਿਰ ਜਿਹੜਾ ਤੁਹਾਡੇ ਪਲਾਟ ਦੀ ਲੰਬਾਈ ਹੈ ਉਹ ਘੱਟੋ ਘੱਟ 100 ਮੀਟਰ ਹੋਵੇ ਵੀ ਜਿਹੜਾ ਮਸ਼ੀਨ ਨੂੰ ਮੁੜਨ ਦੇ ਵਿੱਚ ਅਤੇ ਤੁਹਾਡੀ ਡੀਜ਼ਲ ਦੀ ਖਪਤ ਘੱਟ ਹੋਵੇ ਅਤੇ ਉਹਨੂੰ ਛੇਤੀ ਮੁੜਨਾ ਨਾ ਪਵੇ। ਸੋ ਲੰਬੇ ਰੋਕ ਗੰਨਾ ਲੱਗਿਆ ਹੋਵੇ ਅਤੇ ਜਿਹੜਾ ਸਭ ਤੋਂ ਮੇਨ ਚੀਜ਼ ਆ ਗੰਨਾ ਜੇ ਤੁਸੀਂ ਲਗਾਉਣਾ ਚਾਹੋਗੇ ਕਾਫ਼ੀ ਹੱਦ ਤੱਕ ਰੁਝਾਨ ਵੱਧ ਚੁੱਕਿਆ ਜੇ ਤੁਸੀਂ ਮਸ਼ੀਨਾਂ ਨਾਲ ਵੱਢਣਾ ਕਿ ਜਿਹੜੀ ਤੁਹਾਡੀ ਰੋ ਟੂ ਰੋ ਸਪੇਸਿੰਗ ਆ ਉਹ ਘੱਟੋ ਘੱਟ 4 ਫੁੱਟ ਪਲਾਂਟੇਸ਼ਨ 'ਤੇ ਹੋਵੇ। ਕਈ 4 'ਤੇ ਕਰਦੇ ਆ, ਕਈ 4.25 'ਤੇ ਕਰਦੇ ਆ, ਜਿਵੇਂ ਡਾਕਟਰ ਸਾਹਿਬ ਦੱਸਦੇ ਸੀ ਵੀ ਟ੍ਰੈਂਚਰ ਵਰਗੀਆਂ ਮਸ਼ੀਨਾਂ ਵੀ ਆਉਂਦੀਆਂ ਨੇ। ਸੋ ਸਾਡੇ ਉਹ ਟਾਈਅਪ ਵੀ ਹੈਗੇ ਆ ਵਧੀਆ ਵੱਖਰੇ ਵੱਖਰੇ ਬ੍ਰਾਂਡਾਂ ਦੇ ਨਾਲ ਜਾਂ ਵੱਖਰੇ ਵੱਖਰੇ ਮੈਨੂਫੈਕਚਰ ਦੇ ਨਾਲ, ਤੁਸੀਂ ਸਾਡੇ ਨਾਲ ਵੀ ਸੰਪਰਕ ਕਰਕੇ ਉਹ ਟ੍ਰੈਂਚਰ ਬਣਵਾ ਸਕਦੇ ਹੋ। ਸੋ 4 ਫੁੱਟ ਪਲਾਂਟੇਸ਼ਨ ਦੇ ਉੱਤੇ ਗੰਨਾ ਸਭ ਤੋਂ ਜ਼ਿਆਦਾ ਮੇਨ ਜ਼ਰੂਰੀ ਹੈ ਜੇ ਤੁਸੀਂ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਦੇ ਨਾਲ ਗੰਨਾ ਹਾਰਵੈਸਟ ਕਰਦੇ ਹੋ। ਅਤੇ ਸਿੰਗਲ ਸੀਡ ਤੁਸੀਂ ਸੋ ਕਰਨਾ ਰੈਦਰ ਦੈਨ ਜਿੱਦਾਂ ਤੁਸੀਂ ਆਪਾਂ ਡਬਲ ਸੀਡ ਸੋ ਕਰਦੇ ਹਾਂ। ਸੋ
ਬੈੱਡ ਤੇ ਨਰਸਰੀ ਨੂੰ ਸੀਡ ਲੱਗੇ, 4 ਫੁੱਟ ਪਲਾਂਟੇਸ਼ਨ ਤੇ ਹੋਵੇ ਤੇ ਲੰਬੇ ਰੋਕ ਗੰਨਾ ਲੱਗੇ, ਸੋ ਦੈਟ ਵੀ ਤੁਹਾਡਾ ਡੀਜ਼ਲ ਦੀ ਕੰਜ਼ੰਪਸ਼ਨ ਘੱਟ ਲੱਗੇ ਤੇ ਤੁਹਾਡਾ ਆਊਟਪੁੱਟ ਵੱਧ ਆ ਸਕੇ, ਸੋ ਉਹਦੇ ਉੱਤੇ ਹੈ। ਉਸ ਤੋਂ ਬਾਅਦ ਜਿਹੜੀਆਂ ਬਾਕੀ ਐਕਟੀਵਿਟੀਜ਼ ਨੇ ਜਿਹਨੂੰ ਆਪਾਂ ਇੰਟਰਕਲਟੀਵੇਸ਼ਨ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਆਰਥਿਕ ਆਪਾਂ ਮਿੱਟੀ ਚੜ੍ਹਾਉਣਾ ਕਹਿ ਦਿੰਦੇ ਹਾਂ, ਪਹਿਲੀ ਤੁਸੀਂ ਮਿੱਟੀ ਟਾਈਮਲੀ ਜਿਹੜਾ ਉਹਦੇ ਵਾਸਤੇ ਇਕਵਿਪਮੈਂਟ ਵੱਖਰੇ ਵੱਖਰੇ ਸਾਡੇ ਆਉਂਦੇ ਆ, ਉਹਨਾਂ ਨੂੰ ਵਰਤੋ ਤੇ ਉਹਨਾਂ ਨੂੰ ਵਰਤ ਕੇ ਤੇ ਮੁੜ ਕੇ ਉਹਦੇ ਝਾੜ ਦੇ ਵਿੱਚ ਤੁਸੀਂ ਫਿਰ ਅੰਤਰ ਵੇਖੋ ਵੀ ਕੀ ਹੈ। ਜਿਵੇਂ ਡਾਕਟਰ ਸਾਹਿਬ ਨੇ ਇੱਕ ਬਹੁਤ ਸੋਹਣੀ ਗੱਲ ਕਹੀ ਸੀ, ਸ਼ਾਇਦ ਤੁਸੀਂ ਸਾਰਿਆਂ ਨੇ ਸੁਣੀ ਹੋਵੇ ਕਿ ਗੰਨਾ ਬੀਜਣ ਤੋਂ ਪਹਿਲਾਂ ਤਹਿ ਤੋੜ ਹਲਾਂ ਦੇ ਨਾਲ ਤੁਸੀਂ ਪਹਿਲਾਂ ਡੂੰਘਾ ਖੇਤ ਤਿਆਰ ਕਰੋ, ਮੁੜ ਕੇ ਪਲੋਇੰਗ ਜ਼ਰੂਰ ਕਰੋ। ਸੋ ਜਿਹੜੀ ਆਪਾਂ ਪ੍ਰੈਕਟਿਸ ਬਹੁਤ ਜ਼ਿਆਦਾ ਲੀਵ ਕਰ ਚੁੱਕੇ ਹਾਂ, ਸੋ ਤਹਿ ਤੋੜ ਹਲਾਂ ਦੇ ਨਾਲ ਨਾਲ ਇੰਟਰਕਲਟੀਵੇਸ਼ਨ, ਅਰਥਿੰਗ ਅੱਪ ਤੇ ਗੰਨੇ ਦੀ ਬਿਜਾਈ ਤੇ 4 ਫੁੱਟ ਪਲਾਂਟੇਸ਼ਨ ਕੰਪਲੀਟ ਮੈਕਨਾਈਜੇਸ਼ਨ ਦੇ ਉੱਤੇ ਤੁਹਾਨੂੰ ਆਉਣਾ ਪਊਗਾ ਜੇ ਤੁਸੀਂ ਇਹਦੇ ਵਾਸਤੇ ਚਾਹੁੰਦੇ ਹੋ। ਉਸ ਤੋਂ ਬਾਅਦ ਅਸੀਂ ਟਰੈਕਟਰਸ ਦੇ ਵਿੱਚ ਵੀ 2 ਮਾਡਲ ਸਪੈਸ਼ਲ ਦਿੰਦੇ ਹਾਂ ਇਹਦੇ ਨਾਲ ਨਾਲ, ਇੱਕ ਤਾਂ ਗੰਨਾ ਵੱਢਣ ਵਾਲੀ ਮਸ਼ੀਨ ਦੇ ਨਾਲ 3630 ਸੁਪਰ ਤੇ 3630 ਸੁਪਰ ਪਲੱਸ ਜਿਹੜੇ ਇਨਫਿਲਟਰਸ ਦੇ ਉੱਤੇ ਨਾਲ ਲੱਗਦੇ ਨੇ ਉਹਨਾਂ ਦੇ ਨਾਲ ਦਿੰਦੇ ਹਾਂ। ਤਾਂ ਤੁਹਾਡੀ ਇੰਟਰਕਲਟੀਵੇਸ਼ਨ ਵਾਸਤੇ ਅਸੀਂ ਨਿਊਲੀ ਲਾਂਚ ਕੀਤਾ ਸਪੈਸ਼ਲੀ ਗੰਨੇ ਵਾਸਤੇ ਟਰੈਕਟਰ ਸਿੰਬਾ 20 ਹਾਰਸਪਾਵਰ ਤੇ 30 ਹਾਰਸਪਾਵਰ ਵਾਸਤੇ ਜਿਹੜਾ ਤੁਸੀਂ ਮਿੱਟੀ ਚੜ੍ਹਾਉਣ ਲਈ ਵਰਤ ਸਕਦੇ ਹੋ ਜਾਂ ਬਾਕੀ ਚੀਜ਼ਾਂ ਲਈ ਵਰਤ ਸਕਦੇ ਹੋ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਇੰਨੇ ਕੁ ਚੀਜ਼ਾਂ ਦੇ ਨਾਲ ਆਪਣਾ ਜਿਹੜਾ ਦਿੱਤਾ ਹੋਇਆ ਟਾਈਮ ਸੀ ਉਹਨੂੰ ਮੈਂ ਕੰਜ਼ਿਊਮ ਕਰਦਾ ਅਤੇ ਇਹਨੂੰ ਖਤਮ ਕਰਦਾ। ਬਾਕੀ ਤੁਸੀਂ ਮੇਰਾ ਫੋਨ ਨੰਬਰ ਜ਼ਰੂਰ ਲਿਖ ਲਓ ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਗੰਨੇ ਵਾਲੀ ਵੱਢਣ ਮਸ਼ੀਨ ਨੂੰ ਲੈ ਕੇ, ਭਾਵੇਂ ਇਹਦੇ ਨਾਲ ਬਾਕੀ ਕਿਸੇ ਵੀ ਰੇਂਜ ਨੂੰ ਲੈ ਕੇ, ਭਾਵੇਂ ਮਿੱਟੀ ਚੜ੍ਹਾਉਣ ਨੂੰ ਲੈ ਕੇ ਜਾਂ ਖੇਤ ਤਿਆਰ ਕਰਨ ਨੂੰ ਲੈ ਕੇ, ਸੋ ਤੁਸੀਂ ਉਹ ਕੋਈ ਵੀ ਸਾਨੂੰ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ, ਭਾਵੇਂ ਟਰੈਕਟਰਾਂ ਨੂੰ ਲੈ ਕੇ ਜਾਂ ਕਿਸੇ ਵੀ ਮਿਲ ਦੇ ਨਾਲ ਟਾਈ ਅਪ ਕਰਨ ਵਾਸਤੇ। ਸੋ ਮੇਰਾ ਨਾਮ ਸੁਖਮਨ ਹੈ ਜੀ, ਮੈਂ ਪੰਜਾਬ ਸਟੇਟ ਦੇਖਦਾ ਨਿਊ ਹਾਲੈਂਡ ਵੱਲੋਂ। ਸੋ ਮੇਰਾ ਨੰਬਰ ਹੈ 9696 9666 9696 000062। ਸੋ ਮੈਂ ਸਾਰੇ ਕਿਸਾਨਾਂ ਵੀਰਾਂ ਦਾ ਫਿਰ ਤੋਂ ਇੱਕ ਵਾਰੀ ਤਹਿ ਦਿਲੋਂ ਧੰਨਵਾਦੀ ਹਾਂ ਵੀ ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਸਾਡੇ ਅੱਜ ਇਸ ਛੋਟੇ ਜਿਹੇ ਉਪਰਾਲੇ ਦੇ ਉੱਤੇ ਆਏ ਹੋ, ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਸਾਰੇ ਕਿਸਾਨ ਵੀਰਾਂ ਦਾ ਅਤੇ ਸਾਰੇ ਮੈਂਬਰ ਸਾਹਿਬਾਨ ਦਾ, ਸਾਰੇ ਮਹਿਕਮਾ ਸਾਹਿਬ ਦਾ ਵੀ ਤੁਸੀਂ ਸਾਡੇ ਛੋਟੇ ਜਿਹੇ ਉਪਰਾਲੇ ਸ਼ਿਰਕਤ ਕੀਤੀ ਹੈ, ਬਹੁਤ ਬਹੁਤ ਧੰਨਵਾਦ ਜੀ। ਸਰ ਆਪਣੇ ਅਭੀ ਜੋ ਤਮਾਮ ਬਾਤਾਂ ਬਤਾਈ ਹੈ ਉਸਸੇ ਸੰਬੰਧਿਤ ਇੱਕ ਸਵਾਲ ਹਮਾਰੇ ਕਿਸਾਨੋਂ ਸੇ ਪੂਛੇ ਔਰ ਜਿਨਕੋ ਵੀ ਜਵਾਬ ਪਤਾ ਹੋ ਸਿਰਫ ਹਾਥ ਆਪ ਉਠਾਏਂਗੇ, ਮਾਈਕ ਆਪ ਤੱਕ ਆਏਗਾ, ਉਸਕੇ ਬਾਅਦ ਸਵਾਲ ਕਾ ਜਵਾਬ ਆਪਕੋ ਦੇਣਾ ਹੈ ਸਰ। ਮੈਂ ਇਹ ਗੰਨੇ ਦੀ ਮੈਕਨਾਈਜੇਸ਼ਨ ਨੂੰ ਲੈ ਕੇ ਇਹਦੀ ਵਾਢੀ ਨੂੰ ਲੈ ਕੇ ਇੱਕ ਗੱਲ ਕਹੀ ਸੀ ਕਿ ਜੇ ਤੁਸੀਂ ਵਧੀਆ ਆਊਟਪੁੱਟ ਲੈਣਾ ਚਾਹੁੰਦੇ ਹੋ ਤੇ ਛੇਤੀ ਗੰਨੇ ਦੀ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਨਾਲ ਵੱਧ ਤੋਂ ਵੱਧ ਕੰਮ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਜ਼ਰੂਰੀ ਹੈ ਗੰਨੇ ਦੀ ਬਿਜਾਈ। ਸੋ ਜਿਹੜੀ ਉਹ ਬਿਜਾਈ ਤੁਸੀਂ ਕਰਨੀ ਹੈ ਉਹ ਕਿੰਨੇ ਫਿੱਟ ਤੇ ਕਰਨੀ ਹੈ? 4 ਫੁੱਟ ਤੇ। ਤਾਲੀਆਂ ਇੱਕ ਵਾਰ ਜ਼ੋਰਦਾਰ ਵਜਾ ਦੀਜੀਏ। ਔਰ ਇਸਕੇ ਇਲਾਵਾ ਨਿਊ ਹਾਲੈਂਡ ਕਾ ਟੋਲ ਫ੍ਰੀ ਨੰਬਰ ਹੈ 1-800-419-0124। ਅਗਰ ਆਪ ਨਿਊ ਹਾਲੈਂਡ ਕੇ ਕਿਸੀ ਕੰਬਾਈਨ ਕੇ ਬਾਰੇ ਮੇਂ ਟਰੈਕਟਰ ਕੇ ਬਾਰੇ ਮੇਂ ਕੁਛ ਵੀ ਜਾਨਣਾ ਚਾਹਤੇ ਹੈ ਤੋ ਉਸ ਟੋਲ ਫ੍ਰੀ ਨੰਬਰ ਪਰ ਸੰਪਰਕ ਕਰ ਸਕਤੇ ਹੈ। ਔਰ ਬਿਨਾ ਦੇਰੀ ਕੀਏ ਅਬ ਕਾਰਜਕ੍ਰਮ ਕੋ ਆਗੇ ਬੜਾਤੇ ਹੈ ਔਰ ਮੈਂ ਮੰਚ ਪਰ ਆਮੰਤ੍ਰਿਤ ਕਰਨਾ ਚਾਹੂੰਗੀ ਦੀਪਕ ਕੁਮਾਰ ਸਰ ਕੋ, ਸੀਨੀਅਰ ਸੇਲਸ ਐਗਜ਼ੀਕਿਊਟਿਵ ਪੰਜਾਬ ਧਾਨੁਕਾ ਐਗਰੀਟੈਕ ਲਿਮਿਟਿਡ ਸੇ। ਸਰ ਕਿਰਪਿਆ ਸਟੇਜ ਪਰ ਆਏ ਔਰ ਹਮਾਰੇ ਕਿਸਾਨੋਂ ਕੋ ਬਤਾਏ ਕਿ ਇੰਡੀਆ ਕਾ ਪ੍ਰਣਾਮ ਹਰ ਕਿਸਾਨ ਕੇ ਨਾਮ ਕੈਂਪੇਨ ਕਿਆ ਹੈ ਔਰ ਧਾਨੁਕਾ ਕੇ ਪਾਸ ਕਿਆ ਕੁਛ ਖਾਸ ਹੈ ਗੰਨਾ ਕਿਸਾਨੋਂ ਕੇ ਲੀਏ। ਮੰਚ ਪਰ ਉਪਸਥਿਤ ਸਭੀ ਵਿਸ਼ਿਸ਼ਟ ਮਹਾਨੁਭਾਵ, ਦੂਰ ਦਰਾਜ ਕੇ ਇਲਾਕੇ ਸੇ ਆਏ ਹੋਏ ਸਭੀ ਕਿਸਾਨ ਭਾਈਓ ਕਾ ਧਾਨੁਕਾ ਕੀ ਤਰਫ ਸੇ ਹਾਰਦਿਕ ਅਭਿਨੰਦਨ ਸਵਾਗਤ ਹੈ। ਧਾਨੁਕਾ ਨੇ ਇੱਕ ਇੰਡੀਆ ਮੇਂ ਮੁਹਿੰਮ ਚਲਾਈ ਹੈ ਜਿਸਕੇ ਤਹਿਤ ਹਮ
जो हमारे अन्नदाता हैं किसान, उनके लिए एक अलग से स्लोगन दिया है, इंडिया का परिणाम हर किसान के नाम। ये कुछ धानुका के बारे में है। धानुका कंपनी की जो शुरुआत हुई थी वो 1980 में हुई थी और इसका जो अभी का टर्नओवर है वो यूएस डॉलर में 310 मिलियन और सीपीसी में 180 मिलियन है। 38 वर्षों से लगभग इंडिया के अलग अलग क्षेत्रों में सभी दवाइयों को ये पहुंचा रही है। 90 से ज़्यादा हमारे प्रोडक्ट्स हैं जो सभी के सभी अलग टाइप के हैं, मतलब न्यू प्रोडक्ट्स हैं। 400 उनकी पैकिंग्स अवेलेबल हैं, 38 से ज़्यादा गोदाम हैं इंडिया के अंदर और 6500 से ज़्यादा जो डिस्ट्रीब्यूटर का नेटवर्क है वो है। ये इसकी कुछ गुणवत्ता के प्रमाण हैं जो सर्टिफिकेट हैं ISO के। धानुका ने अभी रिसेंटली एक नया अपना डार्ट सेंटर शुरू किया है जो हरियाणा के अंदर है। ये हमारा रिसर्च और डेवलपमेंट का डार्ट सेंटर है जिसके अंदर नई वैज्ञानिकों की जो टीम है वो नए प्रोडक्ट्स डेवलप कर रही है और उन प्रोडक्ट्स को आप तक पहुंचाने का काम धानुका कर रही है। ये कुछ सुविधाएँ हैं जो डार्ट सेंटर के अंदर हैं। 11 से ज़्यादा उसमें प्रयोगशालाएँ हैं, उसमें आपके सभी कीट रोग और जो खरपतवार के बीज वगैरह हैं उनके लिए एक अलग से बैंक बनाया गया है। उन बीज, वो जो बीज हैं खरपतवार वगैरह के, उन सबको वहाँ उगाकर उनके ऊपर दवाइयों के, नई दवाइयों के प्रयोग कर कर देखा जाता है कि भाई ये दवाइयाँ कितनी कारगर हैं उन पे। ये एक बायोलॉजिक की नई डिवीजन शुरू की है कंपनी ने जिसके तहत हम बायो फर्टिलाइजर, इंसेक्टिसाइड और फंगिसाइड आपको मुहैया करा रहे हैं। जैसा कि अपना एरिया गन्ने का एरिया है तो गन्ने में धानुका का क्या स्पेशल प्रोडक्ट्स आते हैं और हम उन्हें कैसे यूज करते हैं उसके बारे में बात करेंगे। ये कुछ प्रोडक्ट हैं जो गन्ने के हैं, 0 से 35 दिन डेट ऑफ प्लांटिंग के बाद के हैं। इसमें हम न्यूट्रिशन में माइकोर, वाइट गर्व के लिए वाइट एक्स, मोथे के लिए सैम्प्रा, टॉप बोरर के लिए मोर्टार और पोका बोइंग के लिए कोनिका, अपनी जमीन की उर्वरक क्षमता जो है उसको बढ़ाए रखने के लिए या बनाए रखने के लिए कुछ बायोलॉजिकल बायो प्रोडक्ट्स हम लोग यूज करते हैं। उसमें धानुका का प्रोडक्ट आता है माइकोर। माइकोर एक बायो फर्टिलाइजर है जो जड़ों का विकास करता है मिट्टी के अंदर और प्लांट की जो न्यूट्रेंट अपटेक क्षमता है उसको बढ़ाता है। माइकोर की जो गन्ने में डोज है वो 8 किलोग्राम प्रति एकड़ की डोज है। इसको आप जब भी गन्ने को पानी दोगे, किसी भी फर्टिलाइजर के साथ मिक्स करके इसको डाल सकते हैं। जो इसका बेस्ट टाइम होता है डालने का वो जिस टाइम गन्ना आपका 1 से 1.5 महीने का हो उस टाइम आप इसको डालें तो उसका सबसे अच्छा रिजल्ट आपको मिलेगा। ये माइकोर के कुछ रिजल्ट हैं जो फार्मर प्रैक्टिस है और माइकोर की प्रैक्टिस है। इसमें आप देख सकते हैं कि जो जड़ है, जड़ों का जो जाल है वो कितना ज़्यादा बढ़ा हुआ है इसमें। ये कुछ पत्तियाँ हैं जिन पे माइकोर और फार्मर प्रैक्टिस का अलग अलग आप रिजल्ट देख सकते हैं। जो जिधर माइकोर डाला था उस पत्ती का जो साइज है वो थोड़ा ज़्यादा छोड़ा है और इसमें क्लोरोफिल ज़्यादा है और ये थोड़ी हरी है। गन्ने की फसल में एक बहुत बड़ी कीड़े की जो समस्या है वो वाइट गर्व होता है। वाइट गर्व की अलग अलग स्टेजेस हैं जिसमें एग, लिम्स, प्यूपा और अडल्ट हैं। डैमेज क्या करता है वाइट गर्व या मोटा सुंडा, हुआ आप दोनों इनमें फर्क देख सकते हो। जो गुल्ली है उसको बिल्कुल डैमेज कर देता है। वाइट गर्व की समस्या को
रोकने के लिए है, उसके समाधान के लिए एक बायोलॉजिकल प्रोडक्ट धानुका ने दिया है जिसका नाम है वाइटेक्स। इसमें एंटीमो पैथोजेनिक एक फंगस होती है जिसको अलग अलग मिट्टी में अलग अलग टेम्परेचर पे उसका जो जहर है उसको देखकर उसको परीक्षण किया गया है और इसके 1 ग्राम के अंदर लगभग 2 करोड़ जीवाणु जो है इस फंगस के होते हैं। ये CIBRC से रजिस्ट्रेशन है इसका, ये व्हाइट गर्ब होता है। और जो वाइटेक्स है आपका वाइटेक्स व्हाइट गर्ब पे रिकमेंड है, टर्माइट या दीमक जो होती है उस पर भी रिकमेंड है और सभी प्रकार की जो सुंडी होती है उस पर ये प्रोडक्ट रिकमेंड है। इस तरह से काम करता है। जो वाइटेक्स है वाइटेक्स को जब आप डालते हो तो ये क्या काम करता है, जो सुंडी या कीड़ा होता है उसकी जो स्किन होती है उसकी जो त्वचा होती है उसके ऊपर ये अटैक करता है और त्वचा के राही के अंदर जाता है। उसके बाद उसके जो ब्लड होता है ब्लड के अंदर इन्फेक्शन करता है और वो जो कीड़ा या सुंडी होती है वो 2 दिन के अंदर मर जाती है। जब वो मरती है तो उसके मरने के बाद उसका जो शरीर होता है उसके शरीर से टॉक्सिन जो पदार्थ हैं वो बाहर निकलते हैं जो उसकी पूरी स्किन के ऊपर फैल जाते हैं और जिस तरह से आप देख रहे हो उसकी पूरी स्किन पे ये हरे रंग की एक परत बन जाती है। उसके बाद ये जो परत है ये आगे डेवलप होती रहती है और जितने भी कीड़े इसके संपर्क में आते हैं उन सभी को ये इन्फेक्ट करती है, उन सभी के अंदर इसका इन्फेक्शन आ जाता है और उनके अंदर भी सेम यही प्रोसेस होके वो भी मर जाते हैं। गन्ने के अंदर जो खरपतवार है या नदीन है वो एक बहुत बड़ी समस्या है और उनमें भी जो सबसे बड़ी समस्या हम गिनते हैं वो मोथे को गिनते हैं। अभी थोड़ी देर पहले एक डॉक्टर साहब अभी बात कर रहे थे मोथे के बारे में भी, तो जो मोथा एक ऐसा नदीन है जो इजीली मरता नहीं है। जब आप इस पे कोई भी स्प्रे करते हो या इसमें आप गुड़ाई करते हो तो ये ऊपर से काट दिया जाता है तो दोबारा ये फिर से रीग्रोथ हो जाता है। अगर कोई आप इस पे नदीन नाशक की स्प्रे करते हो तो इसकी जो ऊपर से पत्तियां हैं वो एक बार के लिए जल जाती हैं लेकिन ये फिर से रीग्रोथ होके दोबारा चल पड़ता है। तो मोथे के समाधान के लिए धानुका ने एक प्रोडक्ट दिया है सैंप्रा। वैसे तो सैंप्रा गन्ने के किसानों में एक वेल नोन प्रोडक्ट है, इसके बारे में ज़्यादातर किसान जानते हैं। जिन लोगों ने यूज किया है वो इसके रिजल्ट के बारे में भी अच्छे से जानते हैं। सैंप्रा की जो खासियत है वो क्या है, मोथे पे सबसे ज़्यादा प्रभावी इसका नियंत्रण है, पोस्ट इमरजेंस हर्बिसाइड है, जैसे ही जब उगने के बाद मोथे को उसके ऊपर स्प्रे किया जा सकता है। गन्ने पे इसका कोई साइड इफेक्ट नहीं है। इसके अंदर 4 घंटे की रेन फास्टनेस होती है, स्प्रे करने के अगर 4 घंटे बाद बारिश आ जाए तो ये जो प्रोडक्ट है वो पूरी तरह से अपना काम करता है। इसका जो रिजल्ट है 15 से 30 दिनों के अंदर जो साइप्रस रूटेंडस होता है या मोथा होता है इसको बिल्कुल ये खत्म कर देता है। मोथे के खत्म ना होने की सबसे बड़ी जो वजह होती है वो ये है कि मोथा जो होता है उसकी जड़ के अंदर गांठें होती हैं। कोई भी नदीन नाशक उसको मोथे को तो खत्म कर देता है लेकिन वो जो गांठ होती है उन्हें खत्म नहीं कर पाता जिसकी वजह से वो दोबारा से रीग्रोथ हो जाता है। सैंप्रा की खासियत यही है कि ये 60-70% जो गांठें होती हैं जड़ में उन्हें ये बिल्कुल ख़त्म कर देता है जिसकी वजह से मोथे पे इसका बहुत ही अच्छा रिजल्ट है। ये आप देख सकते हैं, ये जो ऊपर आप देख रहे हैं ये गांठ होती है इसकी जड़ के अंदर। एक हाथ में जो आप देख रहे हैं जो वाइट है बिल्कुल, ये वो है जिसपे किसी नदीन नाशक की स्प्रे की थी और गांठें बिल्कुल एज इट इज बच गई। और दूसरे हाथ में जो आप देख रहे हो वो देख रहे हो गांठ जो है वो गल गई है। सैंप्रा मिट्टी के लिए बिल्कुल सेफ है क्योंकि ग्रीन ट्रायंगल एक प्रोडक्ट है ये, जो इसका जहर है वो किसी इंसान या जानवर पे कोई असर नहीं दिखाता है। करना कहाँ है,
जो सैंप्रा की आप स्प्रे करते हो 3 पत्ती से लेके 5 पत्ती तक का नदीन होना चाहिए। इससे बड़ा अगर नदीन होगा या फ्लावरिंग स्टेज पे होगा तो इसने काम नहीं करना है। 3 से 5 पत्ती के नदीन को सैंप्रा बहुत अच्छे से मारता है, बहुत अच्छे से इसका कंट्रोल है। सैंप्रा की जो डोज है 36 ग्राम प्रति एकड़ किले की डोज है, और ये 36 ग्राम, 18 ग्राम, 90 ग्राम पैकिंग में आपको मार्केट में अवेलेबल है। स्प्रे करते हुए एक चीज़ का ध्यान रखना है, जो पानी आप बरतोगे वो बिल्कुल साफ होना चाहिए, पानी के अंदर मिट्टी के कण बिल्कुल ना हो। ये कुछ खरपतवार हैं, खरपतवार नाशक हैं जिन्हें हम जनरली यूज करते हैं। बैरियर आप देख रहे हैं, धानुका का एक प्रोडक्ट आता है, वीडमार सुपर एक प्रोडक्ट है, और सैंप्रा। अभी तक तो जहाँ पे मोथे की समस्या थी या मोथे के साथ अदर नदी और भी ज़्यादा नदी थे अलग अलग प्रकार के, उन सबको ख़त्म करने के लिए हम सैंप्रा बैरियर और वीडमार सुपर की मिक्स करके स्प्रे करते थे, जिसकी वजह से सारे के सारे नदीन कंट्रोल हो जाते थे। इसमें जो सैंप्रा था 36 ग्राम, बैरियर 300 ग्राम और वीडमार सुपर 500 ml हम स्प्रे करते थे। ये कुछ रिजल्ट हैं जो हमने देखे हुए हैं, पहली सिंचाई के टाइम कैसा था, दूसरी सिंचाई और तीसरी सिंचाई में मोथा जो है वो बिल्कुल ख़त्म हो गया है। जिस जगह सैंप्रा की स्प्रे हो वहाँ ध्यान दिए रखना है 30 दिन तक उस जमीन के अंदर नमी होनी चाहिए जरूर। ये एक नया प्रोडक्ट है गन्ने के लिए, एक नया नदीन नाशक धानुका ने दिया है टाइजोम के नाम से। टाइजोम के अंदर एक विशेष खासियत है, अभी तक हम लोग अलग अलग दवाइयाँ मिक्स करके सभी नदीन को कंट्रोल कर रहे थे, लेकिन ये ऐसी दवाई है इसके साथ आपको और कोई दवाई मिलाने की जरूरत नहीं पड़ेगी गन्ने में। ये अकेली दवाई गन्ने के सभी जो खरपतवार हैं उन्हें कंट्रोल करेगी। निशान केमिकल्स जापान की एक कंपनी है, उसके साथ कोलिब्लाइज करके कंपनी ने ये प्रोडक्ट डेवलप किया है, और इस प्रोडक्ट की सप्लाई इस हफ्ते से पंजाब के अंदर शुरू हो जाएगी। इसके अंदर खासियत यही है, ब्रॉड स्पेक्ट्रम एक सिस्टमिक हर्बिसाइड है जो सभी तरह के जो नदीन है अलग अलग तरह के उन सभी को कंट्रोल करता है। इसमें ब्रॉड लीफ वीड, नैरो लीफ वीड और सेजेज सभी में इसका प्रॉपर कंट्रोल है। 3 से 4 घंटे का इसका रेन फास्टनेस है, अगर स्प्रे करने के 3-4 घंटे तक इस बारिश आ जाती है तो भी ये दवाई पूरा अपना काम करती है। रिजल्ट इसके लंबे रिजल्ट है, आपकी जो फसल है उसके लिए बिल्कुल सेफ प्रोडक्ट है, और सभी नदीनों पर इसका इफेक्टिव कंट्रोल है। 3 से 5 पत्ती का नदीन होना चाहिए जब आप स्प्रे करो, इससे बड़ा नदीन अगर होता है तो प्रॉपर रिजल्ट नहीं मिल पाते हैं। तो कोशिश करें कि जब नदीन आपका 3 से 5 पत्ती का हो उस टाइम इसको स्प्रे कर लें। इस तरह से ये पैक आपको मार्केट में मिलेगा, 450 ग्राम टाइजोम की रिकमेंड डोज है और 450 ग्राम पैकिंग में ये आपको अवेलेबल होगा, और ये बूस्टन आपको साथ में फ्री मिलेगा। इसके इस तरह से इसका घोल बनाना है, 9 लीटर एक बकेट ले लेनी है, उसके अंदर 9 लीटर में एक डब्बा टाइजोम का घोल देना है, 9 लीटर की दूसरी बकेट में एक डब्बा आपको बूस्टन का घोल देना है, और दोनों बाल्टियों में से पंप के अंदर एक एक डब्बा आप डाल के बाद में स्प्रे कर सकते हैं। स्प्रे के लिए वही चीज़, साफ पानी और कम से कम 150 से 200 लीटर पानी स्प्रे में जरूर यूज करें। ये आप कुछ रिजल्ट देख रहे हैं, महाराष्ट्र के रिजल्ट हैं 22 दिन पे और 45 दिन पे। आप देख सकते हैं कि जहाँ पे टाइजोम की स्प्रे हुई थी वहाँ पे नदीन बिल्कुल सारे का सारा ख़त्म हो चुका है। ये कर्नाटका के आप 2 कंपैरिजन देख रहे हैं, एक में नदीन कितना ज़्यादा और एक में बिल्कुल ख़त्म है। ये उत्तर प्रदेश यूपी के कुछ रिजल्ट्स हैं जो आपके साथ शेयर कर रहे हैं हम लोग। इसी के साथ आप सभी किसान भाइयों का बहुत बहुत धन्यवाद, आपने हमारी बात सुनी और हमें अपनी बात कहने का मौका दिया, बहुत बहुत धन्यवाद।
पूरी उम्मीद मैं आपसे करती कि आपने ध्यान से सब कुछ सुना होगा, दीपक सर को ध्यान से सुना होगा, और कितना ध्यान से सुना है उनका एक सवाल आपको बताएगा। तो मैं एक बार फिर स्टेज पर सर को बुलाऊंगी और उनसे कहूंगी कि जो तमाम बातें आपसे उन्होंने शेयर की उससे संबंधित एक सवाल सर आपसे पूछे। दीपक सर, अभी हमने गन्ने के खरपतवार नाशकों के बारे में बात की, नदी नाशक जेड़े हैं उनके बारे में गल की थी, तो मैं पूछूंगा कि हमने एक नया नदीन नाशक लॉन्च किया है, एक नया नदीन नाशक दिया है, उसका नाम क्या है? सर जी, मेरा नाम अलकीत सिंह है, मैं श्री अनंतपाल केतो मेरा पिंड है चाचो के और टाई जो मैं सर जी आ जाओ सर। बहुत सही जवाब। और साथ ही आपको बताना चाहूंगी कि धानुका एग्रीटेक लिमिटेड का टोल फ्री नंबर है 1800102102। यदि आप कोई जानकारी धानुका के प्रोडक्ट्स के बारे में चाहते हैं तो इस नंबर पर आप संपर्क कर सकते हैं। एडवोकेट अमरपाल सिंह सर, MLA हल्का श्री हर गोविंदपुर साहिब गुरदासपुर से हमारे बीच आ गए हैं। तो एडवोकेट अमरपाल सिंह सर, MLA सर, बहुत बहुत स्वागत है आपका आज की किसान चौपाल में पधारने के लिए। एक बार जोरदार तालियां हो जाए, जोरदार तालियां एक बार। और सर के स्वागत के बाद एक छोटा सा स्पीच सर का रहेगा, उसके बाद टेक्निकल सेशन को हम आगे बढ़ाएंगे। तो मैं मंच पर एक बार आमंत्रित करना चाहूंगी एडवोकेट अमरपाल सिंह सर, MLA सर, मंच पर आए और किसानों को संबोधित करें, उनके लिए दो शब्द कहें। वाहेगुरु जी का खालसा, वाहेगुरु जी की फतेह। मेरे किसान वीर बुजुर्ग जो भी इस मौके पे अज इस प्रोग्राम शिरकत कर रहे ने, मैं थोड़ा सारे का धनवादी हाँ। एक तुम टाइम कट के इतने पहुंचे हो। ये जो मेला है, ये जो सम्मेलन है, ये तुहाडे वास्ते है, ताकि किसानों आने वाली जो मुश्किल ने उन्होंने हल किया जाए और किसान उस तरह ही बिजाई कर जिमें कि डिपार्टमेंट कहता है। क्योंकि मैं देखा डिपार्टमेंट के कहते अगर असं खेती करते हाँ तो वह मुनाफा भी ज़्यादा होंगे। बहुत ही किसान वीर ने अजिहा किया डिपार्टमेंट के कहते झोने की बिजाई सीधे तौर पर की, जिहदा लाभ उन्होंने मिले, किसान भरावों को पानी भी बचिया और निर्विघन जो साढ़े बिजली की सप्लाई है वह भी करना सौखा हो गया। तो तुहाडे सारे वीर का इतने पहुँचन से मैं एक होर धन्यवाद करता हाँ, क्योंकि साडा हल्का श्री हर गोबिंदपुर साहब के पिछले एक साल के तकरीबन 150 मशीनरी जी है वो किसानों को दी गई है सबसिडी के उत्ते, जो कि बहुत वड्डी गल है। सबसिडी पहलियां सरकारां वालों बहुत घट दी जाती सी, हुण सरकार छोटे किसानों वाल विशेष ध्यान दे रही है ताकि असीं अपने किसानों नूं जिहड़ा है वध तो वध फायदा दे सकीए। किसान वीरो, असीं अपनी उपजाऊ फसल की वध चाहुंदे आ, पर असीं कुछ गल्लां जिहड़ियां आ वो भुल भी जाने, जिदा कि असीं पोल्यूशन भी फैलाने। मैं शाबाश देना चाहता हाँ अपने हलका श्री हर गोबिंदपुर साहब को कि इस बार उन्होंने पराली को अग नहीं लाई और बहुत घट जी पूरे पंजाब अग जी हलका श्री हर गोबिंदपुर जी पराली को लगाई गई।
ਤੁਹਾਡਾ ਸਾਰਿਆਂ ਦਾ ਧੰਨਵਾਦ ਇਸ ਗੱਲ ਲਈ ਕਿਉਂਕਿ ਤੁਸੀਂ ਇਸ ਗੱਲ ਨੂੰ ਮੰਨਿਆ ਕਿ ਇਹਦੇ ਨਾਲ ਹਵਾ ਦੇ ਵਿੱਚ ਪੋਲਿਊਸ਼ਨ ਆਉਂਦਾ ਹੈ। ਗੁਰੂ ਮਹਾਰਾਜ ਦਾ ਵੀ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਆਪਣੇ ਗੁਰੂਆਂ ਦੀ ਬਾਣੀ 'ਤੇ ਜਾਣਾ ਹੈ। ਅਸੀਂ ਹਵਾ ਨੂੰ ਪ੍ਰਦੂਸ਼ਣ ਨਹੀਂ ਕਰਨਾ, ਪਾਣੀ ਨੂੰ ਦੂਸ਼ਿਤ ਨਹੀਂ ਕਰਨਾ, ਆਪਣੀ ਧਰਤੀ ਨੂੰ ਦੂਸ਼ਿਤ ਨਹੀਂ ਕਰਨਾ, ਕਿਉਂਕਿ ਸਾਰੇ ਗੁਰੂ ਮਹਾਰਾਜ ਦੇ ਫਰਮਾਨ ਅਨੁਸਾਰ ਬਹੁਤ ਵੱਡੀ ਜਗ੍ਹਾ ਇਹਨਾਂ ਦੀ ਹੁੰਦੀ ਆ। ਤੋ ਤੁਸੀਂ ਸਾਰੇ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਅਸੀਂ ਪੋਲਿਊਸ਼ਨ ਤੋਂ ਜਿਹੜਾ ਖਹਿੜਾ ਛਡਾ ਸਕੀਏ, ਵੱਧ ਤੋਂ ਵੱਧ ਸਹਿਯੋਗ ਕਰੋ। ਜਿਵੇਂ ਡਿਪਾਰਟਮੈਂਟ ਕਹਿੰਦਾ ਉਸੇ ਤਰ੍ਹਾਂ ਦੀ ਬਿਜਾਈ ਕਰੋ ਤਾਂ ਕਿ ਤੁਹਾਨੂੰ ਵੀ ਫਾਇਦਾ ਹੋ ਸਕੇ। ਮੈਂ ਬਹੁਤਾ ਟਾਈਮ ਨਹੀਂ ਦਿੰਦਾ, ਹੋਇਆ ਕਿਰਪਾ ਦਾ ਜਾਚਕ ਮੰਗ ਤੁਹਾਡੇ ਸਾਰਿਆਂ ਤੋਂ ਮਾਫ਼ੀ ਮੰਗਦਾ ਕਿ ਅੱਜ ਮੇਰੇ ਕੋਲ ਟਾਈਮ ਬਹੁਤ ਘੱਟ ਸੀ ਅਤੇ ਮੈਨੂੰ ਜਾਣਾ ਪੈ ਰਿਹਾ ਕਿਤੇ, ਪਰ ਮੇਰੀ ਮਿਸਿਜ਼ ਔਰ ਮੇਰੇ ਸਾਥੀ ਸਾਰੇ ਇੱਥੇ ਰਹਿਣਗੇ ਔਰ ਤੁਸੀਂ ਇਸ ਪ੍ਰੋਗਰਾਮ ਨੂੰ ਪੂਰਾ ਸ਼ਾਮ ਤੱਕ ਜਿਹੜਾ ਹੈ ਉਹ ਦੇਖ ਕੇ ਜਾਣਾ ਤੁਹਾਡੇ ਵਾਸਤੇ, ਤੁਹਾਡੀ ਨੌਲੇਜ ਵਾਸਤੇ ਸਾਰਾ ਕੁਝ ਇੱਥੇ ਪ੍ਰੈਜੈਂਟੇਸ਼ਨ ਹੋ ਰਹੀਆਂ ਨੇ, ਉਹ ਸਾਰੀਆਂ ਪ੍ਰੈਜੈਂਟੇਸ਼ਨ ਸੁਣ ਕੇ ਜਾਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਕਾਰਜਕ੍ਰਮ ਕੋ ਆਗੇ ਬਣਾਤੇ ਹੋਏ ਮੰਚ ਪਰ ਆਮੰਤ੍ਰਿਤ ਕਰਨਾ ਚਾਹੂੰਗੀ ਡਾਕਟਰ ਅਮਰਜੀਤ ਸਿੰਘ ਸਰ, ਅਸਿਸਟੈਂਟ ਕੇਨ ਡਿਵੈਲਪਮੈਂਟ ਆਫਿਸਰ ਐਗਰੀਕਲਚਰ ਐਂਡ ਫਾਰਮਰਸ ਵੈਲਫੇਅਰ। ਸਰ ਆਪ ਪਲੀਜ਼ ਸਟੇਜ ਪਰ ਆਏ ਔਰ ਹਮਾਰੇ ਕਿਸਾਨੋ ਕੋ ਬਤਾਏ ਕਿ ਕੇਨ ਨਰਸਰੀ ਕਿਸ ਤਰੀਕੇ ਸੇ ਲਗਾ ਸਕਤੇ ਹੈ, ਕਿਸਾਨ ਬਰਡ ਸੇ ਕੈਸੇ ਵੋ ਪੌਧ ਤਿਆਰ ਕਰ ਸਕਤੇ ਹੈ, ਜਿਸੇ ਪਨੀਰੀ ਯਹਾਂ ਪਰ ਕਹਾ ਜਾਤਾ ਹੈ, ਉਸਕੇ ਬਾਰੇ ਮੇਂ ਤਮਾਮ ਬਾਤੇ ਸਰ ਆਪਕੋ ਬਤਾਏਂਗੇ। ਕਿਸਾਨ ਵੀਰੋ, ਗੰਨੇ ਬਾਰੇ ਜੋ ਵੀ ਮਾੜਾ ਨੇ ਜਾਣਕਾਰੀ ਦਿੱਤੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜਾ ਪੰਜਾਬ ਦੇ ਵਿੱਚ ਗੰਨੇ ਦੀ ਖੇਤੀ ਲਗਭਗ 90,000 ਰੁਪਏ ਫਲਾਕ ਹੈਕਟੇਅਰ ਦੇ ਵਿੱਚ ਕੀਤੀ ਜਾਂਦੀ ਆ। ਆਹ ਜਿਹੜੀ ਆਪਣੀ ਪੋਕਟ ਹੈ ਜਿਹੜੀ ਕਿ ਪਠਾਨਕੋਟ, ਗੁਰਦਾਸਪੁਰ, ਜਲੰਧਰ ਔਰ ਹੁਸ਼ਿਆਰਪੁਰ ਦੇ ਵਿੱਚ ਪੈਂਦੀ ਆ, ਜਿਹੜੀ ਕਿ ਬੜੀ ਜਰਖੀਜ਼ ਆ ਅਤੇ ਗੰਨੇ ਦੀ ਖੇਤੀ ਵਾਸਤੇ ਬਹੁਤ ਚੰਗੀ ਆ। ਇਹਦੇ ਵਿੱਚ ਜਿਹੜੀਆਂ ਆਪਣੇ ਕੋਲ 3-4 ਖੰਡ ਮਿੱਲਾਂ ਵੀ ਆ, ਜਿਹੜੀਆਂ ਪ੍ਰਾਈਵੇਟ ਖੰਡ ਮਿੱਲਾਂ ਦੀ ਕਪੈਸਿਟੀ ਜਿਹੜੀ ਆ ਉਹ ਜ਼ਿਆਦਾ ਆ, ਔਰ ਜਿਹੜੀਆਂ ਕੋਆਪਰੇਟਿਵ ਖੰਡ ਮਿੱਲਾਂ ਘੱਟ ਗੰਨਾ ਪੀਣਗੀਆਂ ਸੀ, ਉਹਨਾਂ ਦੇ ਵੀ ਪੰਜਾਬ ਸਰਕਾਰ ਵੱਲੋਂ ਨਵੇਂ ਪਲਾਂਟ ਲਗਾਏ ਜਾ ਰਹੇ, ਉਹਨਾਂ ਦੀ ਕਪੈਸਿਟੀ ਨੂੰ ਵਧਾਇਆ ਜਾ ਰਿਹਾ ਵਾ, ਔਰ ਇਸ ਕਰਕੇ ਉਹਨਾਂ ਦੀ ਕਪੈਸਿਟੀ ਵਧਣ ਦੇ ਨਾਲ ਵੀ ਜਿਹੜਾ ਵਾ ਉਹ ਆਪਣੇ ਗੰਨੇ ਦੀ ਖੇਤੀ ਦਾ ਸਕੋਪ ਜਿਹੜਾ ਇਸ ਏਰੀਏ ਦੇ ਵਿੱਚ ਹੋਰ ਜਿਹੜਾ ਵੱਧ ਜਾਏਗਾ। ਇੱਕ ਮੈਂ ਥੋੜ੍ਹੀ ਜਿਹੀ ਤੁਹਾਨੂੰ ਗੰਨੇ ਦੀ ਕੁਆਲਿਟੀ ਦੇ ਲੈ ਕੇ ਗੱਲ ਕਰਨਾ ਚਾਹੁੰਦਾ ਕਿਸਾਨ ਵੀਰੋ, ਕਿ ਜਿਹੜੀ ਗੰਨੇ ਦੀ ਆਪਣੀ ਕੁਆਲਿਟੀ ਜਿਹੜੀ ਉਹ ਇੱਕ ਨੰਬਰ ਝਾੜ ਅਤੇ ਦੂਜਾ ਜਿਹੜਾ ਇਹਦਾ ਸ਼ੂਗਰ ਕੰਟੈਂਟ ਹੈ ਉਹ ਜਿਹੜਾ ਵਾ ਉਹ ਕੁਆਲਿਟੀ ਵਾਸਤੇ ਵਧਾਉਣਾ ਬਹੁਤ ਜ਼ਰੂਰੀ ਆ। ਇੱਕ ਮੈਂ ਛੋਟਾ ਜਿਹਾ ਟਿਪਸ ਦੱਸਣਾ ਚਾਹੂੰਗਾ ਕਿ ਜਿਹੜੀਆਂ ਡਾਕਟਰ ਸਾਹਿਬ ਨੇ ਤਾਂ ਆਪਾਂ ਨੂੰ ਵਰਾਇਟੀਆਂ ਦੱਸੀਆਂ ਕਿ ਆਪਣੇ ਕੋਲ ਕਿਸਮਾਂ ਦੇ ਜਿਹੜੇ ਆ ਦੋ ਗਰੁੱਪ ਆ, ਅਗੇਤੀਆਂ ਅਤੇ ਪਿਛੇਤੀਆਂ ਅਤੇ ਦਰਮਿਆਨੀਆਂ। ਇਸ ਕਰਕੇ ਇਹਨਾਂ ਵਰਾਇਟੀਆਂ ਨੂੰ, ਗੀਤੀਆਂ ਅਤੇ ਦਰਮੀਨੀਆਂ ਪਿਛੇਤੀਆਂ ਨੂੰ ਤੁਸੀਂ 3-2 ਦੇ ਅਨੁਪਾਤ ਵਿੱਚ ਬੀਜਣ ਦੀ ਕੋਸ਼ਿਸ਼ ਕਰੋ, 3-2 ਦੇ ਅਨੁਪਾਤ ਵਿੱਚ, ਔਰ ਜਿਹੜਾ 3-2 ਦੇ ਅਨੁਪਾਤ ਤੋਂ ਅੱਗੇ ਵੀ ਜਿਹੜੀ 3 ਆ ਉਹਦੇ ਵਿੱਚ ਜਿਹੜੀ ਆ ਬਸੰਤਰ ਉੱਤ ਔਰ ਪਤਝੜ ਇਹ ਜਿਹੜੀ 2-1 ਦੇ ਅਨੁਪਾਤ ਦੇ ਵਿੱਚ ਜਿਹੜੇ ਆ ਬੀਜਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਉਹਦੇ ਨਾਲ ਇਹ ਆ ਵੀ ਗੰਨੇ ਦੀ ਫਸਲ ਜਿਹੜੀ ਆ ਲੰਬੇ ਸਮੇਂ ਦੀ ਫਸਲ ਆ, ਜੇ ਆਪਾਂ ਸਹੀ ਅਨੁਪਾਤ 2-3 ਦੇ ਅਨੁਪਾਤ ਵਿੱਚ ਆਪਾਂ ਬੀਜਾਂਗੇ ਅਤੇ ਜਿਹੜੀਆਂ ਆਪਣੀਆਂ ਕਿਸਮਾਂ ਵਾ ਉਹਨਾਂ ਨੂੰ ਮਚਿਓਰਟੀ ਜਿਹੜਾ ਵਾ ਉਹ ਚੰਗਾ ਸਮਾਂ ਜਿਹੜਾ ਮਿਲ ਸਕੇਗਾ, ਕਿਉਂਕਿ 11-12 ਮਹੀਨੇ ਦਾ ਸਮਾਂ ਮਿਲੇ ਅਤੇ ਜਿਹੜੀ ਗੰਨੇ ਦੀ ਜਿਹੜੀ ਕੁਆਲਿਟੀ ਆ ਉਹ ਚੰਗੀ ਬਣਦੀ ਆ।
ਇਸ ਲਈ ਦੋ ਤਿੰਨ ਦੇ ਅਨੁਪਾਤ ਦੇ ਵਿੱਚ ਬੀਜ ਕੇ ਇੱਕ ਤਾਂ ਆਪਣੀ ਕੁਆਲਿਟੀ ਚੰਗੀ ਮਿਲਦੀ ਆ ਔਰ ਇੱਕ ਜਿਹੜੀ ਆਪਾਂ ਨੂੰ ਮਿੱਲਾਂ ਦੀ ਪਰਚੀ ਆ ਉਹ 'ਚ ਸਮੱਸਿਆ ਨਹੀਂ ਆਉਂਦੀ ਜਿਵੇਂ ਜਿਵੇਂ ਆਪਣੀ ਫਸਲ ਜਿਹੜੀ ਆ ਉਹ ਮਚਿਓਰ ਹੁੰਦੀ ਆ ਅਤੇ ਉਹਦੇ ਹਿਸਾਬ ਨਾਲ ਆਪਾਂ ਨੂੰ ਗੰਨੇ ਦੀ ਪਰਚੀ ਮਿਲਦੀ ਆ ਔਰ ਆਪਾਂ ਜਿਹੜਾ ਮਿਲ ਦੇ ਉਹ 'ਚ ਗੰਨਾ ਲਿਜਾ ਸਕਦੇ ਹਾਂ। ਇਸ ਤੋਂ ਇਲਾਵਾ ਮੈਂ ਥੋੜ੍ਹੀ ਜਿਹੀ ਕਹਿਣਾ ਚਾਹਾਂਗਾ ਕਿ ਜਿਹੜਾ ਆਪਣਾ ਮੋਟਾ ਗੰਨਾ ਵਾ ਉਹ ਆਪਾਂ ਘੱਟ ਕਰਦੇ ਹਾਂ, ਹਰ ਵਾਰ ਗੰਨਾ ਬੀਜਣ ਦੀ ਕੋਸ਼ਿਸ਼ ਨਾ ਕਰੋ। ਮੋਟੇ ਦੇ ਜਿਹੜੇ ਆ ਬੀਜਣ ਵਾਲੇ ਗੰਨੇ ਦਾ ਅਨੁਪਾਤ ਜਿਹੜਾ ਇੱਕ ਇੱਕ ਜਿਹੜਾ ਉਹ ਰੱਖਣ ਦੀ ਕੋਸ਼ਿਸ਼ ਕਰੋ। ਇਹ ਤੋਂ ਬਾਅਦ ਪਨੀਰੀ ਦੇ ਵਾਸਤੇ ਹੁਣ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਨੀ ਆ ਕਿ ਤੁਹਾਨੂੰ ਇਹ ਜਿਹੜੇ ਪ੍ਰੋਗਰੈਸਿਵ ਫਾਰਮਰ ਯਾਰਡ ਜੀ ਉਹਨਾਂ ਵੀ ਕਿਹਾ ਕਿਉਂਕਿ ਆਪਣੇ ਕੋਲ ਟਾਈਮ ਘੱਟ ਹੁੰਦਾ, ਆਪਣੀ ਕੀ ਕਰੋਪ ਰੋਟੇਸ਼ਨ ਇਹੋ ਜਿਹੀ ਆ ਕਿ ਆਪਾਂ ਕਣਕ ਦੇ ਵਿੱਚ ਜਦੋਂ ਆਪਣੀ ਕਣਕ ਟਾਈਮ ਵੱਢੀ ਨਹੀਂ ਜਾਂਦੀ ਅਪ੍ਰੈਲ ਤੱਕ ਅਤੇ ਗੰਨੇ ਦੀ ਬਿਜਾਈ ਜਿਹੜੀ ਆ ਉਹ ਲੇਟ ਹੋ ਜਾਂਦੀ ਆ, ਇਸ ਕਰਕੇ ਕੋਸ਼ਿਸ਼ ਕਰੋ ਕਿ ਪਨੀਰੀ ਬੀਜਣ ਨਾਲ ਜਿਹੜਾ ਇੱਕ ਮਹੀਨੇ ਦਾ ਆਪਣਾ ਟਾਈਮ ਉਹ ਕਵਰ ਹੋ ਜਾਂਦਾ। ਜਿੰਨੇ ਚਿਰ ਨੂੰ ਕਣਕ ਵੱਢੀ ਜਾਂਦੀ ਉਹਨੇ ਤੁਹਾਨੂੰ 30-35 ਦਿਨ ਦੀ ਪਨੀਰੀ ਹੋ ਜਾਂਦੀ ਆ ਅਤੇ ਉਹ ਆਪਣਾ ਜਿਹੜਾ ਬੀਜ ਕੇ ਆਪਾਂ ਜਿਹੜੀ ਲੇਟ ਆ ਇਹਨੂੰ ਕਵਰ ਕਰ ਸਕਦੇ ਹਾਂ। ਔਰ ਦੂਜੀ ਗੱਲ ਇਹ ਹੈ ਕਿ ਹੁਣ ਪਨੀਰੀ ਕਿਉਂ ਬੀਜਣੀ ਆ, ਕਿਉਂਕਿ ਆਮ ਟਰੈਡੀਸ਼ਨ ਤੁਹਾਨੂੰ ਦੱਸਿਆ ਗਿਆ ਕਿ 30-35 ਕੁਇੰਟਲ ਜਿਹੜਾ ਬੀਜ ਗੰਨੇ ਦਾ ਲੱਗਦਾ ਵਾ, ਗੰਨੇ ਦੀ ਕੋਸਟ ਜਿਹੜੀ ਆ ਵੱਧ ਜਾਂਦੀ ਆ ਔਰ ਉਹਦੇ ਕਾਰਨ ਵੀ ਪਨੀਰੀ ਜਿਹੜੀ ਆ ਉਹ ਆਪਾਂ ਘੱਟ ਗੰਨੇ ਦੇ ਨਾਲ ਹੀ ਜਿਹੜੀ ਤਿਆਰ ਕਰ ਸਕਦੇ ਹਾਂ। ਹੁਣ ਜਿਹੜਾ ਆਹ ਸੀਜ਼ਨ ਚੱਲ ਰਿਹਾ ਵਾ ਸੀਜ਼ਨ ਦੇ ਵਿੱਚ ਲਗਭਗ 7500 ਬੂਟਾ ਜਿਹੜਾ ਵਾ ਪ੍ਰਤੀ ਏਕੜ ਜਿਹੜਾ ਵਾ ਉਹਦੀ ਆਪਾਂ ਨੂੰ ਲੋੜ ਪੈਂਦੀ ਜੇ ਆਪਾਂ ਪਨੀਰੀ ਦੇ ਨਾਲ ਗੰਨਾ ਲਾਉਣਾ, ਅਤੇ ਇਹਦੇ ਵਿੱਚ 8 ਤੋਂ 10 ਕੁਇੰਟਲ ਬੀਜ ਦੀ ਲੋੜ ਪੈਂਦੀ। ਆਮ ਤੌਰ 'ਤੇ ਆਪਾਂ 30-35 ਬੀਜ ਪਾਉਂਦੇ, ਇਹਦੇ ਵਿੱਚ 8 ਤੋਂ 10 ਕੁਇੰਟਲ ਔਰ ਉਹਦੇ ਵਾਸਤੇ ਚਾਹੀਦਾ ਕੀ ਆਪਣੇ ਕੋਲ ਇੱਕ ਕਟਰ ਚਾਹੀਦਾ, ਟਰੇ ਚਾਹੀਦੀ ਆ ਔਰ ਉਹਦੇ ਵਿੱਚ ਇੱਕ ਬੂਰਾ ਚਾਹੀਦਾ, ਪਲੱਸ ਜਿਹੜੀ ਆਮ ਆਪਣੀ ਰੂੜੀ ਆ ਰੂੜੀ ਕਹਿ ਲਓ ਜਾਂ ਕੰਪੋਸਟ ਜਿਹੜੀ ਆ ਉਹ ਮਿਲ ਜਾਂਦੀ ਆ। ਇੰਨੇ ਕੁ ਸਮਾਨ ਦੇ ਨਾਲ ਆਪਾਂ ਜਿਹੜੀ ਆ ਪਨੀਰੀ ਤਿਆਰ ਕਰ ਸਕਦੇ ਹਾਂ ਕਿਸਾਨ ਵੀਰੋ। ਇਹਦੇ ਵਿੱਚ ਜਿਹੜਾ ਤੁਹਾਡੇ ਪੂਰਾ ਵਾ ਕੋਕੋ ਪਿੱਟ ਵੀ ਕਹਿੰਦੇ ਇਹਨੂੰ, ਕੋਕੋ ਪਿੱਟ ਵਿੱਚ ਜੇ 1 ਕੁਇੰਟਲ ਆ ਅਤੇ 25 ਕਿਲੋ ਤੁਸੀਂ ਜਿਹੜੀ ਆ ਗਲੀ ਸੜੀ ਰੂੜੀ ਛਾਣ ਬਰੀਕ ਛਾਣ ਕੇ ਕਰ ਲਓ ਜਾਂ ਉਹਦੇ ਵਿੱਚ ਵਰਮੀ ਕੰਪੋਸਟ ਪਾ ਲਓ ਔਰ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜੀ ਆ ਉਹ ਆਪਣੀ ਜਿਹੜੀ ਆ ਬੇਸ ਬਣ ਜਾਂਦਾ ਵਾ ਜਿਹੜੀ ਪਨੀਰੀ ਬੀਜਣ ਵਾਸਤੇ। ਹੁਣ ਤੁਸੀਂ ਕਰਨਾ ਕਿ 8-10 ਕੁਇੰਟਲ ਬੀਜ ਲੈ ਕੇ ਕਟਰ ਦੇ ਨਾਲ ਜਿਹੜੀਆਂ ਉਹਦੀਆਂ ਅੱਖਾਂ ਜਿਹੜੀਆਂ ਵਾ ਉਹ ਵੱਖ ਕਰ ਲੈਣੀਆਂ, 1.5-2 ਕੁਇੰਟਲ ਅੱਖਾਂ ਜਿਹੜੀਆਂ ਰਹਿ ਜਾਂਦੀਆਂ, ਬਾਕੀ ਜਿਹੜਾ ਗੰਨਾ ਉਹਨੂੰ ਆਪਾਂ ਮਿਲ ਸਪਲਾਈ ਕਰ ਸਕਦੇ ਹਾਂ ਜਾ ਕੇ ਆਪਾਂ ਉਹਨੂੰ ਪਸ਼ੂਆਂ ਵਾਸਤੇ ਵੀ ਵਰਤ ਸਕਦੇ ਹਾਂ ਔਰ ਕੇਵਲ 1.5-2 ਕੁਇੰਟਲ ਅੱਖਾਂ ਜਿਹੜੀਆਂ ਵਾ ਉਹਨੂੰ ਆਪਾਂ ਉਹਦੀ ਸੀ ਟ੍ਰੀਟਮੈਂਟ ਤੁਹਾਨੂੰ ਦੱਸੀ ਮਾਰਾ ਨੇ ਵੀ ਕਰਨੀ, ਇਹਦੇ ਵਿੱਚ ਵੀ ਆਪਾਂ ਬੀਜ ਦੀ ਸੋਧ ਜ਼ਰੂਰ ਕਰਨੀ ਆ। ਕਿਸੇ ਵੀ ਲੀਨਾਸ਼ਕ ਚੰਗੇ ਲੈ ਲੀਨਾਸ਼ਕ ਜਿਹੜਾ ਚੰਗੀ ਦਵਾਈ ਆ ਉਹਦੇ ਵਿੱਚ ਆਪਾਂ ਘੱਟੋ ਘੱਟ ਨੂੰ ਘੰਟਾ ਅੱਧਾ ਘੰਟਾ ਘੰਟਾ ਡੋਲ ਕੇ ਅਤੇ ਜਿਹੜੀ ਉਹ ਆਪਣੀ ਬਿਜਾਈ ਕਰਨ ਲਈ ਤਿਆਰ ਹੋ ਜਾਂਦੀ ਆ। ਕਿਸਾਨ ਵੀ ਉਹ ਜਿਹੜਾ ਆਪਾਂ ਕੋਕੋ ਪਿੱਟ ਅਤੇ ਵਰਮੀ ਕੰਪੋਸਟ ਨਾਲ ਬੀਜ ਤਿਆਰ ਕੀਤੀ ਰੂੜੀ ਤਿਆਰ ਕੀਤੀ ਆ ਉਹਨੂੰ ਪਾ ਕੇ ਟਰੇ ਦੇ ਵਿੱਚ ਟਰੇ 'ਚ ਪਾ ਕੇ ਅੱਖ ਜਿਹੜੀ ਆ ਉਹਦਾ ਉੱਪਰ ਵੱਲ ਹੋਣੀ ਚਾਹੀਦੀ, ਅੱਖ ਅੱਧੀ ਟਰੇ 'ਚ ਪਾ ਲਓ ਪਹਿਲਾਂ ਅੱਖ ਰੱਖ ਕੇ ਉੱਪਰ ਫੇਰ ਭਰ ਲਓ ਔਰ ਫਿਰ ਉਹਦੇ ਨਾਲ ਹਲਕਾ ਜਿਹੜਾ ਵਾ ਪਾਣੀ ਜਿਹੜਾ ਉਹ ਸਪਰੇ ਕਰ ਦੇਣਾ ਕਰ ਔਰ ਪਾਣੀ ਸਪਰੇ ਲਗਾਤਾਰ ਕਰਦੇ ਰਹਿਣਾ, ਪਾਣੀ ਸਪਰੇ ਜਿਹੜਾ ਵਾ ਲਗਾਤਾਰ ਕਿਹਨੂੰ ਸੁੱਕਣ ਨਹੀਂ ਦੇਣਾ। ਉਹ ਤੋਂ ਬਾਅਦ ਆਪਾਂ ਉਹਦੇ ਵਿੱਚ 10-15 ਲੀਟਰ ਪਾਣੀ ਦੇ ਵਿੱਚ ਐਲ ਪੀ ਕੇ ਪਾ ਕੇ ਉਹਦੀ ਸਪਰੇ ਕਰ ਸਕਦੇ ਹਾਂ ਜਾਂ ਕੋਈ 5 ML ਦਵਾਈ ਜਿਹੜੀ 10 ਲੀਟਰ 'ਚ ਪਾ ਕੇ ਉਹਦਾ ਵੀ ਤਾਂ ਕੋ ਕੀਟ ਵਗੈਰਾ ਵੀ ਨਾ ਲੱਗੇ ਅਤੇ ਉਹਨੂੰ ਜਿਹੜੇ ਆ
ਲੋੜੀਂਦੇ ਤੱਤ ਉਹ ਵੀ ਮਿਲਦੇ ਰਹੇ ਅਤੇ ਕਿਸਾਨ ਵੀਰੋ ਇਹਦੇ ਨਾਲ ਆਪਣਾ ਜਿਹੜੀ ਆ ਉਹ ਪਨੀਰੀ ਜਿਹੜੀ ਤਿਆਰ ਹੋ ਜੂਗੀ 30 ਤੋਂ 35 ਦਿਨ ਦੀ ਪੇਰੀ ਜਿਹੜੀ ਖੇਤ 'ਚ ਲਾ ਸਕਦੇ ਹਾਂ ਜਿਸ ਤਰ੍ਹਾਂ ਮਹਾਰਾਜ ਨੇ ਦੱਸਿਆ ਕਿ ਸਿੰਗਲ ਰੋਹ ਵੀ ਲਾ ਸਕਦੇ ਹੋ ਡਬਲ ਰੋਹ ਵੀ ਲਾ ਸਕਦੇ ਹੋ 4 ਫੁੱਟ ਦਾ ਫਾਸਲਾ ਰੱਖ ਕੇ ਉਹ ਤੁਹਾਡੀ ਆਪਣੀ ਚੋਇਸ ਆ ਵੀ ਕਿਸ ਤਰ੍ਹਾਂ ਤੁਸੀਂ ਲਾਉਣੀ ਆ ਕੋਸ਼ਿਸ਼ ਕਰੋ ਪਾਣੀ ਜਿਹੜਾ ਲਾਉਣਾ ਵਾ ਉਹ ਜ਼ਿਆਦਾ ਤੇਜ਼ ਨਹੀਂ ਪਾਣੀ ਲਾਉਣਾ ਪਾਣੀ ਆਰਾਮ ਨਾਲ ਲਾਉਣਾ ਜੇ ਕੋਈ ਬੂਟਾ ਵਿੱਚਾ ਟੇਢਾ ਹੋ ਗਿਆ ਤੁਸੀਂ ਸਿੱਧਾ ਕਰ ਸਕਦੇ ਹੋ ਔਰ ਕਿਸਾਨ ਵੀਰੋ ਜੇ ਕੋਈ ਗੈਪ ਰਹਿ ਗਿਆ ਉਹਨੂੰ ਵੀ ਤੁਸੀਂ ਭਰ ਸਕਦੇ ਹੋ ਇਹ ਯਾਦ ਰੱਖੋ ਕਿ ਹਰ ਬੂਟੇ ਤੋਂ ਆਪਾਂ ਘੱਟੋ ਘੱਟ ਵੀ ਜਿਹੜੇ ਆ ਉਹ 10 ਕੰਨੇ ਪ੍ਰਾਪਤ ਕਰਨੇ ਆ ਅਗਰ 10 ਕੰਨੇ ਘੱਟੋ ਘੱਟ ਪ੍ਰਾਪਤ ਕਰਾਂਗੇ ਤਾਂ ਸਾਡਾ ਝਾੜ ਜਿਹੜਾ 400 ਕੁਇੰਟਲ ਤੋਂ ਉੱਪਰ ਆਪਾਂ ਲੈ ਸਕਦੇ ਹਾਂ ਔਰ ਇਹ ਜਿਹੜੀ ਪਨੀਰੀ ਤਿਆਰ ਕਰਨ ਦੀ ਵਿਧੀ ਆ ਇਹਦੇ ਨਾਲ ਦੇਖੋ ਕਿ ਟ੍ਰੈਡੀਸ਼ਨ ਮੈਥਡ ਨਾਲ ਉਹ ਖਰਚਾ ਆਪਣਾ ਬਹੁਤ ਘੱਟਦਾ ਵਾ ਆਪਾਂ ਨੂੰ ਸ਼ਿਓਰ ਜਿਹੜੀ ਫਸਲ ਮਿਲ ਜਾਂਦੀ ਆ ਆਮ ਟ੍ਰੈਡੀਸ਼ਨ ਮੈਥਡ ਨਾਲ ਕਈ ਅੱਖਾਂ ਪੁੰਗਰਦੀਆਂ ਕਈ ਨਹੀਂ ਪੁੰਗਰਦੀਆਂ ਪਰ ਇਹਦੇ ਵਿੱਚ ਜਿੰਨੇ ਵੀ ਆਪਾਂ ਬੂਟੇ ਲਾਉਂਦੇ 100% ਜਿਹੜੇ ਬੂਟੇ ਹੁੰਦੇ ਆ ਔਰ ਆਪਾਂ ਟਾਈਮ ਵੀ ਜਿਹੜਾ ਲੇਟ ਆ ਉਹ ਵੀ ਕਵਰ ਕਰ ਸਕਦੇ ਹਾਂ ਇਸ ਕਰਕੇ ਕਿਸਾਨ ਵੀਰੋ ਕੋਸ਼ਿਸ਼ ਕਰੋ ਕਿ ਜਿਹੜਾ ਵਾ ਇਹ ਪਨੀਰੀ ਜਿਹੜੀ ਕੱਚ ਤਿਆਰ ਕਰਕੇ ਅਤੇ ਤੁਸੀਂ ਜਿਹੜੀ ਆ ਇਹ ਕੰਨੇ ਦੀ ਫਸਲ ਜਿਹੜੀ ਆ ਉਹ ਲਾ ਸਕਦੇ ਹੋ थैंक यू सो मच सर लेकिन जो तमाम बातें आपने हमारे किसानों को बताई उससे संबंधित एक सवाल भी आप पूछे मैं एक गल दसी आ कि जिहड़ा कन्ने दा झाड़ लैणा आपां चंगा जोड़ी क्वालिटी लैणी है उहदे विच इक रेशो दसी आ वी अगेतियां ते दरमियानियां पिछेती वरायटियां किहड़ी रेशो च बीजणियां की उह किसान वीर दस सकदा वी किस रेशो दे विच आपां अगेतियां ते दरमियानियां पिछेतियां वरायटियां नूं बीजणियां ਮੇਰਾ ਨਾਮ ਅਰਸ਼ਦੀਪ ਸਿੰਘ ਆ ਅਤੇ ਬਲਾਕ ਸ਼੍ਰੀ ਹਰਿਮੰਦਰ ਸਾਹਿਬ ਆ ਗੰਨੇ ਦੀ ਰੇਸ਼ੋ 3-2 ਹੀ ਹੋਣੀ ਚਾਹੀਦੀ ਆ 3 ਗੇਟੀਆਂ ਅਤੇ 2 ਪਛੇਤੀਆਂ ਔਰ ਆਪ ਟੈਕਨੀਕਲ ਸੈਸ਼ਨ ਕੋ ਆਗੇ ਬੜਾਤੇ ਹੋਏ ਮੈਂ ਮੰਚ ਪਰ ਆਮੰਤ੍ਰਿਤ ਕਰਨਾ ਚਾਹੂੰਗੀ ਡਾਕਟਰ ਸਰਬਜੀਤ ਸਿੰਘ ਔਲਖ ਸਰ ਕੋ ਅਸੋਸੀਏਟ ਡਾਇਰੈਕਟਰ ਕੇਵੀਕੇ ਗੁਰਦਾਸਪੁਰ ਜੋ ਆਪਕੋ ਬਤਾਏਂਗੇ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਤਮਾਮ ਅਹਿਮ ਜੋ ਸਕੀਮਸ ਹੋਤੀ ਹੈ ਯੋਜਨਾਏ ਹੋਤੀ ਹੈ ਉਨਕੇ ਬਾਰੇ ਮੈਂ ਕਿਉਂਕਿ ਤਮਾਮ ਐਸੀ ਯੋਜਨਾਏ ਸਰਕਾਰੋਂ ਕੇ ਦੁਆਰਾ ਚਲਾਈ ਜਾ ਰਹੀ ਹੈ ਜਿਨਕਾ ਇਸਤੇਮਾਲ ਅਗਰ ਆਪ ਕਰਤੇ ਹੈ ਜਿਨਕਾ ਉਪਯੋਗ ਅਗਰ ਆਪ ਕਰਤੇ ਹੈ ਤੋ ਖੇਤੀ ਮੈਂ ਬਹੁਤ ਕੁਛ ਨਯਾ ਕੁਛ ਅੱਛਾ ਕਰ ਸਕਤੇ ਹੈ ਆਪ ਅਨੁਦਾਨੋਂ ਕੇ ਮਾਧਿਅਮ ਸੇ ਇਨ ਸਕੀਮਸ ਕਾ ਇਸਤੇਮਾਲ ਕਰਕੇ ਯਦੀ ਆਪਕੋ ਜਾਣਕਾਰੀ ਹੋ ਕਿ ਆਪਕੇ ਕੇਵੀਕੇ ਕੇ ਤਹਿਤ ਕੌਨ ਕੌਨ ਸੀ ਸਕੀਮਸ ਹੈ ਤੋ ਆਪ ਅੱਛਾ ਲਾਭ ਇਨ ਸਕੀਮਸ ਕਾ ਉਠਾ ਸਕਤੇ ਹੈ ਤੋ ਤਮਾਮ ਜੋ ਕੇਵੀਕੇ ਕੀ ਸਕੀਮਸ ਹੈ ਉਨਕੇ ਬਾਰੇ ਮੈਂ ਆਪਕੋ ਵਿਸਤਾਰ ਸੇ ਜਾਣਕਾਰੀ ਦੇਂਗੇ ਔਲਖ ਸਰ ਮੰਚ ਤੇ ਬਰਾਜਮਾਨ ਡਾਕਟਰ ਮਿਸਿਸ ਐਮਐਲਏ ਸਾਹਿਬਾਨ ਉਹਨਾਂ ਦੇ ਨਾਲ ਚੀਫ ਐਗਰੀਕਲਚਰ ਅਫੀਸਰ ਡਾਕਟਰ ਸੁਰਿੰਦਰਪਾਲ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਏਓਸ ਏਡੀਓਸ ਅਤੇ ਬਾਕੀ ਅਧਿਕਾਰੀ ਕਰਮਚਾਰੀ ਅਤੇ ਬਹੁਤ ਹੀ ਪਿਆਰੇ ਕਿਸਾਨ ਵੀਰੋ ਅਤੇ ਭੈਣੋ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਮੈਡਮ ਨੇ ਕਿਹਾ ਕਿ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ ਕ੍ਰਿਸ਼ੀ ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਇੱਕ ਸੈਂਟਰ ਜਿਹੜਾ ਸਾਡਾ ਗੁਰਦਾਸਪੁਰ ਦੇ ਵਿੱਚ ਹੈ ਔਰ ਉੱਥੇ ਸਾਡੇ 4 ਕੇਂਦਰ ਨੇ ਜਿਹਦੇ ਵਿੱਚ ਇੱਕ ਸਾਡਾ ਕੋਚ ਦਾ ਵਿੰਗ ਹੈ ਦੂਸਰਾ ਇੱਕ ਖੇਤੀਬਾੜੀ ਸੰਸਥਾ ਜਿੱਥੇ ਵਿੱਚ 10ਵੀਂ ਤੋਂ ਬਾਅਦ 6 ਸਾਲਾਂ ਦੀ ਪੜ੍ਹਾਈ ਜਿਹੜੀ ਹੈ ਐਗਰੀਕਲਚਰ ਦੇ ਵਿੱਚ ਉਹ ਕਰਵਾਈ ਜਾਂਦੀ ਹੈ ਇਹਦੇ ਤੋਂ ਇਲਾਵਾ ਜਿਹੜਾ ਹੈਗਾ ਇੱਕ ਫਾਰਮ ਸਲਾਹਕਾਰ ਸੇਵਾ ਕੇਂਦਰ ਹੈ ਫਾਰਮ ਸਲਾਹਕਾਰ ਸੇਵਾ ਕੇਂਦਰ ਜਿਹੜਾ ਵਾ ਉਹ ਕਿਸੇ ਤਰ੍ਹਾਂ ਦੀ ਵੀ ਜ਼ਿਮੀਂਦਾਰ ਵੀਰ ਜਿਹੜੇ ਉਹ ਸਲਾਹ ਲੈਣੇ ਆ ਉਹਦੇ ਬਾਬਤ ਉਹ ਜਿਹੜਾ ਹੈ ਆਪਣੀਆਂ ਜਿਹੜੀਆਂ ਸੇਵਾਵਾਂ ਮੁਹੱਈਆ ਕਰ ਰਹੇ ਨੇ ਔਰ ਚੌਥਾ ਕੇਂਦਰ ਜਿਹੜਾ ਹੈਗਾ ਜਿਹਦਾ ਹੈੱਡ ਮੈਂ ਆ ਉਹ ਹੈਗਾ ਕ੍ਰਿਸ਼ੀ ਵਿਗਿਆਨ ਕੇਂਦਰ
ਸੋ ਕ੍ਰਿਸ਼ੀ ਵਿਗਿਆਨ ਕੇਂਦਰ ਇਹ ਪਹਿਲਾ ਕੇਂਦਰ ਸੀਗਾ ਪੰਜਾਬ ਦਾ 1982 ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ ਅਤੇ ਇਹਦਾ ਮੰਤਵ ਜਿਹੜਾ ਸੀਗਾ ਉਹ ਮੁੱਖ ਰੂਪ ਦੇ ਵਿੱਚ ਕਿਸਾਨੀ ਦੇ ਉਭਾਰਨ ਵਾਸਤੇ ਜਿਹੜਾ ਟ੍ਰੇਨਿੰਗਾਂ ਦਾ ਕੰਮ ਹੈ ਸਿਖਲਾਈਆਂ ਦਾ ਕੰਮ ਹੈ। ਸੋ ਕਿਸਾਨ ਵੀਰ ਕਿਸੇ ਤਰ੍ਹਾਂ ਦੀ ਵੀ ਜਿੱਦਾਂ ਹੁਣ ਅੱਜ ਦਾ ਜਿਹੜਾ ਵਿਸ਼ਾ ਹੈਗਾ ਸੈਮੀਨਾਰ ਕਰਵਾਇਆ ਜਾ ਰਿਹਾ ਹੈਗਾ ਗੰਨੇ ਦੀ ਕਾਸ਼ਤ ਦੇ ਸੰਬੰਧ ਦੇ ਵਿੱਚ, ਸੋ ਇਹਦੇ ਉੱਤੇ ਫੁੱਲ ਫਲੈਸ਼ ਜਿਹੜੀ ਹੈ ਸਾਡੇ ਕੋਲ ਟ੍ਰੇਨਿੰਗ ਇੱਕ ਦਿਨਾਂ ਦੋ ਦਿਨਾਂ ਇੱਦਾਂ ਕਿ ਤਿੰਨ ਦਿਨ ਦੀ ਥੋੜ੍ਹੇ ਸਮੇਂ ਦੇ ਕੋਰਸਿਸ ਔਰ ਕੁਛ ਜਿਹੜੇ ਨੇ ਕਿੱਤਾ ਮੁਖੀ ਕੋਰਸਿਸ ਹੁੰਦੇ ਨੇ। ਸੋ ਕਿੱਤਾ ਮੁਖੀ ਕੋਰਸਿਸ ਦੇ ਵਿੱਚ ਸਾਡੇ ਕੋਲ ਡੇਅਰੀ ਹੈ, ਪੋਲਟਰੀ ਹੈਗੀ ਆ, ਇਸ ਤਰ੍ਹਾਂ ਹੀ ਬੱਕਰੀ ਪਾਲਣ, ਸੂਰ ਪਾਲਣ ਹੈਗਾ। ਸੋ ਇਹਦੇ ਇਲਾਵਾ ਬਾਕੀ ਜਿੱਦਾਂ ਹੁਣ ਸਾਡੇ ਖੁੰਬਾਂ ਦੀ ਖੇਤੀ ਹੈਗੀ ਆ ਜਾਂ ਸ਼ਹਿਦ ਦੀਆਂ ਮੱਖੀਆਂ ਪਾਲਣ ਦਾ ਧੰਦਾ ਵਾ। ਸੋ ਵੱਖ ਵੱਖ ਤਰ੍ਹਾਂ ਦੇ ਜਿਹੜੇ ਨੇ ਉਹ ਕੋਰਸ ਜਿਹੜੇ ਨੇ ਸਾਡੇ ਉੱਤੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਉੱਤੇ ਕਰਵਾਏ ਜਾਂਦੇ ਨੇ। ਸੋ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਕਈ ਵਾਰੀ ਨਹੀਂ ਜਾਣਕਾਰੀ ਹੁੰਦੀ, ਸੋ ਵੱਧ ਤੋਂ ਵੱਧ ਭਰਪੂਰ ਫਾਇਦਾ ਲਿਆ ਕਰੋ ਇਸ ਦਾ। ਇਹਦੇ ਨਾਲ ਨਾਲ ਕੁਛ ਜਿਹੜਾ ਹੈਗਾ ਵਾ ਜਿੱਦਾਂ ਹੁਣ ਇਹ ਜ਼ਿਕਰ ਹੋ ਰਿਹਾ ਸੀਗਾ ਬਹੁਤ ਸਾਰੀਆਂ ਜਿਹੜੀਆਂ ਨੇ ਇਨਸੈਕਟੀਸਾਈਡ ਪੈਸਟੀਸਾਈਡ ਬਾਰੇ ਜ਼ਿਕਰ ਕੀਤਾ ਵਾ। ਸੋ ਉਹ ਕੁਝ ਦਵਾਈਆਂ ਜਿਹੜੀਆਂ ਕੰਮ ਨਹੀਂ ਕਰਦੀਆਂ ਜਿਹੜੀਆਂ ਯੂਨੀਵਰਸਿਟੀ ਜਿਹੜੀ ਆ ਸਿਫਾਰਿਸ਼ ਕਰਦੀ ਆ, ਅਤੇ ਉਹ ਕਈ ਵਾਰੀ ਕਿਸਾਨ ਵੀਰਾਂ ਵੱਲੋਂ ਇਹ ਕਿਹਾ ਜਾਂਦਾ ਕਿ ਆਹ ਜਿਹੜੀ ਦਵਾਈ ਤੁਸੀਂ ਇਹ ਸਿਫਾਰਿਸ਼ ਕੀਤੀ ਹੈ ਕੰਮ ਨਹੀਂ ਕਰਦੀ। ਤਾਂ ਅਸੀਂ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚ ਜਾ ਕੇ ਉੱਥੇ ਟ੍ਰਾਇਲ ਕਰਦੇ ਹਾਂ, ਜੋ ਉਹਨੂੰ ਕਹਿ ਦਈਦਾ ਕਿ ਤੂੰ ਇੱਕ ਭਾਈ ਆਪਣਾ ਇੱਕ ਬੰਨੇ ਟ੍ਰਾਇਲ ਤੁਸੀਂ ਕਰ ਲਓ ਅਤੇ ਦੂਸਰੇ ਬੰਨੇ ਜੋ ਯੂਨੀਵਰਸਿਟੀ ਸਿਫਾਰਿਸ਼ ਹੈਗੀ ਆ। ਕਈ ਵਾਰੀ ਸਪਰੇਅ ਟੈਕਨੋਲੋਜੀ ਦੇ ਵਿੱਚ ਫਾਲਟ ਹੁੰਦਾ, ਕਈ ਵਾਰੀ ਵਾਕਈ ਉਹ ਜਿਹੜੀ ਦਵਾਈ ਹੈ ਕੰਮ ਨਹੀਂ ਕਰਦੀ। ਸੋ ਇਹਦੀ ਫੀਡਬੈਕ ਅਸੀਂ ਬਕਾਇਦਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਵਾਪਸ ਭੇਜ ਦਿੰਦੇ ਹਾਂ। ਸੋ ਇਹਦੇ ਨਾਲ ਨਾਲ ਜਿਹੜਾ ਸਾਡੇ ਉੱਥੇ ਜਿਹੜੀਆਂ ਸੇਵਾਵਾਂ ਨੇ ਉਹਨਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਹੈਗਾ ਵਾ ਉਹ ਸਾਡੇ ਕੋਲ ਸੋਇਲ ਟੈਸਟਿੰਗ ਲੈਬ ਹੈਗੀ ਆ, ਮਿੱਟੀ ਪਰਖ ਪ੍ਰਯੋਗਸ਼ਾਲਾ ਵਾ ਬੜੇ ਨੋਮੀਨਲ ਦੇ ਚਾਰਜਰ ਦਾ। ਆਪਣੀ ਖੇਤਾਂ ਦੀ ਮਿੱਟੀ ਜ਼ਰੂਰ ਆਪਾਂ ਟੈਸਟ ਕਰਾਇਆ ਕਰੀਏ, ਕਿਉਂਕਿ ਇੱਥੋਂ ਸਾਨੂੰ ਜਿਹੜਾ ਮੁੱਖ ਰੂਪ ਦੇ ਵਿੱਚ ਦੋ ਤਰ੍ਹਾਂ ਦੇ ਇੱਕ ਲਘੂ ਤੱਤ ਹੈਗੇ ਇੱਕ ਮੇਨ ਤੱਤ ਹੈਗੇ ਆ। ਜਿਹੜੀ ਮੇਨ ਤੱਤ ਆ ਅਸੀਂ ਪੂਰੇ ਕਰ ਲੈਂਦੇ ਹਾਂ, ਯੂਰੀਆ ਤੋਂ ਕਰ ਲਿਆ, ਡਾਇਆ ਤੋਂ ਕਰ ਲਿਆ ਜਾਂ ਪੋਟਾਸ਼ ਪਾ ਲਈ, ਪਰ ਬਹੁਤ ਸਾਰੇ ਜਿੱਦਾਂ ਲਘੂ ਤੱਤ ਨੇ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਉਹਦੇ ਲਈ ਜਿਹੜਾ ਹੈਗਾ ਉਹ ਤੁਸੀਂ ਮਿੱਟੀ ਦੀ ਪਰਖ ਜ਼ਰੂਰ ਕਰਾਇਆ ਕਰੋ। ਸੋ ਇੱਕ ਇਹਦੇ ਨਾਲ ਨਾਲ ਜਿਹੜਾ ਸਾਡੇ ਉੱਥੇ ਖੇਤੀ ਪ੍ਰਦਰਸ਼ਨੀਆਂ ਜਿਹੜੀਆਂ ਨੇ ਉਹ ਵੀ ਲੱਗਦੀਆਂ ਨੇ, ਜਿਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਮੇਲਾ ਵਾ ਅਸੀਂ 20 ਮਾਰਚ ਨੂੰ ਬਹੁਤ ਵੱਡਾ ਮੇਲਾ ਉੱਥੇ ਵੈਸੇ ਹਫ਼ਤੇ ਬਾਅਦ ਹੀ ਜਿਹੜਾ ਉਹ ਕਰਨ ਜਾ ਰਹੇ ਹਾਂ। ਸੋ ਵੱਧ ਤੋਂ ਵੱਧ ਆਪਣੀ ਜਿਹੜੀ ਸ਼ਮੂਲੀਅਤ ਆ ਉੱਥੇ ਤੁਸੀਂ ਕਰੋ, ਅਤੇ ਮਾਨਯੋਗ ਮੇਲੇ ਸਾਹਿਬ ਨੂੰ ਮੈਂ ਵੀ ਬੇਨਤੀ ਕਰਾਂਗਾ ਕਿ ਉਹ ਵੀ ਇਸ ਮੇਲੇ ਦੇ ਵਿੱਚ ਪਿਛਲੀ ਵਾਰੀ ਵੀ ਆਏ ਸੀਗੇ, ਇਸ ਵਾਰੀ ਵੀ ਸ਼ਿਰਕਤ ਜ਼ਰੂਰ ਕਰਨ। ਸੋ ਬਾਕੀ ਕਿਉਂਕਿ ਮੇਲੇ ਦੇ ਵਿੱਚ ਜਿਹੜਾ ਹੈਗਾ ਇਹ ਮੈਂ ਆਪਣੇ ਵੱਲੋਂ ਇਨਵੀਟੇਸ਼ਨ ਇੱਥੇ ਵਰਬਲੀ ਕਹਿ ਲਓ ਤੁਸੀਂ ਦੇ ਰਿਹਾ ਹੈਗਾ ਵਾ। ਸੋ ਇਸ ਮੇਲੇ ਦੇ ਵਿੱਚ ਖੇਤੀ ਗਿਆਨ ਦੇ ਨਾਲ ਨਾਲ ਬਹੁਤ ਵੱਡੀਆਂ ਪ੍ਰਦਰਸ਼ਨੀਆਂ ਲੱਗਦੀਆਂ ਨੇ, ਤੁਸੀਂ ਆਣ ਕੇ ਦੇਖੋ। ਤੁਸੀਂ ਉੱਥੇ ਮਾਹਰਾਂ ਦੇ ਨਾਲ ਸਿੱਧੀ ਗੱਲਬਾਤ ਵੀ ਕਰ ਸਕਦੇ ਹੋ, ਕਿਉਂਕਿ ਸਾਡੀ ਤਾਂ ਇੱਥੇ ਛੋਟੀ ਟੀਮ ਹੁੰਦੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਮਾਹਰ ਨੇ ਉਹ ਸਾਰੇ ਤਕਰੀਬਨ ਵੱਖ ਵੱਖ ਵਿਸ਼ਿਆਂ ਦੇ ਜਿਹੜੇ ਉਹ ਪਹੁੰਚੇ ਹੁੰਦੇ ਨੇ, ਅਤੇ ਤੁਸੀਂ ਉੱਥੇ ਉਹਨਾਂ ਦੇ ਨਾਲ ਡਾਇਰੈਕਟ ਜਿਹੜਾ ਰਾਬਤਾ ਵੀ ਕਾਇਮ ਕਰ ਸਕਦੇ ਹੈਗੇ ਆ। ਬਾਕੀ ਥੋੜ੍ਹਾ ਜਿਹਾ ਮਨ ਦੇ ਵਿੱਚ ਇੱਕ ਥੋੜ੍ਹਾ ਜਿਹਾ ਇਹ ਵੀ ਲੱਗਾ ਕਿ ਤੁਹਾਡੇ ਕਰਕੇ ਹੀ ਇਹ ਪ੍ਰੋਗਰਾਮ ਇੱਥੇ ਆਯੋਜਿਤ ਕੀਤਾ ਗਿਆ, ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੈਗੀ ਆ। ਸੋ ਉਹਦੇ ਵਾਸਤੇ ਜ਼ਰੂਰ ਆਪਾਂ ਜੇ ਸੁਣਨ ਆਏ ਹਾਂ ਤਾਂ ਗਿਆਨ ਜ਼ਰੂਰ ਲੈਣਾ ਚਾਹੀਦਾ ਵਾ। ਇਹਦੇ ਤੋਂ ਇਲਾਵਾ ਗੰਨੇ ਦੀ ਗੱਲ ਥੋੜ੍ਹੀ ਜਿਹੀ ਕਰ ਲਈਏ, ਕਿਉਂਕਿ ਪੌਸ ਰੱਖਿਆ ਦੇ ਬਾਰੇ ਬਹੁਤੀਆਂ ਗੱਲਾਂ ਨਹੀਂ ਕੀਤੀਆਂ ਗਈਆਂ, ਬਾਕੀ ਵਿਸ਼ਾ ਤਾਂ ਕਾਫੀ ਉਹ ਟੱਚ ਕਰ ਲਿਆ ਗਿਆ ਵਾ।
ਸੋ ਫੌਜ ਸੁਰੱਖਿਆ ਦੇ ਵਿੱਚ ਗੱਲ ਕਰ ਲਈਏ, ਜੇ ਕੀੜੇ ਮਕੌੜਿਆਂ ਦੀ ਗੱਲ ਕਰੀਏ ਤਾਂ ਸਿਉਂਕ ਜਿਹੜੀ ਆ, ਖਾਸ ਕਰਕੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿੱਥੇ ਹੈਗੀਆਂ ਨੇ, ਉੱਥੇ ਜ਼ਰੂਰ ਆਪਾਂ ਜਿਹੜਾ ਹੈਗਾ ਵਾ ਸਿਉਂਕ ਨੂੰ ਜਦੋਂ ਜੇ ਕੰਟਰੋਲ ਕਰਨਾ ਤਾਂ ਸਹੀ ਸਮਾਂ ਜਿਹੜਾ ਜਦੋਂ ਜੇ ਬਿਜਾਈ ਕਰਦੇ ਆ ਤਾਂ ਉਸ ਟਾਈਮ ਹੀ ਕਰ ਲਿਆ ਜਾਵੇ ਤਾਂ ਵਧੀਆ ਹੈਗਾ। ਸੋ ਉਹਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਹੈਗੀਆਂ ਨੇ ਜਿਹਨਾਂ ਦਾ ਜਿਹੜਾ ਵਾ, ਜਿਹਦੇ ਵਿੱਚ ਆਪਾਂ ਪਹਿਲਾਂ ਕਲੋਰਪਾਇਰੀਫਾਸ ਵੀ ਯੂਜ਼ ਕਰਦੇ ਸੀਗੇ, ਸੋ ਹੁਣ ਕੋਰਾਜਨ ਹੈਗੇ ਆ, ਕਿਉਂਕਿ ਕਿਸਾਨ ਵੀਰ ਨੂੰ ਤਾਂ ਕੋਈ ਕਰ ਨਹੀਂ ਰਹੇਗੇ, ਸੋ ਮੋਟਾ ਮੋਟੇ ਤੌਰ 'ਤੇ ਉਹ ਵੀ ਜਿਹੜਾ ਇੱਕ ਪੱਖ ਹੈਗਾ ਝਾੜ ਘਟਾਉਣ ਦਾ। ਦੂਸਰਾ ਜਿਹੜਾ ਖੇਤੀ ਮੋਟ ਦਾ ਗਡੂਆ ਹੈਗਾ, ਜਿਹੜਾ ਤੁਸੀਂ ਜਿੱਦਾਂ ਝੋਨੇ ਦੇ ਵਿੱਚ ਗੋਭਾ ਸੁੱਕਦੀਆਂ ਨੇ, ਇਸੇ ਤਰ੍ਹਾਂ ਹੀ ਜਿਹੜੀਆਂ ਨੇ ਇਹਦੇ ਵਿੱਚ ਗੰਨੇ ਦੇ ਵਿੱਚ ਵੀ ਗੋਭਾ ਸੁੱਕਦੀਆਂ ਨੇ। ਉਹ ਸ਼ੁਰੂਆਤ ਜਦੋਂ ਛੋਟੇ ਸਮੇਂ ਦੀ ਫਸਲ ਹੁੰਦੀ ਹੈ, ਜਿੱਥੇ ਅਸੀਂ ਜੇ ਗੁੱਲੀਆਂ ਦੇ ਉੱਤੇ ਦਵਾਈ ਨਹੀਂ ਛਿੜਕੀ ਜਾਂ ਨਹੀਂ ਪਾਈ ਤਾਂ ਉੱਥੇ ਸਮੱਸਿਆ ਜਿਹੜੀ ਹੈ ਜ਼ਿਆਦਾ ਆਉਂਦੀ ਆ। ਜੇ ਫਰਜ਼ ਕਰ ਲਓ ਤੂੰ ਨਹੀਂ ਪਾਈ ਤਾਂ ਡੇਢ ਕੁ ਮਹੀਨੇ ਬਾਅਦ ਵੀ ਜਿਹੜਾ ਇਹਦਾ ਕੰਟਰੋਲ ਬੜਾ ਵਧੀਆ ਕਰ ਸਕਦੇ ਆ। ਔਰ ਇੱਕ ਮੈਂ ਇੱਕ ਹੋਰ ਵੇਖਿਆ ਇਹਦੇ ਵਿੱਚ ਵੀ ਜਿਹਨਾਂ ਖੇਤਾਂ ਦੇ ਵਿੱਚ ਭਰਵਾਂ ਪਾਣੀ ਪਹਿਲਾਂ ਲੱਗ ਜਾਂਦਾ ਵਾ, ਔਰ ਸੁੰਡੀ ਜਿਹੜੀ ਆ ਉਹਦੇ ਨਾਲ ਬਿਨਾਂ ਕਿਸੇ ਦਵਾਈ ਦੇ ਵੀ ਕਾਫੀ ਹੱਦ ਤੱਕ ਜਿਹੜੀ ਔਰ 80-90% ਤੱਕ ਹੀ ਉਹ ਕੰਟਰੋਲ ਹੋ ਜਾਂਦੀ ਆ। ਸੋ ਇਹ ਵੀ ਨੁਕਤਾ ਜਿਹੜਾ ਅਪਣਾ ਲੈਣਾ ਚਾਹੀਦਾ ਆਪਾਂ ਨੂੰ। ਇਸੇ ਤਰ੍ਹਾਂ ਹੀ ਆਗ ਦਾ ਗੁਣਾ ਹੈਗਾ ਵਾ, ਜਿਹਦੇ ਵਿੱਚ ਤੁਸੀਂ ਵੇਖਿਆ ਗੰਨੇ ਛਾਂਗੇ ਹੋ ਜਾਂਦੇ ਆ। ਮੈਂ ਇੱਥੇ ਦੱਸਣਾ ਚਾਹੂੰਗਾ ਕਿ ਦਵਾਈਆਂ ਤਾਂ ਤੁਸੀਂ ਸਾਰੇ ਜਿਹੜੇ ਜ਼ਹਿਰ ਪਾਈ ਜਾਂਦੇ ਆਪਾਂ, ਪਰ ਉਹ ਕੋਈ ਵਧੀਆ ਹੱਲ ਨਹੀਂ ਹੈਗਾ। ਸਾਡੇ ਕੋਲ ਮਿੱਤਰ ਕੀੜੇ ਨੇ ਗੁਰਦਾਸਪੁਰ ਦੇ ਵਿੱਚ, ਜਿਹੜੀ ਇੱਕ ਸਾਡੇ ਮਿੱਤਰ ਕੀੜਿਆਂ ਦੀ ਲੈਬ ਹੈਗੀ ਆ, ਉੱਥੋਂ ਤੁਹਾਨੂੰ ਅਸੀਂ ਜਿਹੜੇ ਨੇ ਉਹ ਕਾਰਡ ਜਿਹੜੇ ਦਿੰਦੇ ਹਾਂ, ਔਰ ਕਾਰਡ ਜਿਹੜਾ ਵਾ 10-10 ਦਿਨ ਦੀ ਬੇਤ ਦੇ ਨਾਲ ਤੁਸੀਂ ਜੇ ਆਪਣੇ ਗੰਨੇ ਦੇ ਹੇਠਾਂ ਵਾਲੇ ਪਾਸੇ ਸ਼ਾਮ ਦੇ ਟਾਈਮ ਲਾ ਲਈਏ ਉਹ, ਕਿਉਂਕਿ ਬਾਹਰੋਂ ਕੋਈ ਕੰਟਰੋਲ ਨਜ਼ਰ ਨਹੀਂ ਆਉਂਦਾ, ਪਰ ਉਹ ਜਿਹੜੇ ਮਿੱਤਰ ਕੀੜੇ ਨੇ ਉਹ ਆਪਣਾ ਜਿਹੜਾ ਵਾ ਉੱਥੇ ਮਲਟੀਪਲਾਈ ਕਰਦੇ ਰਹਿੰਦੇ, ਹੌਲੀ ਹੌਲੀ ਉਹਨਾਂ ਨੇ ਬਿਨਾਂ ਦੱਸਿਆ ਤੁਹਾਡਾ ਜਿਹੜਾ ਕੰਟਰੋਲ ਕਰੀ ਜਾਣਾ ਹੈਗਾ। ਸੋ ਜ਼ਹਿਰ ਮੁਕਤ ਕੋਸ਼ਿਸ਼ ਕਰੀਏ ਆਪਾਂ, ਜਿਹੜਾ ਗੰਨੇ ਦੀ ਕੋਈ ਫਸਲ ਦੀ ਗੱਲ ਕਰਦੇ ਆ ਉਹਨੂੰ ਜ਼ਹਿਰ ਮੁਕਤ ਕਰੀਏ, ਕਿਉਂਕਿ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗਾ ਆਪਾਂ ਹੁਣ ਗੰਨੇ ਦੇ ਨਾਲ ਨਾਲ ਸਾਡਾ ਜਿਹੜਾ ਹੁਣ ਅਗਾਂਹ ਝੋਨਾ ਵੀ ਬੀਜਣ ਦੇ ਵਿੱਚ, ਅਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਹਫ਼ਤੇ ਬਾਅਦ ਕਿਹੜਾ ਜਿਹੜਾ ਵਾ ਕੀੜਾ ਆੜ ਕੇ ਸਾਡੇ ਕੇ ਆਪਣਾ ਜਿਹੜਾ ਝੋਨੇ 'ਚ ਆ ਜਾਂਦਾ, ਅਤੇ ਅਸੀਂ ਜਿਹੜਾ ਹੈਗਾ ਵਾ ਉਹਦੇ ਵਿੱਚ ਦਾਣੇਦਾਰ ਦਵਾਈਆਂ ਹੋਰ ਕੁਛ ਪਾਈ ਜਾਂਦੇ ਹਾਂ, ਸਾਰਾ ਕੁਛ ਜਿਹੜਾ ਇਹ ਕਿੱਥੇ ਜਾ ਰਿਹਾ ਹੈਗਾ ਵਾ। MLA ਸਾਹਿਬ ਬਹੁਤ ਵਧੀਆ ਗੱਲ ਕਰਕੇ ਗਏ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ, ਅਸੀਂ ਤਾਂ ਮਿੱਟੀ ਵੀ ਗੰਦਲੀ ਕਰ ਲਈ, ਪਾਣੀ ਵੀ ਗੰਦਾ ਕਰਤਾ, ਇਨਵਾਇਰਮੈਂਟ ਹਵਾ ਸਾਰੀ ਗੰਦੀ ਕਰ ਦਿੱਤੀ ਹੈ। ਸੋ ਥੋੜ੍ਹਾ ਜਿਹਾ ਇਸ ਬੰਨੇ ਆਪਾਂ ਮੁੜੀਏ, ਘੱਟ ਤੋਂ ਘੱਟ ਜਿਹੜਾ ਹੈਗਾ ਆਪਣਾ ਜਿਹੜਾ ਇਹਨਾਂ ਪੈਸਟੀਸਾਈਡ ਦਾ ਜਿਹੜਾ ਪ੍ਰਯੋਗ ਕਰੀਏ। ਸੋ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਦੇ ਵਿੱਚ, ਕਿਉਂਕਿ 1% ਉਹ ਕੀੜੇ ਤੱਕ ਪਹੁੰਚਦਾ, 99% ਵੇਸਟ ਜਾਂਦੀ ਹੈ, ਤੁਸੀਂ ਆਪੇ ਸੋਚ ਲਓ ਵੀ ਆਪਾਂ ਕਿੱਧਰ ਨੂੰ ਜਾ ਰਹੇ ਹੈਗੇ ਆ। ਇਹਦੇ ਨਾਲ ਨਾਲ ਜਿਹੜਾ ਹੈਗਾ ਕੁਛ ਬਿਮਾਰੀਆਂ ਦੀ ਗੱਲ ਕਰ ਲਈਏ, ਲੱਤਾਂ ਰੋਗ ਹੈਗਾ ਜਿਹਨੇ 238 ਜਿਹੜਾ ਵਾ ਬਹੁਤ ਆਪਣੀ ਲਪੇਟ ਦੇ ਵਿੱਚ ਇਸ ਬਿਮਾਰੀ ਨੇ ਲੈ ਲਿਆ ਹੈਗਾ ਵਾ ਗੰਨਾ। ਸੋ ਮੈਂ ਤਾਂ ਕਹੂੰਗਾ ਵੀ ਜਿੱਦਾਂ ਪਹਿਲੇ ਵੀ ਸਾਥੀ ਜਿਹੜੇ ਮੇਰੇ ਉਹ ਕਹਿ ਕੇ ਗਏ ਨੇ ਵੀ ਇਹਦੇ ਤੋਂ ਥੋੜ੍ਹਾ ਜਿਹਾ ਗਰੀਲੇ, ਲੱਤਾਂ ਰੋਗ ਦੀਆਂ ਨਿਸ਼ਾਨੀਆਂ ਕੀ ਆ, ਪਹਿਲਾਂ ਤਾਂ ਜਿਹੜਾ ਵਾ ਉਹਦੇ ਪੱਤੇ ਜਿਹੜੇ ਉੱਤੋਂ ਭਜਾਉਣੇ ਸ਼ੁਰੂ ਕਰ ਜਾਂਦੇ ਆ, ਜੇਕਰ ਉਹਨੂੰ ਆਪਾਂ ਗੰਨੇ ਨੂੰ ਥੋੜ੍ਹਾ ਜਿਹਾ ਚੀਰ ਕੇ ਦੇਖੀਏ ਅਤੇ ਲੰਬੇ ਦਾਦ ਉੱਤੇ ਸਾਰਾ ਜਿੰਨਾ ਕੁ ਗੁੱਦਾ ਵਾ ਉਹ ਸਾਰਾ ਲਾਲਗੀ ਭਾਅ ਦੇ ਵਿੱਚ ਮਾਰਦਾ, ਔਰ ਚਿੱਟੇ ਚਿੱਟੇ ਚਟਾਕ ਜਿਹੜੇ ਲਬੂਤਰੇ ਜਿਹੜੇ ਉਹ ਸਾਨੂੰ ਦਿਸਦੇ ਆ, ਔਰ ਬੜੇ ਜੇ ਨੱਕ ਦੇ ਨਾਲ ਥੋੜ੍ਹਾ ਜਿਹਾ ਸੁੰਘਣ ਦੀ ਕੋਸ਼ਿਸ਼ ਕਰੀਏ ਤਾਂ ਬੜੀ ਸੜੀ ਜਿਹੀ ਸਮੈਲ ਜਿਹੜੀ ਬਦਬੂ ਜੀ ਆਊਗੀ ਉਹਦੇ ਵਿੱਚੋਂ। ਸੋ ਇਹ ਆਪਾਂ ਜਿੱਥੇ ਇਹੋ ਜਿਹੀ ਪ੍ਰੋਬਲਮ ਆਈ ਆ, ਘੱਟੋ ਘੱਟ 1 ਸਾਲ ਤੋਂ ਉਸ ਖੇਤ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ, ਕਿਉਂਕਿ ਬਿਮਾਰੀ ਦੇ ਕਾਰਨ ਹੁੰਦੇ ਆ ਉਹਦੇ ਵਿੱਚ ਬਿਲਕੁਲ ਗੰਨਾ ਨਾ ਬੀਜੀਏ। ਦੂਸਰਾ ਇਹਦੇ ਵਿੱਚ ਰੋਗ ਰਹਿਤ ਬੀਜ ਜਿਹੜਾ, ਯਾਨੀ ਕਿ ਅਰੋਗ ਬੀਜ, ਅਰੋਗ ਵੀ ਕਿਤੇ ਤੁਹਾਨੂੰ ਕਿਤੇ ਉਹ ਦੁਕਾਨ ਤੋਂ ਨਹੀਂ ਮਿਲਣਾ, ਤੁਸੀਂ ਆਪਣੇ
ਖੇਤਾਂ ਦੇ ਵਿੱਚ ਆਪ ਹੀ ਉਹ ਦੇਖਣਾ ਵਾ ਕਿ ਇੱਥੇ ਬਿਮਾਰੀ ਨਹੀਂ ਹੈਗੀ। ਸੋ ਉਹ ਗੰਨਾ ਜਿਹੜਾ ਵਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਜਿਹੜਾ ਉਹਦੀ ਬਿਜਾਈ ਕਰਨੀ ਹੈਗੀ ਹੈ। ਬਾਕੀ ਇੱਕ ਮੇਰੇ ਸਾਥੀ ਦੱਸ ਕੇ ਗਏ ਸੀਗੇ ਕਿ ਇਥਰੋਲ ਜਿਹੜੀ ਸੀਗੀ ਦਵਾਈ ਆਪਾਂ ਸੀ ਟ੍ਰੀਟਮੈਂਟ ਇਹਦਾ ਗੰਨੇ ਦੀਆਂ ਜਿਹੜੀਆਂ ਬਰੋਟੇ ਨੇ ਜਾਂ ਗੁੱਲੀਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਵਾ ਭਿਓ ਕੇ ਰੱਖਣਾ, ਉਹ ਸੀ ਟ੍ਰੀਟਮੈਂਟ ਦੇ ਨਾਲ ਹੀ ਜਿਹੜਾ ਹੈਗਾ ਸਾਡਾ ਇਹ ਬਿਮਾਰੀ ਦੀ ਜਿਹੜੀ ਰੋਕਥਾਮ ਕਰ ਸਕਦੇ ਹਾਂ। ਸੋ ਇੱਕ ਕੋਈ ਵੀ ਜਿਹੜਾ ਹੈਗਾ ਵਾ ਉਹ ਜਿਹੜਾ ਕੰਟਰੋਲ ਨਹੀਂ ਹੈਗਾ, ਇਹਦੀ ਸਰਵਪੱਖੀ ਰੋਕਥਾਮ ਕਰਨੀ ਪਏਗੀ। ਜਿੱਥੇ ਆਪਾਂ ਗੱਲ ਕਰਦੇ ਹਾਂ ਰੱਤੇ ਰੋਗ ਦੀ, ਉੱਥੇ ਕੁਛ ਥਾਵਾਂ ਦੇ ਉੱਤੇ ਇੱਕ ਬਿਲਟ ਨਾਂ ਦੀ ਬਿਮਾਰੀ ਆ, ਹੈ ਲਗਭਗ ਸੇਮ ਹੀ ਆ, ਪਰ ਇਹਦੇ ਵਿੱਚ ਗੁੱਦਾ ਜਿਹੜਾ ਵਾ ਤਕਰੀਬਨ ਉੱਥੇ ਸਾਰੀ ਰੋਹ ਸੁੱਕ ਜਾਂਦੀ ਹੈ, ਗੰਨੇ ਦਾ ਰਸ ਸੁੱਕ ਜਾਂਦਾ, ਔਰ ਜਿਹੜਾ ਗੰਨਾ ਵਾ ਉਹ ਹਲਕਾ ਹੀ ਰੱਖਦਾ, ਹਲਕਾ ਪੈ ਜਾਂਦਾ, ਇਹਦੇ 'ਚ ਵੀ ਲਾਲਕੀ ਮਾਰਦੀ ਹੈ ਭਾਅ। ਸੋ ਇਹਨਾਂ ਖੇਤਾਂ ਦੇ ਵਿੱਚ ਘੱਟੋ ਘੱਟ 3 ਸਾਲ ਜਿੱਥੇ ਸਮੱਸਿਆ ਹੈਗੀ ਆ, ਅਸੀਂ ਜਿਹੜਾ ਹੈਗਾ ਉਹ ਕਹਿੰਦੇ ਹਾਂ ਵੀ ਇਹਦੇ ਵਿੱਚ ਬਿਲਕੁਲ ਨਾ ਮਤਲਬ ਉਸ ਖੇਤ ਦੇ ਵਿੱਚ ਗੰਨਾ ਜਿਹੜਾ ਉਹ ਬੀਜਿਆ ਜਾਵੇ, ਕਿਉਂਕਿ ਜੇ ਅਸੀਂ ਬੀਜਾਂਗੇ ਤਾਂ ਬਿਮਾਰੀ ਫਿਰ ਉਹਦੇ ਕਣ ਜਿਹੜੇ ਨੇ ਉਹ ਕਾਫੀ ਲੰਬੇ ਸਮੇਂ ਤੱਕ ਪਏ ਰਹਿੰਦੇ ਨੇ। ਸੋ ਮੋਟੇ ਤੌਰ ਦੇ ਉੱਤੇ ਜੇ ਮੈਂ ਕਹਾਂ ਕਿ ਇਹ ਜਿਹੜਾ ਹੈਗਾ ਵਾ ਸਾਡਾ ਜਿਹੜਾ ਅੱਜ ਦਾ ਜਿਹੜਾ ਇਹਦੇ ਵਿੱਚ ਟੌਪਿਕ ਸੀਗਾ, ਤਕਰੀਬਨ ਸਾਰੇ ਵਿਸ਼ੇ ਜਿਹੜੇ ਨੇ ਸਾਰੇ ਅਸੀਂ ਕਵਰ ਕਰ ਲਏ ਆ। ਬਾਕੀ ਜੇ ਕਿਸੇ ਦਾ ਕੋਈ ਸਵਾਲ ਹੈਗਾ ਵਾ, ਹੁਣ ਸਾਰੇ ਬਾਹਰ ਇੱਥੇ ਬੈਠੇ ਨੇ, ਕੋਈ ਮਨ ਦੇ ਵਿੱਚ ਸ਼ੰਕਾ ਹੈਗੀ ਆ ਤਾਂ ਉਹ ਜ਼ਰੂਰ ਸਾਂਝੀ ਕਰ ਲਈਏ ਇਹਦੇ ਵਿੱਚ। ਬਾਕੀ ਕਿਉਂਕਿ ਕੋਈ ਆਪਣਾ ਨੋਟ ਬਹੁਤਾ ਨਹੀਂ ਮੇਰੇ ਵੀ ਜ਼ਿੰਮੇਦਾਰ ਵੀਰ ਕਰ ਰਹੇ ਹੈਗੇ, ਜਦੋਂ ਕਿਤੇ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੁੰਦਾ ਵਾ ਮਾੜਾ ਮੋਟਾ ਕੋਈ ਆਪਣੇ ਛੋਟੀ ਮੋਟੀ ਨੋਟਬੁੱਕ ਜ਼ਰੂਰ ਲੈ ਆਇਆ ਕਰੋ। ਕੁਛ ਗੱਲਾਂ ਜਿਹੜੇ ਨੁਕਤੇ ਸਾਂਝੇ ਕਰਨੇ ਹੁੰਦੇ, ਪਤਾ ਤੁਹਾਨੂੰ ਸਾਰਾ ਹੀ ਆ, ਕੁਛ ਗੱਲਾਂ ਹੀ ਅਸੀਂ ਕਰਨੀਆਂ ਹੁੰਦੀਆਂ ਨੇ ਨਵੀਆਂ ਜਿਹੜੀਆਂ ਹੈਗੀਆਂ ਨੇ ਉਹ ਜ਼ਰੂਰ ਨੋਟ ਕਰ ਲਿਆ ਕਰੋ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਥੇ ਸਾਰੇ ਪ੍ਰਬੰਧਕਾਂ ਦਾ, ਖਾਸ ਕਰਕੇ ਜਿਹੜੇ ਆ ਗ੍ਰੀਨ ਟੀ ਵੀ ਚੈਨਲ ਵਾਲੇ ਨੇ, ਇਹਨਾਂ ਨੇ ਸਾਰਾ ਪ੍ਰਬੰਧ ਕੀਤਾ, ਸੋ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ। ਧੰਨਵਾਦ, ਥੈਂਕ ਯੂ ਸਰ, ਥੈਂਕ ਯੂ ਸੋ ਮਚ। ਔਰ ਮੈਂ ਚਾਹੂੰਗੀ ਕਿ ਇੱਕ ਸਵਾਲ ਵੀ ਆਪ ਹਮਾਰੇ ਕਿਸਾਨੋਂ ਸੇ ਪੁੱਛੇ, ਜੋ ਤਮਾਮ ਬਾਤਾਂ ਆਪਣੇ ਕੀ ਹੈ ਉਸ ਸੇ ਸੰਬੰਧਿਤ। ਮੈਂ ਜਸਟ ਇੱਕ ਸਵਾਲ ਪੁੱਛਿਆ ਸੀਗਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਰੀਜਨਲ ਸਟੇਸ਼ਨ ਦੇ ਕਿਸਾਨ ਮੇਲਾ ਅਸੀਂ ਜੋ ਕਰਨ ਜਾ ਰਹੇ ਹਾਂ ਉਹ ਕਿਹੜੀ ਤਰੀਕ ਹੈਗੀ ਆ? 20 ਤਰੀਕ ਨੂੰ। ਠੀਕ ਹੈ ਜੀ, ਵੈਰੀ ਗੁੱਡ। ਇੱਕ ਵਾਰ ਤਾਲੀਆਂ ਬਜਾ ਦੀਜੀਏ ਜ਼ੋਰਦਾਰ। ਔਰ ਯਹਾਂ ਟੈਕਨੀਕਲ ਸੈਸ਼ਨ ਜੋ ਹੈ ਹਮਾਰਾ, ਤਮਾਮ ਜੋ ਜਾਣਕਾਰੀਆਂ ਆਪਕੋ ਗੰਨੇ ਕੀ ਖੇਤੀ ਸੇ ਸੰਬੰਧਿਤ ਦੀ, ਵਿਸਤ੍ਰਿਤ ਚਰਚਾ ਹੋਈ ਗੰਨੇ ਕੀ ਖੇਤੀ ਪਰ, ਗੰਨਾ ਫਸਲ ਪ੍ਰਬੰਧਨ ਪਰ, ਤਮਾਮ ਬਾਤਾਂ ਹਮਾਰੇ ਐਕਸਪਰਟਸ ਨੇ ਆਪਕੋ ਬਤਾਈ, ਸਭੀ ਕਾ ਬਹੁਤ ਬਹੁਤ ਸ਼ੁਕਰੀਆ ਮੈਂ ਕਰਤੀ ਹੂੰ। ਔਰ ਸਾਥ ਹੀ ਆਪਕੋ ਬਤਾਨਾ ਚਾਹੂੰਗੀ ਕਿ ਧਾਨੁਕਾ ਐਗਰੀਟੈਕ ਲਿਮਿਟਿਡ ਕਾ ਟੋਲ ਫ੍ਰੀ ਨੰਬਰ ਹੈ 1800 102 1022। यदि आप कोई जानकारी धानुका के प्रोडक्ट्स के बारे में चाहते हैं तो इस नंबर पर आप संपर्क कर सकते हैं। नंबर एक बार फिर मैं दोहरा देती हूँ, 1800 102 1022। इसके अलावा न्यू हॉलैंड का टोल फ्री नंबर है 1800 419 0124। अगर आप न्यू हॉलैंड के किसी कंबाइन के बारे में, ट्रैक्टर के बारे में कुछ भी जानना चाहते हैं तो उस टोल फ्री नंबर पर संपर्क कर सकते हैं। नंबर एक बार फिर मैं दोहरा रही हूँ, 1800 419 0124। और कार्यक्रम को आगे बढ़ाते हुए अभी मैं मंच पर आमंत्रित करना चाहूंगी डॉक्टर सुरेंद्र पाल सिंह सर, चीफ एग्रीकल्चर ऑफिसर गुरदासपुर। धन्यवाद जी सारे दा, बहुत ही प्यारे सत्कारयोग मेरे किसान वीरों, मैं ਤੁਹਾਡੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਆਪਣੇ ਵਿਭਾਗ ਵੱਲੋਂ ਮੰਚ ਤੇ ਬਿਰਾਜਮਾਨ ਸਾਡੇ MLA ਸਾਹਿਬ ਦੇ ਮਿਸੀ ਜੀ, ਡਾਕਟਰ ਸਮਿਤੀ ਜੀ ਉਹਨਾਂ ਦੇ ਬੇਟੇ, ਉਹਨਾਂ ਦੇ ਭਰਾ ਜੀ ਭਾਈ ਨਰਿੰਦਰ ਅਮਰੀਕ ਸਿੰਘ ਜੀ,
ਤੇ ਨਰਿੰਦਰ ਸਿੰਘ ਚੀਮਾ ਮੈਨੇਜਰ ਕੋਪਰੇਟਿਵ ਮੈਨੇਜਰ ਦੇ ਸਫਾਈ ਚੇਅਰਮੈਨ ਜੀ, ਸਰਦਾਰ ਦਿਲਬਾਗ ਸਿੰਘ ਬਲਾਕ ਪ੍ਰਧਾਨ, ਸਰਦਾਰ ਨਿਸ਼ਾਨ ਸਿੰਘ ਸ਼ਾਹੀ ਕੋਆਰਡੀਨੇਟਰ, ਅਤੇ ਮੇਰੇ ਡਿਪਾਰਟਮੈਂਟ ਦੇ ਐਗਰੀਕਲਚਰ ਅਫਸਰ, ਖਾਸ ਤੌਰ 'ਤੇ ਸਾਡੇ ਯੂਨੀਵਰਸਿਟੀ PIU ਤੋਂ ਸਾਡੇ ਜਿਹੜੇ ਪ੍ਰੋਫੈਸਰ ਸਾਹਿਬ ਨੇ ਜਿਹੜੇ ਕਿ ਤੁਹਾਨੂੰ ਵੱਧ ਤੋਂ ਜਾਣਕਾਰੀ ਨਾਲ ਦਿੱਤੀ ਹੈ ਇਹਨਾਂ ਦਾ ਸਾਰਿਆਂ ਦੇ ਇੱਥੇ ਆਉਣ 'ਤੇ ਜੀ ਆਇਆਂ ਨੂੰ, ਅਤੇ ਨਾਲ ਹੀ ਮੈਂ ਧੰਨਵਾਦ ਕਰਦਾ ਵੀ ਤੁਸੀਂ ਇੰਨਾ ਵਧੀਆ ਇਹਨਾਂ ਸਾਡੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦਿੱਤੀ ਆ, ਅਤੇ ਆਉਣ ਵਾਲੇ ਸਮੇਂ 'ਚ ਇਹ ਸਾਰੇ ਇਹ ਤਾਂ ਵੱਧ ਤੋਂ ਫਾਇਦਾ ਉਠਾਉਣਗੇ। ਮੇਰੇ ਵੀਰੋ, ਇਹ ਪ੍ਰੋਗਰਾਮ ਸਾਡੇ ਕੋਈ ਮੰਚ 'ਤੇ ਤੁਹਾਨੂੰ ਕੋਈ ਇਹ ਨਹੀਂ ਹੈ ਵੀ ਅਸੀਂ ਕੋਈ ਤਬਾਸ਼ਾ ਕੋਈ ਚੀਜ਼ਾਂ ਇਹੋ ਜਿਹੀਆਂ ਵਿਖਾਉਣੀਆਂ ਵੀ ਤੁਹਾਡਾ ਵੀ ਕੋਈ ਨੁਕਸਾਨ ਹੋਵੇ ਜਾਂ ਤੁਹਾਡਾ ਸਮਾਂ ਖਰਾਬ ਕਰਦੇ, ਤੁਹਾਨੂੰ ਗਿਆਨ ਹੀ ਵਾਧਾ ਕਰਨ ਦੇ ਆ। ਆ ਮੇਰੇ ਕੋਲ ਪੈਸਾ ਵੀ ਮੈਂ ਕਿਹਾ ਵੀ ਇੱਕ ਥੋੜ੍ਹੀ ਜਿਹੀ ਨਿੱਕੀ ਜਿਹੀ ਕੋਈ ਕਾਪੀ ਜਾਂ ਪੈਨ ਲੈ ਕੇ ਆਇਆ ਕਰੋ, ਵੇਖੋ ਕਿੱਡਾ ਵਧੀਆ ਤਾਂ ਸਭ ਤੁਹਾਡਾ ਸਵਾਲ ਆ ਵੀ ਕੋਈ ਚੀਜ਼ ਕੋਈ ਇਹੋ ਜਿਹੀ ਤੁਹਾਨੂੰ ਦੱਸ ਦੇਣੀ ਆ ਜਿਹੜੀ ਤੁਹਾਨੂੰ ਕਈ ਚੇਤਾ ਹੀ ਭੁੱਲ ਜਾਂਦੀ, ਸੁਣ ਕੇ ਵੀ ਉਸੇ ਭੁੱਲ ਜਾਂਦੀ ਆ। ਅਤੇ ਨਿੱਕੀ ਜਿਹੀ ਆਦਤ ਪਰ ਕਿਤੇ ਜਾਈਏ ਨਾ ਇੱਕ ਨਿਗਾੜਾ ਕਾਗਜ਼ ਰੱਖ ਲਓ ਵੀ ਜੀ ਯਾਰ ਕੋਈ ਖਾਸ ਗੱਲ ਦੱਸੀ ਆ, ਇਹਦਾ ਤੁਹਾਨੂੰ ਫਾਇਦਾ ਹੀ ਹੋਊਗਾ। ਹੁਣ ਜੋ ਜੋ ਬੱਚੇ ਜਿੰਨੇ ਮੁੰਡੇ 12 ਤੋਂ 16 ਲੈ ਕੇ 20-25 ਇਹਨੂੰ ਤਾਂ ਚੇਤਾ ਭੁੱਲ, ਜਿਹੜਾ ਸਾਡੇ ਵਰਗੇ 50 ਤੋਂ ਉੱਪਰ ਤਾਂ ਉਸ ਵੇਲੇ ਚੇਤਾ ਭੁੱਲ ਜਾਂਦਾ ਵੀ ਕੀ ਬੋਲ ਕੇ ਫਿਰ ਨਾ ਤੇਰਾ ਨਾਂ ਕੀ ਹੋਏ। ਇਸ ਕਰਕੇ ਇਹ ਹੱਥ ਪਾਓ। ਅਤੇ ਅੱਜ ਦਾ ਸਾਡਾ ਮੁੱਖ ਵਿਸ਼ਾ ਸੀ ਗੰਨੇ ਦੀ ਖੇਤੀ ਦੇ, ਗੰਨੇ ਨੂੰ ਵੱਧ ਕਿਵੇਂ ਪ੍ਰਫੁੱਲਿਤ ਕਰਨਾ ਵਾ, ਇਹ ਤੋਂ ਕਿੰਨਾ ਆਪਾਂ ਫਾਇਦਾ ਲੈਣਾ। ਇਹ ਸਾਡੇ ਕੋਲ ਗ੍ਰੀਨ ਚੈਨਲ ਵਾਲੇ ਆਏ, ਇਹ ਸਾਰੇ ਹਿੰਦੁਸਤਾਨ 'ਚ ਇਹਨਾਂ ਦਾ ਇੱਕ ਪ੍ਰੋਜੈਕਟ ਆ ਵੀ ਇਹ ਵੱਖਰੀ ਵੱਖਰੀ ਫਸਲ ਜਿਹੜੇ ਨੇ ਇਲਾਕੇ 'ਚ ਹੈਗੀ ਆ ਉੱਥੇ ਇਹ ਆਪਣੇ ਤੋਂ ਕੈਂਪ ਲਾਉਂਦੇ ਨੇ। ਸਹਿਯੋਗ ਸਾਡਾ ਰਹਿ ਰਿਹਾ ਖੇਤੀਬਾੜੀ ਵਿਭਾਗ ਦਾ, ਸਾਡੇ ਯੂਨੀਵਰਸਿਟੀ ਪ੍ਰੈਸਾਂ ਦਾ ਵੀ ਜਿਹੜੇ ਐਗਰੀਕਲਚਰ ਵਾਲੇ ਨੇ, ਅਤੇ ਅਸੀਂ ਤੁਹਾਨੂੰ ਇਹ ਗਿਆਨ ਵਾਧਾ ਕਰਨ 'ਤੇ ਇਹਨਾਂ ਰਾਹੀਂ, ਕਿਉਂ ਆਹ ਜਿਹੜੇ ਇਹਨਾਂ ਨੇ ਸਾਰੇ ਲਾਏ ਚੈਨਲ ਜੁਨੇ ਤੁਹਾਡੀ ਵਰਲਡ ਲੈਵਲ ਤੱਕ ਇਹਨਾਂ ਦੀ ਖਬਰ ਜਾਣੀ ਆ ਵੀ ਸਾਡੇ ਇਸ ਸ਼੍ਰੀ ਹਰਗੋਬਿੰਦਪੁਰ 'ਚ ਜਿਹੜੇ ਕਿਸਾਨ ਬੈਠੇ ਨੇ ਗੰਨੇ ਦੇ ਪੈਦਾਵਾਰ ਕਰਦੇ ਨੇ, ਗੰਨੇ ਨੂੰ ਵੱਧ ਤੋਂ ਵੱਧ ਇਹ ਬੀਜਦੇ ਨੇ, ਇਹਦਾ ਫਾਇਦਾ ਕੀ ਲੈਂਦੇ, ਇਹਨਾਂ ਨੂੰ ਆਮਦਨ ਕੀ ਆ। ਆਮਦਨ ਦੇ ਪੱਖੋਂ ਵੇਖਿਆ ਜਾਵੇ ਤਾਂ ਤੁਹਾਡੇ ਕੋਲ ਇੱਥੇ ਕਿੱਦਾਂ ਝੋਨੇ ਦੀ ਫਸਲ ਵਾ, ਝੋਨਾ ਬੀਜਦੇ ਆ 50-60 ਹਜ਼ਾਰ ਕੱਢੀਆਂ ਨੇ, ਦੂਜੇ ਨੰਬਰ 'ਤੇ ਸਾਡੀ ਪਰਾਲੀ ਨਹੀਂ ਸਾਂਭੀ ਜਾਂਦੀ, ਫਿਰ ਕੋਈ ਕਦੀ ਕੁਛ ਬੋਲੀ ਜਾਂਦਾ ਸਾੜਿਓ ਨਾ ਹੋਏ ਕਿਤੇ ਲਾ ਹੋਈ ਪਈ ਆ। ਅਤੇ ਮੇਰੇ ਵੀਰਾਂ ਨੇ ਤੁਹਾਨੂੰ ਇਹਦੇ ਸਾਡੇ ਪ੍ਰੈਸਾਂ ਸਾਰੇ ਯੂਨੀਵਰਸਿਟੀ ਦੱਸਿਆ ਵੀ ਜਿਹੜੀ ਤੁਹਾਡੀ ਇਹ ਝੋਨੇ ਕਪਾਲ ਆਪਣੀ ਗੰਦੇ ਦੀ ਫਸਲ ਆ, ਇਹ ਸਭ ਤੋਂ ਇੱਕ ਵੱਡਾ ਉਹਦਾ ਹੈਗਾ ਜੀ ਕਿ ਕਹਿੰਦੇ ਪੈਡੀ ਦਾ ਉਤਰਾਅ ਕਰਨ ਵਾਸਤੇ, ਇਹੋ ਹੀ ਇੱਕ ਝਲਕ ਹੈ ਜਿਹੜੀ ਤੁਹਾਨੂੰ ਬਚਾ ਸਕਦੀ ਆ ਤੁਹਾਡੇ ਧਰਤੀ ਦੇ ਪਾਣੀ ਨੂੰ, ਤੁਹਾਡੇ ਵਾਤਾਵਰਨ ਨੂੰ। ਤੁਸੀਂ ਗਿਆਨ ਲਿਆ ਸਾਡੇ ਕੋਲ, ਇਹਦੇ ਹਿਸਾਬ ਨਾਲ ਚੱਲੋ, ਕਿਹੜੀ ਫਸਲ ਬੀਜਣੀ ਆ, ਕਿਹੜੇ ਸਮੇਂ 'ਤੇ ਬੀਜਣੀ ਹੈ, ਇਹ ਸਾਡੇ ਯੂਨੀਵਰਸਿਟੀ ਦੇ ਜਿਹੜੀ ਕਿਤਾਬਚਾ ਹੁੰਦਾ ਵਾ ਉਹਨੂੰ ਆਪਣੇ ਕੋਲ ਸਾਡੇ ਦਫ਼ਤਰੋਂ ਵੀ ਮਿਲ ਜਾਂਦਾ, ਯੂਨੀਵਰਸਿਟੀ ਵਾਲਿਆਂ ਕੋਲ ਵੀ ਮਿਲ ਜਾਂਦਾ, ਇਹਨੂੰ ਆਪਣੇ ਕੋਲ ਰੱਖੇ ਉਹ ਸਮੇਂ ਸਿਰ ਬੀਜੋ। ਜਿਹੜਾ ਸਮਾਂ ਕਿਹੜੇ ਸਮੇਂ 'ਚ ਬੀਜਣੀ ਆ ਉਹ ਸਭ ਕੁਝ ਲਿਖਿਆ ਵਾ, ਇਹ ਨਹੀਂ ਵੀ ਕਿਹੜੀ ਫਸਲ ਆ ਕੋਈ ਆਪਾਂ ਬੀਜਣੀ ਆ, ਜਿਹੜੀ ਅਪ੍ਰੈਲ 'ਚ ਉਹ ਤੁਸੀਂ ਫਰਵਰੀ 'ਚ ਬੀਜੀ ਜਾਓ, ਹੁਣ ਗਾਹ ਤੁਹਾਡਾ ਝੋਨੇ ਦਾ ਸਮਾਂ ਆਉਣਾ, ਇਹੋ ਆਉਂਦਾ ਜੀ 15-16 ਆ ਇਹਨਾਂ ਦੇ ਵਿੱਚ ਜਿਹੜਾ ਝੋਨਾ ਵਾ ਝੋਨੇ ਸਾਹ ਤੁਸੀਂ ਉਹਨੂੰ ਬੀਜ ਦੇਣੀ, ਬਾਗ ਉਹਦੀ ਵਿੱਚ ਲੱਭਣੀ ਨਹੀਂ। ਅਤੇ ਇਹ ਨਿੱਕੀ ਨਿੱਕੀਆਂ ਗੱਲਾਂ ਵੀ ਆਪਾਂ ਵਿਚਾਰ ਕੇ ਤੁਹਾਨੂੰ ਦੱਸੀਆਂ ਵਾ, ਸੋਹਣਾ ਗਿਆਨ ਪ੍ਰਾਪਤ ਕੀਤਾ। ਮੈਂ ਇੱਕ ਵਾਰੀ ਫਿਰ ਮੰਚ 'ਤੇ ਬਰਾਜਮਾਨ ਸਾਰੇ ਅਹੁਦੇਦਾਰਾਂ ਦਾ ਸਾਰੇ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਸਮਾਂ ਕੱਢਿਆ, ਖਾਸ ਤੌਰ 'ਤੇ ਸਾਰੇ ਇਲਾਕੇ ਦੇ ਕਿਸਾਨ ਵੀਰਾਂ ਦਾ। ਇਹਦੇ ਨਾਲ ਸਾਡਾ ਪ੍ਰੋਗਰਾਮ ਅੱਜ ਹੁਣ ਥੋੜ੍ਹਾ ਸਮਾਪਤ ਆ, ਅਤੇ ਸਾਡੇ ਗ੍ਰੀਨ ਚੈਨਲ ਵਾਲੇ ਜਿਹੜੇ ਮੈਡਮ ਆਏ ਨੇ, ਮੈਡਮ ਸਿੱਧੀ ਜੀ, ਇਹਨਾਂ ਤੁਹਾਨੂੰ ਕੁਛ ਗਿਆਨ ਜਿਹੜਾ ਦਿੱਤਾ ਇਹ ਤੁਹਾਨੂੰ ਦੱਸਣਗੇ, ਹੁਣ ਬਾਕੀ ਇਹਦੇ ਬਾਰੇ ਕੀ ਕਰਨਾ ਵਾ। ਧੰਨਵਾਦ ਜੀ। ਧੰਨਵਾਦ ਚੀਫ ਸਾਹਿਬ।
ਅੱਜ ਦਾ ਸਾਡਾ ਇਹ ਸਮਾਗਮ ਇੱਥੇ ਸਮਾਪਤ ਕੀਤਾ ਜਾਂਦਾ, ਪਰ ਇਸ ਤੋਂ ਪਹਿਲਾਂ ਆਪਾਂ ਕੁਛ ਜਿਹੜੇ ਆਏ ਹੋਏ ਪਟਵੰਤੇ ਸੱਜਣ ਨੇ ਉਹਨਾਂ ਨੂੰ ਸਨਮਾਨ ਕਰਨਾ ਹੈ, ਅਤੇ ਆਪਣੇ ਜਿਹੜੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਐਸਾ ਪਰਾਲੀ ਨੂੰ ਅੱਗ ਨਹੀਂ ਲਗਾਈ ਸੀਗੀ ਉਹਨਾਂ ਨੂੰ ਵੀ ਸਨਮਾਨ ਕਰਨਾ ਹੈ, ਉਹਨਾਂ ਨੂੰ ਸਰਟੀਫਿਕੇਟ ਇਸ਼ੂ ਕੀਤੇ ਜਾਣੇ ਨੇ। ਕਿਰਪਾ ਕਰਕੇ ਉਹਨਾਂ ਲਈ ਅਸੀਂ ਬੈਠੇ ਰਹੇ, ਕੋਈ ਜਾਏ ਨਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਗੌਰਵ ਸਾਹਿਬ, ਮੈਡਮ ਸਮਿਤੀ ਜਿਹੜੇ ਗ੍ਰੀਨ ਚੈਨਲ ਤੋਂ ਨੇ ਉਹਨਾਂ ਨੂੰ ਟਰੋਫੀ ਦੇ ਕੇ ਸਨਮਾਨ ਕੀਤਾ ਜਾਵੇ। ਨੀਲਾ ਮੈਡਮ ਜਿਹੜੇ ਪਹਿਲਾ ਵਿੰਗ ਦੇ ਮੇਨ ਬੋਡੀ ਦੇ ਪ੍ਰਧਾਨ ਨੇ ਉਹਨਾਂ ਦਾ ਸਨਮਾਨ ਕਰਨਾ, ਅਮਰੀਕ ਸਿੰਘ ਜੀ MLA ਸਾਹਿਬ ਦੇ ਬ੍ਰਦਰ ਨੇ ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। देखिए ग्रीन टीवी यूट्यूब पर भी, बस सब्सक्राइब करें और बेल आइकन दबाएं।